ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:14 ਹੋਏ ਨੇ ਤੇ 5 ਜੁਲਾਈ ਦਾ ਦਿਨ ਹੈ, ਵਰ੍ਹਾ 2022 ਦਾ, ਮੰਗਲਵਾਰ ਹੈ। 21 ਹਾੜ ਨਨਕਸ਼ ਸੰਮਤ 554। ਨਿੱਘਾ ਹਾਰਦਿਕ ਸਵਾਗਤ ਹੈ। ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ 'ਚ ਸਰਾ ਨਮਕੀਨ ਸਿੰਘ ਪੱਤੀ ਗੱਲਬਾਤ ਕਰਨਗੇ 11 ਤੋਂ 12 ਵਾਲੇ ਸਮੇਂ ਦੇ ਵਿੱਚ ਟੋਰਾਂਟੋ ਸ਼ਹਿਰ ਦੇ ਵਿੱਚ ਸਿਕਿਉਰਿਟੀ ਕਰਦੇ ਸਿੱਖ ਸਿਕਿਉਰਿਟੀ ਗਾਰਡਸ ਦੇ ਕਿਹਾ ਵੀ ਜਦ ਤੁਹਾਡੇ ਮਾਸਕ ਫਿੱਟ ਨਹੀਂ ਆਉਂਦਾ ਤਾਂ ਦਾੜੀ ਦੀ ਸ਼ੇਵ ਕਰੋ। ਉਹਦੇ 'ਤੇ ਰਲਮਾ ਮਿਲਮਾ ਹੰਗਾਰਾ ਹੈ। ਇਸ 'ਤੇ ਗੱਲਬਾਤ ਕਰਨ ਲਈ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਦੇ ਵਿੱਚ ਮਿਸਟਰ ਪੀਅਰ ਪੋਲੀਐਵ ਨੇ, ਜਿਹੜੇ MP ਨੇ, ਉਹ ਫਰੀਐਸਟ ਕੰਟਰੀ ਬਣਾਉਣ ਦੀ ਗੱਲ ਕਰਦੇ ਨੇ। ਉਹਨਾਂ ਨੂੰ ਅੱਜ ਮੈਂ ਪੁੱਛਣਾ ਚਾਹੁੰਦਾ ਵੀ ਫਰੀਐਸਟ ਕੰਟਰੀ ਦਾ ਮਤਲਬ ਕੀ ਹੈ। ਉਹਨਾਂ ਨੇ ਪਿਛਲੇ ਦਿਨੀ ਟਵੀਟ ਇੱਕ ਕੀਤਾ ਜਿਹੜਾ ਸਿੱਖ ਸਿਕਿਉਰਿਟੀ ਗਾਰਡਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਵੀ ਮੈਂ ਇਸ ਦੇ ਬਿਲਕੁਲ ਖਿਲਾਫ ਹਾਂ, ਅਤੇ ਉਸ ਦੇ ਬਾਰੇ ਉਹ ਆਪਣੀ ਰਾਏ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਨੇ ਕਿ ਉਹ ਕੀ ਸੋਚਦੇ ਆ। ਨਾਲ ਫਿਰ ਤੁਹਾਡੀਆਂ ਕਾਲਸ ਵੀ, ਇਹ ਜਿਹੜੀ ਹਰ ਤੀਜੇ ਦਿਨ ਕੋਈ ਨਾ ਕੋਈ ਗੱਲ ਚੱਲਦੀ ਰਹਿੰਦੀ ਹੈ। ਜਦ ਦਾ ਸੈਕੂਲਰ ਲਾ ਪਾਸ ਹੋਇਆ, ਇਹ ਕੰਟੀਨਿਊ ਗੱਲਬਾਤ ਇਹ ਚੱਲ ਰਹੀ ਹੈ। ਇਸ 'ਤੇ ਗੱਲਬਾਤ ਹੋਏਗੀ। ਅਗਲੇ ਹਿੱਸੇ ਦੇ ਵਿੱਚ ਮੈਂ ਬੱਚਿਆਂ ਦੇ ਪਾਲਣ ਪੋਸ਼ਣ ਦੀ ਗੱਲ ਕਰਨੀ ਹੈ, ਪੀੜ੍ਹੀ ਦੇ, ਉਹਨਾਂ ਦਾ ਪਾਲਣ ਪੋਸ਼ਣ ਅਤੇ ਉਹਨਾਂ ਦੀ ਸਮਾਜਿਕ, ਧਾਰਮਿਕ, ਰਾਜਨੀਤਿਕ, ਪੜ੍ਹਾਈ ਵਾਲੇ ਪਾਸਿਓਂ ਸਾਰੇ ਪਾਸੇ ਸੰਪੂਰਨਤਾ ਜਿਹੜੀ ਆ ਉਹ ਕਿਵੇਂ ਆ। ਘਰ ਦੇ ਵਿੱਚ ਜਦ ਕੰਮ ਕਰਦੀ ਹੈ, ਮਾਂ ਦੇ ਕੋਲ ਕੰਮ ਕਰਨ ਤੋਂ ਬਾਅਦ ਕਿੰਨਾ ਕੁ ਸਮਾਂ ਬਚਦਾ ਹੈ ਕਿ ਉਹ ਆਪਣੇ ਜਵਾਕਾਂ ਦਾ ਖਿਆਲ ਕਰ ਸਕੇ। ਸੋ ਇਸ 'ਤੇ ਗੱਲਬਾਤ ਹੋਏਗੀ ਕਿ ਇੱਕ ਜਣੇ ਨਾਲ ਜ਼ਿੰਦਗੀ ਕੰਮ ਕਰਨ ਨਾਲ ਬਸਰ ਹੋ ਸਕਦੀ ਹੈ। ਬਹੁਤ ਮਾਡਲ ਨੇ ਆਪਣੇ ਘਰਾਂ ਦੇ ਆਪਣੇ ਕੋਲ ਜਿਨ੍ਹਾਂ ਨੇ ਇਕੱਲਿਆਂ ਨੇ ਕੰਮ ਕੀਤਾ, ਚਾਹੇ ਪੈਸੇ ਟੁੱਕਰ ਖਣੋ ਥੋੜ੍ਹਾ ਜਿਹਾ ਤੰਗ ਰਹੇ, ਪਰ ਉਹਨਾਂ ਦੀਆਂ ਸਰਦਾਰਨੀਆਂ ਨੇ ਜਵਾਕਾਂ ਦੇ ਆਲੇ ਦੁਆਲੇ ਰਹਿ ਕੇ ਜਵਾਕ ਵੱਡੇ ਕੀਤੇ ਨੇ। ਅਤੇ ਮਾਂ ਦਾ ਯੋਗਦਾਨ ਕਿੰਨਾ ਇੱਕ ਜਵਾਕ ਨੂੰ ਵੱਡਿਆਂ ਕਰਨ ਲਈ, ਇਸ 'ਤੇ ਅੱਜ ਮੈਂ ਗੱਲਬਾਤ ਕਰਨੀ ਹੈ। ਕਿਉਂਕਿ ਬਹੁਤ ਨਿਰਾਸ਼ਾ ਹੁੰਦੀ ਹੈ, ਖ਼ਾਸ ਤੌਰ 'ਤੇ ਜਦ ਧਰਮ ਵਾਲੇ ਪਾਸਿਓਂ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਜਵਾਕਾਂ ਨੂੰ ਇਹ ਨਹੀਂ ਪਤਾ ਕਿਵੇਂ ਬਹਿਣਾ, ਚੱਪ ਕਿਵੇਂ ਮਾਰਨੀ ਹੈ, ਕਿਵੇਂ ਬਹਿਣਾ, ਕੀ ਗੱਲ ਕਰਨੀ ਹੈ। ਆੜ੍ਹਤੀਆਂ ਦੇ ਸਿਰਹਾਣੇ 'ਤੇ ਜਿਵੇਂ ਉਹ ਢੋ ਲਾ ਕੇ ਬੈਠੇ ਨੇ ਗੁਰਦੁਆਰੇ ਦੇ ਵਿੱਚ, ਲੱਤਾਂ ਸਿੱਧੀਆਂ ਕਰਕੇ ਗੁਰੂ ਸਾਹਿਬ ਵੱਲ ਨੂੰ, ਅਤੇ ਕੂਣੀ ਦੇ ਭਾਰ ਬਹਿ ਕੇ ਅਤੇ ਫੋਨ ਨੂੰ ਚੈੱਕ ਕਰ ਰਹੇ ਜਵਾਕਾਂ ਨੂੰ ਵੇਖ ਕੇ, ਜਵਾਕਾਂ ਦਾ ਕਸੂਰ ਨਹੀਂ, ਉਹਨਾਂ 'ਤੇ ਤਰਸ ਆਉਂਦਾ ਹੈ ਕਿ ਇਹਨਾਂ ਨੂੰ ਇਹ ਦੱਸਿਆ ਹੀ ਨਹੀਂ ਗਿਆ ਵੀ ਸਾਹਿਬ ਦੀ ਜਿਹੜੇ ਉਹਦੇ ਇਹਦੇ ਵਿੱਚ ਦਰਬਾਰ 'ਚ ਇਹ ਕਿਵੇਂ ਬਹਿਣਾ। ਇਸ 'ਤੇ ਅੱਜ ਗੱਲਬਾਤ ਹੋਏਗੀ। 604-204-0600 ਆਨ-에ਅਰ ਨੰਬਰ ਹੈ। ਇਹੀ ਨੰਬਰ WhatsApp 'ਤੇ ਟੈਕਸਟ ਲਈ ਹੈ। ਤੁਹਾਨੂੰ ਹਰ ਰੋਜ਼ ਬੇਨਤੀ ਕਰਦੇ ਹਾਂ, ਇਹ ਸੌਖਾ ਹੋ ਜਾਂਦਾ। ਕਈ ਵਾਰ ਤੁਸੀਂ ਆਨ-에ਅਰ ਆ ਕੇ ਬੋਲਣਾ ਨਹੀਂ ਚਾਹੁੰਦੇ, ਪਰ ਇੱਕ ਟੈਕਸਟ ਕਰ ਸਕਦੇ ਹੋ, ਚਾਹੇ ਪੰਜਾਬੀ 'ਚ ਲਿਖ ਦਿਓ, ਚਾਹੇ ਅੰਗਰੇਜ਼ੀ 'ਚ ਲਿਖ ਦਿਓ, ਜਿਸ ਤਰ੍ਹਾਂ ਵੀ ਲਿਖ ਦਿਓ, ਚਾਹੇ ਪੰਜਾਬੀ ਨੂੰ ਅੰਗਰੇਜ਼ੀ 'ਚ ਲਿਖ ਦਿਓ। ਤੁਹਾਡਾ ਟੈਕਸਟ ਪੜ੍ਹ ਕੇ ਜਾਂ ਤੁਸੀਂ ਭੇਜੋਗੇ, ਤੁਹਾਡੀ ਹਾਜ਼ਰੀ ਲੱਗਦੀ ਹੈ ਉਸ ਗੱਲ ਦੇ ਵਿੱਚ। ਅਤੇ 604-729-1224 WhatsApp 'ਤੇ ਹੈ। ਟੈਕਸਟ ਦਾ ਨੰਬਰ ਹੈ 6047291224। ਸਿਆਣਿਆਂ ਦੀ ਮੱਤ ਕੰਮ ਆਮ ਦੀ ਉਮਰ ਸਾਰੀ, ਹਾਕਮਾਂ ਦੇ ਕੋਲੇ ਜਾਂ ਸੁਣਾਈਏ ਗੱਲ ਕੱਬੀ ਨਾ। ਮਾਇਆ ਤੇ ਜ਼ਮੀਨ ਤੇ ਭਰਾਵਾਂ ਦਾ ਨਾ ਜ਼ੋਰ ਹੋਵੇ, ਐਵੇਂ ਵਿੱਚ ਪਿੰਡ ਦੇ ਸਦਾਈਏ ਖਾਨ ਖੱਬੀ ਨਾ। ਆਪ ਦੀ ਜ਼ਨਾਨੀ ਪਾਸ ਹੱਸੀਏ ਨਾ ਹੋਰ ਨਾਲ, ਖੇਲਣੇ ਕੋ ਬਾਲ ਕੋ ਫੜਾਈਏ ਫੀਮੀ ਡੱਬੀ ਨਾ। ਜਾਣਾ ਪ੍ਰਦੇਸ ਦਮ ਦੂਣੇ ਲੈ ਜ਼ਰੂਰਤਾਂ ਤੋਂ, ਹਲ ਬਾਉਂਦੇ ਬਾਬੂ ਜੀ ਹੰਢਾਈਏ ਪੱਗ ਛੱਬੀ ਨਾ। ਕੁੱਤੇ ਨਾ ਯਾਰ ਹਰਨ ਦੇ, ਪਾਂਦਾ ਨਾ ਮਾਸ ਧਰਨ ਦੇ, ਗੁਰੂ ਨਾ ਚੌੜ ਕਰਨ ਦੇ, ਸਾਈਦ ਨਾ ਘਰ ਵੜਨ ਦੇ। ਪੈਸੇ ਨੂੰ ਦੱਬੇ ਜਵਾਰੀ ਨਾ, ਦਿਨੇ ਮੁੜੇ ਸ਼ਿਕਾਰੀ ਨਾ। ਸਿਆਣਾ ਬੇਟੀ ਕੁਆਰੀ ਨਾ, ਬੰਦਿਆਂ 'ਚ ਖੜਨ ਦੇ। ਤੀਵੀਂ ਸੇ ਭੇਦ ਖੋਲੇ ਨਾ, ਹੱਟੀ ਤੇ ਪੂਰਾ ਤੋਲੇ ਨਾ। ਖਾੜੇ 'ਚ ਸਿਆਣਾ ਬੋਲੇ ਨਾ, ਨੇਰੀ ਨਾ ਗੁੱਡੀ ਚੜ੍ਹਨ ਦੇ। ਹਟੇ ਨਾ ਸ਼ੇਰ ਗੱਜਣੋਂ, ਟੱਲੀ ਨਾ ਟੱਲੇ ਵੱਜਣੋਂ। ਰਜ਼ਬ ਵਾਲੀ ਸੱਜਣੋਂ, ਰੱਦੀ ਨਾ ਕਿੱਸਾ ਪੜ੍ਹਨ ਦੇ। ਖੰਘ ਨੂੰ ਮਲੱਠੀ ਤੇ ਜਵੈਣ ਖੋਲੇ ਕਬਜ਼ੀ, ਰਸੌਂਤ ਗੰਦੇ ਮੈਲੇ ਤੇ ਕਨੈਣ ਮਾਰੇ ਤੱਪ ਨੂੰ। ਘੋੜਿਆਂ ਨੂੰ ਸੂਲ ਤੇ ਮਲਮ ਮਾਰੇ ਫੋੜਿਆਂ ਨੂੰ, ਬੱਕਰੀ ਨੂੰ ਝੜੀ ਤੇ ਕਲਹਿਰੀ ਮੋਰ ਸੱਪ ਨੂੰ। ਬਲੀ ਯੋਧੇ ਸੂਰਮੇ ਦਗੇ ਦੇ ਨਾਲ ਮਾਰੇ ਸਾਰੇ, ਬਾਲੀ ਮਾਰਿਆ ਰਾਮ ਨੇ ਰਸਾਲੂ ਸਿਰ ਕੱਪ ਨੂੰ। ਝੂਠ ਮਾਰੇ ਆਪ ਨੂੰ ਤੇ ਸ਼ਾਨ ਮਾਰੇ ਦੂਸਰੇ ਨੂੰ। ਰਜ਼ਬ ਅਲੀ ਮਾਰਦਾ ਖੁਦਾ ਦਾ ਨਾਮ ਗੱਪ ਨੂੰ, ਰਜ਼ਬ ਅਲੀ ਮਾਰਦਾ ਖੁਦਾ ਦਾ ਨਾਮ ਗੱਪ ਨੂੰ। ਬਾਬੂ ਰਜ਼ਬ ਅਲੀ ਲਿਖਦੇ ਨੇ, ਇਹ ਨੀਤੀ ਦੇ ਕਵਿੱਤ ਨੇ।
ਧੰਨਵਾਦ ਜੀ ਸਾਰਿਆਂ ਦਾ, ਜਿੱਥੇ ਵੀ ਬੈਠੇ ਹੋ ਪ੍ਰੋਗਰਾਮ ਸੁਣ ਰਹੇ ਹੋ। ਨਿੱਘਾ ਹਾਰਦਿਕ ਸਵਾਗਤ ਹੈ। ਹਰਜੀਤ ਸਿੰਘ ਗਿੱਲ ਸ਼ੋਅ 10 ਤੋਂ 1 ਵਜੇ ਤੱਕ 600 AM 'ਤੇ ਹੀ ਚੱਲਦਾ। ਸ਼ੇਰੇ ਪੰਜਾਬ 'ਤੇ 10 ਤੋਂ 1 ਸੁਨੇਹਾ ਦਿਓ ਅਤੇ ਐਪ ਡਾਊਨਲੋਡ ਕਰੋ ਸ਼ੇਰੇ ਪੰਜਾਬ ਦਾ। ਸ਼ੇਰ ਲਿਖਣਾ SHER, ਉਸ ਤੋਂ ਬਾਅਦ E ਲਿਖਣਾ ਪੰਜਾਬ 600 AM, ਅਤੇ ਸੁਨੇਹਾ ਅੱਗੇ ਤੋਂ ਅੱਗੇ ਭੇਜਿਆ ਕਰੋ। ਰਹਿ ਜਾਏ ਪ੍ਰੋਗਰਾਮ ਤਾਂ ਲੋਕ ਸੱਥ YouTube ਚੈਨਲ ਆ LOKSATTH, ਉਹਦੇ 'ਤੇ ਪ੍ਰੋਗਰਾਮ ਪਾਏ ਹੁੰਦੇ ਨੇ। ਰਿਪੀਟ ਵੀ ਚੱਲਦਾ ਰਾਤ ਨੂੰ ਸ਼ੋਅ ਰਿਪੀਟ ਵੀ ਚੱਲਦਾ। ਜਿਹੜੇ ਰਾਤ ਨੂੰ ਕੰਮ ਕਰਦੇ ਆ ਉਹ ਰਾਤ ਨੂੰ ਸਿੱਧਾ ਜਿਹੜਾ ਰੇਡੀਓ ਦੀ ਸੁੱਚ ਮਰੋੜ ਕੇ ਸੁਣ ਸਕਦੇ ਆ। ਰੇਡੀਓ ਦੂਰ ਤੱਕ, ਸਾਰੀ ਆਈਲੈਂਡ ਤੱਕ, ਸਕੋਮਿਸ਼ ਵਿਸਲਰ, ਕੈਮਲੂਪਸ, ਕਲੋਨੇ ਤੱਕ, ਅਤੇ ਇੱਧਰ ਸਿਆਟਲ ਟੱਪ ਕੇ ਜਿਹੜਾ ਉਹ ਸੁਣਿਆ ਜਾਂਦਾ 6042040600। ਸਰਨਵਕੀਰ ਸਿੰਘ ਜੀ ਸਵਾਗਤ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਅਤੇ ਸ਼ੇਰੇ ਪੰਜਾਬ ਰੇਡੀਓ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗਿੱਲ ਸਾਹਿਬ, ਮੰਤਰੀਆਂ ਨੂੰ ਫਿਰ ਝੰਡੀ ਵਾਲੀ ਗੱਡੀ ਕਿਹੜੀ ਮਿਲੀ ਅਤੇ ਨਾਲ ਮਹਿਕਮੇ ਕਿਹੜੇ ਮਿਲੇ ਨੇ? ਜੀ ਗਿੱਲ ਸਾਹਿਬ, ਦੇਖੋ ਮਹਿਕਮਿਆਂ ਦੀ ਵੰਡ, ਕਿਉਂਕਿ ਪਹਿਲਾਂ ਵਿਧਾਇਕ ਜਿੱਤਣਾ ਖਾਸੀ ਵੱਡੀ ਗੱਲ ਹੁੰਦੀ ਆ, ਫਿਰ ਵਿਧਾਇਕ ਤੋਂ ਬਾਅਦ ਚਾਰਾਜੋਈ ਸ਼ੁਰੂ ਹੁੰਦੀ ਆ, ਪਾਰਟੀ ਪ੍ਰਧਾਨ ਦੇ ਘਰ ਗੇੜੇ ਅੰਦਰ ਖਾਤੇ ਲੱਗਦੇ ਨੇ ਮੰਤਰੀ ਵਾਲੀ ਗੱਡੀ ਮਿਲਣ ਦੀ। ਉਸ ਤੋਂ ਬਾਅਦ ਕਈ ਮਹਿਕਮੇ ਤਾਂ ਹੁੰਦੇ ਨੇ ਗਿੱਲ ਸਾਹਿਬ, ਉੱਥੇ ਬੜੀ ਚੜ੍ਹਾਈ ਹੁੰਦੀ ਹੈ, ਬੱਲੇ ਬੱਲੇ ਹੁੰਦੀ ਹੈ। ਕਈ ਮਹਿਕਮੇ ਹੁੰਦੇ ਨੇ ਉੱਥੇ ਕੋਈ ਮਤਲਬ ਬਹੁਤੀ ਸੱਦ ਪੁੱਛ ਨਹੀਂ ਹੁੰਦੀ। IAS ਅਫਸਰ ਲੱਗੇ ਹੁੰਦੇ ਨੇ, ਸੈਕਟਰੀ, ਉਹ ਕਹਿੰਦੇ ਨੇ ਆ ਮੰਤਰੀ ਜੀ ਸਾਈਨ ਕਰ ਦਿਓ, ਘਰੇ ਆਉਂਦੇ ਨੇ, ਸਾਈਨ ਕਰਾ ਕੇ ਲੈ ਜਾਂਦੇ ਨੇ, ਬਸ ਇੱਥੇ ਤੱਕ ਕਹਾਣੀ ਹੁੰਦੀ ਆ। ਤਾਂ ਜਿਹੜੀ ਵੰਡ ਹੋਈ ਹੈ ਨਾ ਮਹਿਕਮਿਆਂ ਦੀ ਗਿੱਲ ਸਾਹਿਬ, ਉਹ ਵੰਡ ਬੜੀ ਅਹਿਮੀਅਤ ਰੱਖਦੀ ਹੁੰਦੀ ਹੈ, ਕਿਉਂਕਿ ਜਿਹੜੇ 14 ਮੰਤਰੀ ਬਣੇ ਨੇ, ਇਹਨਾਂ 'ਚ 2 ਡਾਕਟਰ ਨੇ। ਇੱਕ ਤਾਂ MBBS MSI ਡਾਕਟਰ ਹੈ, ਡਾਕਟਰ ਬਲਜੀਤ ਕੌਰ। ਦੂਜੇ ਹੈਗੇ ਨੇ ਡਾਕਟਰ ਨਿੱਜਰ ਸਾਹਿਬ, ਅੰਮ੍ਰਿਤਸਰ ਸਾਹਿਬ ਵਾਲੇ, ਬੜੇ ਮਸ਼ਹੂਰ ਡਾਕਟਰ ਨੇ, ਉਹ ਵੀ ਰੇਡੀਓਲੋਜਿਸਟ ਨੇ। ਹੁਣ ਮੈਨੂੰ ਇਹ ਲੱਗਦਾ ਸੀ ਕਿ ਸਿਹਤ ਮਹਿਕਮਾ ਦੋਨੇ ਡਾਕਟਰਾਂ 'ਚ ਇੱਕ ਨੂੰ ਆਊਗਾ, ਲੇਕਿਨ ਦੋਨੇ ਡਾਕਟਰਾਂ ਨੂੰ ਛੱਡ ਕੇ ਸਿਹਤ ਮਹਿਕਮਾ ਗਾ ਜਿਹੜਾ ਉਹ ਸਮਾਣੇ ਵਾਲੇ MLA ਸਾਹਿਬ ਨੂੰ ਦੇਤਾ, ਜਿਨ੍ਹਾਂ ਦੀ ਕੱਲ ਗੱਲ ਕਰਦੇ ਸੀਗੇ, ਸਾਊਥ ਕੋਰੀਆ ਜਾ ਕੇ ਆਏ ਨੇ। ਹੁਣ ਉਹਨਾਂ ਦਾ ਸਿਹਤ ਡਿਪਾਰਟਮੈਂਟ ਦੇ ਨਾਲ ਕੋਈ ਬਹੁਤਾ ਲਾਗਾ ਦੇਗਾ ਨਹੀਂ ਰਿਹਾ, ਸੋ ਡਾਕਟਰਾਂ ਨੂੰ ਛੱਡ ਕੇ ਉਹਨਾਂ ਨੂੰ ਸਿਹਤ ਮਹਿਕਮਾ ਦਿੱਤਾ। ਇਵੇਂ ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਪਿਛਲੇ ਦਿਨਾਂ ਦੇ ਵਿੱਚ ਚਰਚਾ ਚੱਲਦੀ ਸੀ ਕਿ ਕੁਮਰ ਵਿਜੇ ਪ੍ਰਤਾਪ ਸਿੰਘ IPS ਆਫਿਸਰ ਰਹੇ ਨੇ, ਉਹਨਾਂ ਨੂੰ ਜਾਂ ਤਾਂ ਗ੍ਰਹਿ ਵਿਭਾਗ ਦੇਣਗੇ ਜਾਂ ਜੇਲਾਂ ਦੇਣਗੇ, ਲੇਕਿਨ ਨਾ ਉਹਨਾਂ ਨੂੰ ਗ੍ਰਹਿ ਵਿਭਾਗ ਦਿੱਤਾ, ਨਾ ਜੇਲਾਂ ਦਿੱਤਾ, ਨਾ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ। ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਐਜੂਕੇਸ਼ਨਲਿਸਟ ਸੀਗੇ, ਕੁਛ ਰਿਟਾਇਰਡ ਪ੍ਰਿੰਸੀਪਲ, ਕੁਛ ਸਿੱਖਿਆ ਸ਼ਾਸਤਰੀ ਵਿਧਾਇਕ ਜਿੱਤੇ ਸੀਗੇ, ਔਰ ਉਹਨਾਂ ਦੀਆਂ ਉਦਾਹਰਨਾਂ ਵੀ ਦਿੱਤੀਆਂ ਜਾ ਸਕਦੀਆਂ ਨੇ। ਉਹਨਾਂ ਨੂੰ ਤਾਂ ਕੈਬਨਿਟ ਥਾਂ ਨਹੀਂ ਦਿੱਤੀ ਗਈ, ਔਰ ਐਜੂਕੇਸ਼ਨ ਡਿਪਾਰਟਮੈਂਟ ਪਹਿਲਾਂ ਗੁਰਮੀਤ ਸਿੰਘ ਮੀਤਹਿਰ ਨੂੰ ਦੇਤਾ ਬਰਨਾਲੇ ਵਾਲੇ ਨੂੰ, ਹੁਣ ਉਹ ਤੋਂ ਲੈ ਕੇ ਜਿਹੜਾ ਗਾ ਉਹ ਹਰਜੋਤ ਬੈਂਸ ਨੂੰ ਦੇਤਾ, ਜਿਹਨੂੰ ਪਹਿਲਾਂ ਜੇਲ੍ਹ ਮੰਤਰੀ ਬਣਾਇਆ ਹੋਇਆ। ਦੋਨਾਂ ਦਾ ਹੀ ਐਜੂਕੇਸ਼ਨ ਡਿਪਾਰਟਮੈਂਟ ਦਾ, ਸਵਾਏ ਸਟੂਡੈਂਟ ਜ਼ਰੂਰ ਰਹੇ ਨੇ ਐਜੂਕੇਸ਼ਨ ਡਿਪਾਰਟਮੈਂਟ ਦੇ ਦੋਨੇ ਹੀ, ਲੇਕਿਨ ਦੋਨਾਂ ਦਾ ਇਦੋਂ ਬਿਨਾਂ ਕੋਈ ਬਹੁਤਾ ਵੱਡਾ ਸਰੋਕਾਰ ਆ ਜਿਹੜਾ ਨਹੀਂ ਰਿਹਾ ਹੈਗਾ। ਸੋ ਇਸ ਕਰਕੇ ਵਿਭਾਗਾਂ ਦੀ ਜਿਹੜੀ ਵੰਡ ਹੋਈ ਹੈ ਉਹ ਕੋਈ ਇਸ ਰੂਪ ਦੇ ਵਿੱਚ ਨਹੀਂ ਹੋਈ ਕਿ ਮਾਹਰਾਂ ਨੂੰ ਹੀ ਵਿਭਾਗ ਆ ਜਿਹੜੇ ਸੌਂਪੇ ਗਏ ਨੇ। ਉਂਝ ਜੇ 'ਚ ਦੇਖਣਾ ਹੋਵੇ ਗੱਲ ਸਾਹਿਬ, ਸਭ ਤੋਂ ਮੇਨ ਜਿਹੜਾ ਡਿਪਾਰਟਮੈਂਟ ਮੰਨਿਆ ਜਾਂਦਾ ਉਹ ਗ੍ਰਹਿ ਵਿਭਾਗ ਮੰਨਿਆ ਜਾਂਦਾ, ਉਹ ਭਗਵੰਤ ਮਾਨ ਹੋਰਾਂ ਨੇ ਆਪਣੇ ਕੋਲ ਰੱਖ ਲਿਆ। ਦੂਜਾ ਨੰਬਰ ਦੇ ਉੱਤੇ ਮੰਨਿਆ ਜਾਂਦਾ ਹੁੰਦਾ ਹੈਗਾ ਵਿੱਤ ਵਿਭਾਗ, ਉਹ ਹਰਪਾਲ ਚੀਮਾ ਹੋਰਾਂ ਕੋਲੇ ਆ। ਉਸ ਤੋਂ ਬਾਅਦ ਜੇ ਦੇਖਣਾ ਹੋਵੇ ਤਾਂ ਗਿੱਲ ਸਾਹਿਬ ਸ਼ਹਿਰੀ ਵਿਕਾਸ ਆਉਂਦਾ, ਸ਼ਹਿਰੀ ਵਿਕਾਸ ਹੈਗਾ ਜਿਹੜਾ ਅਮਨ ਅਰੋੜਾ ਹੋਰਾਂ ਨੂੰ ਦੇ ਦਿੱਤਾ ਗਿਆ ਹੈਗਾ। ਫਿਰ ਹੈਲਥ ਤੇ ਐਜੂਕੇਸ਼ਨ ਆਉਂਦਾ, ਹੈਲਥ ਡਿਪਾਰਟਮੈਂਟ ਹੈਗਾ ਜਿਹੜਾ ਉਹ ਸਮਾਣੇ ਵਾਲੇ MLA ਸਾਹਿਬ ਨੂੰ ਦੇ ਦਿੱਤਾ ਗਿਆ ਹੈਗਾ। ਔਰ ਇਸ ਤੋਂ ਇਲਾਵਾ ਗਿੱਲ ਸਾਹਿਬ ਜਿਹੜਾ ਹਰਜੋਤ ਬੈਂਸ ਆ, ਉਹਨੂੰ ਨਾਲੇ ਤਾਂ ਮਾਈਨਿੰਗ ਡਿਪਾਰਟਮੈਂਟ ਦੇਤਾ, ਨਾਲੇ ਜੇਲ੍ਹ ਵਿਭਾਗ ਦੇਤਾ, ਨਾਲੇ ਸਿੱਖਿਆ ਵਿਭਾਗ ਦੇਤਾ, ਨਾਲੇ ਵਾਟਰ ਰਿਸੋਰਸਿਸ ਦੇਤਾ। ਇਹ ਕਹਿੰਦੇ ਸਾਰਿਆਂ 'ਚੋਂ ਸਭ ਤੋਂ ਨੇੜਲਾ ਬੰਦਾ ਹੈਗਾ, ਇਹ ਸਭ ਤੋਂ ਨੇੜੇ ਆ ਜੀ ਕੇਜਰੀਵਾਲ ਸਾਹਿਬ ਦੇ। ਇਸ ਤੋਂ ਇਲਾਵਾ ਗਿੱਲ ਸਾਹਿਬ ਗੱਲਬਾਤ ਕਰੀਏ ਤਾਂ ਡਾਕਟਰ ਇੰਦਰਵੀਰ ਸਿੰਘ ਨਿੱਜਰ ਹੋਰਾਂ ਨੂੰ ਜਿਹੜਾ ਉਹ ਲੋਕਲ ਗੌਰਮੈਂਟ, ਇਸ ਤੋਂ ਇਲਾਵਾ ਪਾਰਲੀਮੈਂਟਰੀ ਅਫੇਅਰਸ, ਇਹ ਡਿਪਾਰਟਮੈਂਟ ਆ ਜਿਹੜੇ ਉਹ ਦਿੱਤੇ ਗਏ ਨੇ। 2 ਜਿਹੜੇ ਮੰਤਰੀ ਨੇ ਉਹਨਾਂ ਨੂੰ ਗਿੱਲ ਸਾਹਿਬ ਪ੍ਰਮੋਸ਼ਨ ਦਿੱਤੀ ਗਈ ਹੈ। ਇੱਕ ਤਾਂ ਕੁਲਦੀਪ ਸਿੰਘ ਧਾਲੀਵਾਲ ਨੂੰ, ਉਹਨੂੰ ਨਾਲ ਖੇਤੀਬਾੜੀ ਡਿਪਾਰਟਮੈਂਟ ਵੀ ਦੇ ਦਿੱਤਾ ਗਿਆ ਹੈਗਾ ਕੁਲਦੀਪ ਸਿੰਘ ਧਾਲੀਵਾਲ ਨੂੰ। ਇਸ ਤੋਂ ਇਲਾਵਾ ਜੇ ਗੱਲਬਾਤ ਕਰੀਏ ਤਾਂ ਹਰਜੋਤ ਬੈਂਸ, ਜਿਹਨਾਂ ਦਾ ਮੈਂ ਜ਼ਿਕਰ ਕਰਕੇ ਹਟਿਆ, ਉਹਨਾਂ ਨੂੰ ਸਿੱਖਿਆ ਵਿਭਾਗ ਦੇ ਦਿੱਤਾ ਗਿਆ ਹੈਗਾ। ਕਿਉਂਕਿ ਕਈ ਵਾਰ ਇਹ ਵੀ ਚਰਚਾ ਚੱਲ ਪੈਂਦੀ ਹੁੰਦੀ ਆ ਵੀ ਮੰਤਰੀ ਉਹ ਵੱਡਾ ਜਿਹਦੇ ਬਾਰ 'ਚ ਧਰਨੇ ਵੱਧ ਲੱਗਣ, ਜਿਹਦੇ ਬਾਰ 'ਚ ਪੁਲਿਸ ਵੱਧ ਖੜੀ ਰਹੇ, ਉਹ ਰਹਿੰਦੀ ਆ ਐਜੂਕੇਸ਼ਨ ਤੇ ਹੈਲਥ ਵਾਲਿਆਂ ਦੇ ਵੱਧ, ਕਿਉਂਕਿ ਜਾਂ ਤਾਂ ਮਾਸਟਰ ਘੇਰਦੇ ਨੇ ਜਾ ਕੇ, ਜਾਂ ਹੈਲਥ ਡਿਪਾਰਟਮੈਂਟ ਵਾਲੇ ਘੇਰਦੇ ਨੇ ਜਾ ਕੇ। ਔਰ ਇਹ ਦੋਨੇ ਡਿਪਾਰਟਮੈਂਟ ਨੇ ਜਿਹੜੇ ਉਹ ਇੱਕ ਪਟਿਆਲੇ ਕਣੀ ਨੂੰ ਦੇਤਾ,
ਇੱਕ ਗਿੱਲ ਸਾਹਿਬ ਅਨੰਦਪੁਰ ਸਾਹਿਬ ਵਾਲੇ ਸਾਈਡ ਲੈ ਗਏ। ਤਾਂ ਇਹ ਜਿਹੜੀ ਹੁਣ ਹਾਲਤ ਬਣੀ, ਇਸ ਹਾਲਤ ਦੇ ਵਿੱਚ 14 ਮੰਤਰੀ ਬਣਾ ਲਏ, 3 ਅਹੁਦੇ ਖਾਲੀ ਨੇ ਹਜੇ। 3 ਮੰਤਰੀ ਇਹ ਹੋਰ ਬਣਾ ਸਕਦੇ ਸੀ, ਲੇਕਿਨ ਇਹਨਾਂ ਨੇ ਉਹ ਮੰਤਰੀ ਆ ਜਿਹੜੇ ਅਜੇ ਤੱਕ ਉਹ ਨਹੀਂ ਬਣਾਏ। ਇਸ ਤੋਂ ਇਲਾਵਾ ਲਾਲਜੀਤ ਭੁੱਲਰ ਹੋਰਾਂ ਕੋਲੇ ਉਵੇਂ ਜਿਵੇਂ ਪਹਿਲਾਂ ਵਾਂਗੂ ਟਰਾਂਸਪੋਰਟ ਡਿਪਾਰਟਮੈਂਟ ਹੈਗਾ ਜਿਹੜਾ ਉਹ ਰਹਿ ਗਿਆ ਹੈਗਾ, ਔਰ ਹਰਭਜਨ ਸਿੰਘ ਹੋਰਾਂ ਕੋਲੇ ਪਬਲਿਕ ਵਰਕਸ ਜਿਹੜਾ ਡਿਪਾਰਟਮੈਂਟ ਆ ਔਰ ਬਿਜਲੀ ਵਿਭਾਗ ਆ ਜਿਹੜਾ ਉਹ ਲੈ ਗਿਆ ਹੈਗਾ। ਲਾਲ ਚੰਦ ਕਟਾਰੂ ਚੱਕ ਹੋਰਾਂ ਕੋਲੇ ਪਹਿਲਾਂ ਦੀ ਤਰ੍ਹਾਂ ਫੂਡ ਸਪਲਾਈ ਵਿਭਾਗ ਆ, ਇਸ ਤੋਂ ਇਲਾਵਾ ਫੋਰੈਸਟ ਵਾਈਲਡ ਲਾਈਫ ਆ ਜਿਹੜਾ ਉਹ ਰਹਿ ਗਿਆ ਹੈਗਾ। ਡਾਕਟਰ ਬਲਜੀਤ ਕੌਰ ਹੋਰਾਂ ਕੋਲੇ ਸੋਸ਼ਲ ਜਸਟਿਸ, ਇੰਪਾਵਰਮੈਂਟ ਤੇ ਮਿਨੋਰਟੀਜ਼ ਔਰ ਦੂਜਾ ਸੋਸ਼ਲ ਸਿਕਿਉਰਿਟੀ, ਵੂਮੈਨ ਐਂਡ ਚਾਈਲਡ, ਇਹ ਡਿਪਾਰਟਮੈਂਟ ਆ ਜਿਹੜੇ ਰਹੇ ਨੇ। ਅਨਮੋਲ ਗਗਨ ਮਾਨ ਦੀ ਜੇ ਗੱਲ ਨਾ ਕੀਤੀ ਗਿੱਲ ਸਾਹਿਬ, ਗੱਲ ਕੱਚੀ ਰਹਿ ਜਾਣੀ ਹੈ, ਕੱਚੀ ਰਹਿ ਜਾਣੀ ਹੈ। ਉਹਨਾਂ ਨੂੰ ਸੱਭਿਆਚਾਰ ਮੰਤਰੀ ਲਾ ਦਿੱਤਾ ਗਿਆ ਜੀ, ਉਹਨਾਂ ਨੂੰ ਸੱਭਿਆਚਾਰ ਡਿਪਾਰਟਮੈਂਟ ਹੈਗਾ ਜਿਹੜਾ ਉਹ ਦਿੱਤਾ ਗਿਆ ਅਨਮੋਲ ਗਗਨ ਮਾਨ ਹੋਰਾਂ ਨੂੰ। ਇਸ ਤੋਂ ਇਲਾਵਾ ਉਹਨਾਂ ਨੂੰ ਗਿੱਲ ਸਾਹਿਬ ਜਿਹੜਾ ਲੇਬਰ, ਇਸ ਤੋਂ ਇਲਾਵਾ ਰਿਮੂਵਲ ਆਫ ਗ੍ਰੀਵੈਂਸ, ਇਸ ਤੋਂ ਇਲਾਵਾ ਜਿਹੜਾ ਇਨਵੈਸਟਮੈਂਟ, ਇਹ ਡਿਪਾਰਟਮੈਂਟ ਵੀ ਜਿਹੜੇ ਉਹਨੂੰ ਦਿੱਤੇ ਗਏ। ਮੇਨ ਸੱਭਿਆਚਾਰ ਡਿਪਾਰਟਮੈਂਟ ਆ ਜਿਹੜਾ ਉਹਨਾਂ ਨੂੰ ਟੂਰਿਜ਼ਮ ਤੇ ਸੱਭਿਆਚਾਰ ਅਫੇਅਰਸ ਜੀ। ਅੱਛਾ, ਇੱਕ ਇਹ ਵੀ ਧਾਰਨਾ ਚੱਲਦੀ ਹੈ ਪਤੀ ਸਾਹਿਬ ਕਿ ਜ਼ਿਲ੍ਹਿਆਂ ਦੀ ਨੁਮਾਇੰਦਗੀ ਵੀ ਹੁੰਦੀ ਹੈ, ਇਹਨਾਂ ਨਾਲ ਫਰਕ ਪੈਂਦਾ ਜਾਂ ਕੋਈ ਮਿਨਿਸਟਰ ਦੇ ਨਾਲ ਵੱਧ ਗੁਣਾ ਜ਼ਿਲ੍ਹੇ ਨੂੰ ਪੈਂਦਾ ਹੈ ਕਿ ਜਾਂ ਫਿਰ ਕੋਈ ਫਰਕ ਨਹੀਂ ਪੈਂਦਾ? ਦੇਖੋ ਗਿੱਲ ਸਾਹਿਬ, ਫਰਕ ਤਾਂ ਕਿਸੇ ਨਾ ਕਿਸੇ ਰੂਪ 'ਚ ਪੈਂਦਾ ਹੀ ਹੈ। ਮਤਲਬ ਪਿਛਲੇ ਸਮੇਂ ਚਰਚਾ ਕਰਦੇ ਸੀਗੇ ਕਿ ਬਾਦਲਾਂ ਨੇ ਬਠਿੰਡੇ ਨੂੰ ਚੰਡੀਗੜ੍ਹ ਦੇ ਬਰੋਬਰ ਲਿਜਾਣ ਦੀ ਕੋਸ਼ਿਸ਼ ਕੀਤੀ ਆ। ਜੇ ਬਾਦਲਾਂ ਦੀ ਚੜ੍ਹਤ ਰਹੀ, ਉਸ ਇਲਾਕੇ 'ਚੋਂ ਮੰਤਰੀ ਬਣਦੇ ਰਹੇ, ਫਾਈਨਾਂਸ ਮਿਨਿਸਟਰ ਵੀ ਉੱਥੋਂ, ਚੀਫ ਮਿਨਿਸਟਰ ਵੀ ਉੱਥੋਂ, ਗ੍ਰਹਿ ਮੰਤਰੀ ਵੀ ਉੱਥੋਂ, ਤਾਂ ਉਹਨਾਂ ਨੇ ਬਾਦਲ ਪਿੰਡ ਦੇ ਵਿੱਚ ਕਿੰਨੀ ਮਤਲਬ ਲੈ ਕੇ ਆਂਦੀ ਹੈ। ਹਾਲਾਂਕਿ ਲੋਕਾਂ ਦਾ ਜੀਵਨ ਪੱਧਰ ਆਪਣੇ ਵਰਗਾ ਹੀ ਹੈ, ਇਹ ਨਹੀਂ ਹੈ ਵੀ ਉੱਥੇ ਸਾਰੇ ਪਟਵਾਰੀ ਲਾਤੇ, ਲੇਕਿਨ ਉੱਥੋਂ ਦੀ ਜਿਹੜੀ ਮਤਲਬ ਸਥਿਤੀ ਹੈ ਵੀ ਉੱਥੇ ਜਹਾਜ਼ ਉਤਰਦਾ ਪਿੰਡ 'ਚ, ਇੱਦਾਂ ਦੀ ਮਤਲਬ ਸਥਿਤੀ ਬਣਾਤੀ। ਤਾਂ ਇਹਦੇ ਨਾਲ ਥੋੜ੍ਹਾ ਜਿਹਾ ਫਰਕ ਤਾਂ ਜਿਹੜਾ ਉਹ ਪੈਂਦਾ ਹੈਗਾ, ਕਿਉਂਕਿ ਪਟਿਆਲੇ ਜੇ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹ ਪਟਿਆਲੇ ਨੂੰ ਲੈ ਕੇ, ਪੰਜਾਬੀ 'ਚ ਕਹਿੰਦੇ ਹੁੰਦੇ ਅੰਨਾ ਵੰਡੇ ਸੀਰਨੀ ਮੁੜ ਮੁੜ ਘਰਦਿਆਂ ਨੂੰ ਦੇ। ਤਾਂ ਜਿਹੜਾ ਮੰਤਰੀ ਹੁੰਦਾ ਉਹਨੂੰ ਐਂ ਹੁੰਦਾ ਮੇਰੀ ਸੀਟ ਪੱਕੀ ਹੋ ਜੇ, ਆਪਦੇ ਕਣੀ ਨੂੰ ਜ਼ਰੂਰ ਕੁਛ ਨਾ ਕੁਛ ਲਿਜਾਂਦਾ। ਜੇ ਕੋਈ ਐਜੂਕੇਸ਼ਨ ਵਾਲਾ ਬਣ ਗਿਆ, ਉਹ ਆਪਦੇ ਕਣੀ ਨੂੰ ਕੋਈ ਨਾ ਕੋਈ ਸਕੂਲ ਕਾਲਜ ਲੈ ਜੂ, ਜੇ ਕੋਈ ਸਿਹਤ ਵਾਲਾ ਬਣ ਗਿਆ, ਕੋਈ ਨਾ ਕੋਈ ਹਸਪਤਾਲ ਵੱਡਾ ਆਪਦੇ ਕਣੀ ਨੂੰ ਲੈ ਜੂਗਾ। ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਇਸ ਕਰਕੇ ਚੀਜ਼ ਨੂੰ ਕਾਫੀ ਅਹਿਮੀਅਤ ਦਿੱਤੀ ਜਾਂਦੀ ਹੈ ਵੀ ਕਿਹੜੇ ਇਲਾਕੇ 'ਚੋਂ ਕਿਹੜਾ ਬਣਿਆ ਗਾ। ਤਾਂ ਹੁਣ ਜਿਹੜੀ ਕੈਬਨਿਟ ਦੇ ਵਿੱਚ ਗਿੱਲ ਸਾਹਿਬ 13 ਜ਼ਿਲ੍ਹਿਆਂ ਨੂੰ ਨੁਮਾਇੰਦਗੀ ਨਹੀਂ ਮਿਲੀ। ਸਭ ਤੋਂ ਵੱਧ ਤਾਂ ਸੰਗਰੂਰ ਦੇ ਨੇ, ਮੁੱਖ ਮੰਤਰੀ ਵੀ ਸੰਗਰੂਰ ਦਾ, ਵਿੱਤ ਮੰਤਰੀ ਵੀ ਸੰਗਰੂਰ ਦਾ, ਹੁਣ ਅਮਨ ਅਰੋੜਾ ਤੀਜਾ, ਉਹ ਵੀ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਆ ਔਰ ਸ਼ਹਿਰੀ ਵਿਕਾਸ ਹੈ, ਉਹ ਵੀ ਸੰਗਰੂਰ ਦਾ। ਮੀਤ ਹੇਅਰ ਵੀ ਬਰਨਾਲੇ, ਸੰਗਰੂਰ ਇੱਕੋ ਹੀ ਗੱਲ ਬਣੀ ਵੀ ਹੈ, ਔਰ ਮੀਤ ਹੇਅਰ ਕੋਲੇ ਵੀ ਜਿਹੜਾ ਹਾਇਰ ਐਜੂਕੇਸ਼ਨ ਹੈਗੀ ਉਹ ਹੈਗੀ। ਤਾਂ ਗਿੱਲ ਸਾਹਿਬ ਇਹਦੇ ਕਰਕੇ ਇੱਕ ਤਾਂ ਲੁਧਿਆਣੇ 'ਚ, ਤੁਹਾਡੇ ਵਾਲੇ ਜ਼ਿਲ੍ਹੇ 'ਚ ਬਹੁਤ ਚਰਚਾ ਚੱਲ ਰਹੀ ਆ ਵੀ ਲੁਧਿਆਣੇ ਜ਼ਿਲ੍ਹੇ ਨੂੰ ਨੁਮਾਇੰਦਗੀ ਆ ਜਿਹੜੀ ਉਹ ਨਹੀਂ ਦਿੱਤੀ ਗਈ, ਔਰ ਇਹਨੂੰ ਲੈ ਕੇ ਗਿੱਲ ਸਾਹਿਬ ਬੜਾ ਰੌਲਾ ਗਾ ਜਿਹੜਾ ਉਹ ਉੱਠਿਆ ਹੋਇਆ ਹੈਗਾ ਵੀ ਲੁਧਿਆਣੇ 'ਚੋਂ ਮੰਤਰੀ ਜਿਹੜਾ ਉਹ ਜ਼ਰੂਰ ਬਣਾਓ, ਕਿਉਂਕਿ ਮਾਝੇ ਦਾ ਦਬਦਬਾ ਜਿਹੜਾ ਕਿਤੇ ਨਾ ਕਿਤੇ ਮਾਲਵੇ ਤੋਂ ਬਾਅਦ ਉਹ ਜ਼ਰੂਰ ਨਜ਼ਰ ਆਉਂਦਾ। ਔਰ 23 ਜ਼ਿਲ੍ਹੇ ਨੇ, ਇਹਨਾਂ 'ਚੋਂ 10 ਜ਼ਿਲ੍ਹਿਆਂ ਨੂੰ ਕੈਬਨਿਟ 'ਚ ਨੁਮਾਇੰਦਗੀ ਮਿਲੀ ਆ, 13 ਨੂੰ ਜਿਹੜੀ ਆ ਕੈਬਨਿਟ ਦੇ ਵਿੱਚ ਨੁਮਾਇੰਦਗੀ ਨਹੀਂ ਮਿਲੀ। ਕੈਬਨਿਟ 'ਚ ਸਭ ਤੋਂ ਵੱਧ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ 3 ਮੰਤਰੀ ਨੇ, ਜਦ ਕਿ ਸੰਗਰੂਰ ਦੇ ਜਿਹੜੇ 3 ਮੰਤਰੀਆਂ ਬਣ ਚੁੱਕੇ ਨੇ, ਔਰ ਹਾਲਾਂਕਿ ਭਗਵੰਤ ਮਾਨ ਇਹ 3 ਦੇ ਵਿੱਚ ਆਉਂਦੇ ਨੇ। ਪਠਾਨਕੋਟ, ਤਰਨਤਾਰਨ, ਬਰਨਾਲਾ, ਹੁਸ਼ਿਆਰਪੁਰ, ਰੋਪੜ, ਪਟਿਆਲਾ, ਮੋਹਾਲੀ ਤੇ ਫਾਜ਼ਿਲਕਾ, ਇਹ ਉਹ ਜ਼ਿਲ੍ਹੇ ਨੇ ਜਿੱਥੋਂ ਇੱਕ ਮੰਤਰੀ ਆ ਜਿਹੜਾ ਉਹ ਬਣਿਆ ਗਾ। ਹਾਲਾਂਕਿ ਮਾਲਵਾ ਖਿੱਤੇ 'ਚੋਂ ਆਮ ਆਦਮੀ ਪਾਰਟੀ ਦੇ 66 MLA ਜਿੱਤੇ ਨੇ, ਜਿਨ੍ਹਾਂ 'ਚੋਂ 8 ਮੰਤਰੀ ਬਣਾਏ ਗਏ ਨੇ। ਮਾਝੇ 'ਚੋਂ 16 ਜਿੱਤੇ ਨੇ, 5 ਬਣਾਤੇ, ਔਰ ਦੁਆਬੇ 'ਚੋਂ ਆਪ ਦੇ 10 MLA ਜਿੱਤੇ ਨੇ, ਪਰ ਕੈਬਨਿਟ ਦੇ ਵਿੱਚ ਸਿਰਫ 1 ਦੁਆਬੇ 'ਚੋਂ ਲਿਆ ਗਾ। ਔਰ ਇਹਦੇ ਤੋਂ ਗਿੱਲ ਸਾਹਿਬ ਜਿਹੜਾ ਫੋਕਸ ਨੂੰ ਤਵਾਜ਼ਨ ਆ ਜਿਹੜਾ ਉਹ ਕਿਤੇ ਨਾ ਕਿਤੇ ਬਰਾਬਰ ਨਹੀਂ ਮਿਲਦਾ ਨਜ਼ਰ ਆ ਰਿਹਾ, ਕਿਉਂਕਿ ਮਾਝੇ ਦੀ 57%, ਮਾਲਵੇ ਦੀ 35.71% ਤੇ ਦੁਆਬੇ ਦੀ 7.14% ਹਿੱਸੇਦਾਰੀ ਹੈ ਜਿਹੜੀ ਕੈਬਨਿਟ ਦੇ ਵਿੱਚ ਉਹ ਬਣਦੀ ਆ। ਉਂਝ ਗਿੱਲ ਸਾਹਿਬ ਜੇ ਇਹਨਾਂ ਦਾ ਦੇਖਣਾ ਹੋਵੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 2 ਡਾਕਟਰ ਨੇ, ਡਾਕਟਰਾਂ ਨੂੰ ਸਿਹਤ ਡਿਪਾਰਟਮੈਂਟ ਨਹੀਂ ਦਿੱਤਾ, ਔਰ ਇਹਨਾਂ 14 ਚੋਂ 4 ਮੰਤਰੀ ਨੇ ਜਿਹੜੇ ਉਹ 12ਵੀਂ ਪਾਸ ਨੇ। ਉਹਨਾਂ 'ਚ ਕੁਲਦੀਪ ਢਾਲੀਵਾਲ, ਬ੍ਰਹਮ ਸ਼ੰਕਰ ਜਿੰਪਾ, ਲਾਲਜੀਤ ਭੁੱਲਰ ਤੇ ਅਨਮੋਲ ਗਗਨ ਮਾਨ ਵੀ 12ਵੀਂ ਪਾਸ ਹੀ ਆ, ਔਰ ਮੰਤਰੀ ਲਾਲ ਚੰਦ ਤੇ ਚੇਤਨ ਸਿੰਘ ਜੌੜ ਮਾਜਰਾ 10ਵੀਂ ਪਾਸ ਆ। ਹੁਣ ਜਿਹਨੂੰ ਸਿਹਤ ਮੰਤਰੀ ਬਣਾਇਆ ਗਿੱਲ ਸਾਹਿਬ ਉਹ 10ਵੀਂ ਪਾਸ ਆ। ਜਦੋਂ ਆਪਸ਼ਨ ਹੈਗੀ ਆਪਣੇ ਕੋਲੇ, MBBS MD ਡਾਕਟਰ ਹੈ, MBBS MS ਡਾਕਟਰ ਹੈ, ਤਾਂ ਫਿਰ 10ਵੀਂ ਪਾਸ ਨੂੰ ਆਪਾਂ ਸਿਹਤ ਮੰਤਰੀ ਕਿਉਂ ਬਣਾ ਰਹੇ ਹਾਂ? ਕਿਤੇ ਨਾ ਕਿਤੇ ਸਵਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਉੱਠਣਗੇ ਜ਼ਰੂਰ ਜੀ। ਅੱਛਾ,
ਤੁਹਾਡੀ ਕੱਲ੍ਹ ਦੀ ਗੱਲ ਤੋਂ ਬਾਅਦ ਨਾ ਜੀ ਮੈਂ ਵਿਹਲਾ ਹੋ ਕੇ ਨਵਕਿਰਨ ਫਿਰ ਸਿੱਧੂ ਦੇ ਪਿਤਾ ਦੀ ਗੱਲ ਸੁਣੀ। ਰੁਦਨ ਇੰਨਾ ਸੀ, ਬੰਦਾ ਦਿਨਾਂ 'ਚ ਹਾਰ ਗਿਆ, ਸਰੀਰ ਤਾੜੇ ਵਰਗਾ ਹੋ ਗਿਆ। ਉਹ ਕਹਿੰਦਾ ਇੰਨੀ ਗਰੀਬੀ ਕੱਟੀ ਮੈਂ ਜਵਾਨੀ ਅਤੇ ਬੁਢਾਪਾ ਮੇਰੀ ਜੜ ਪੱਟ ਧੀਏ ਲੋਕਾਂ ਨੇ। ਸਾਡਾ ਕਿਸੇ ਨਾਲ ਰੌਲਾ ਨਹੀਂ ਸੀ, ਕੋਈ ਅਸੀਂ ਮਾਰਨ ਮਰਾਉਣ ਵਾਲੇ ਨਹੀਂ ਸੀ। 5 ਦਿਨ ਕਹਿੰਦਾ ਮੈਂ ਦਿਹਾੜੀ 5 ਦਿਨ ਕੰਮ ਕਰਨਾ, 6ਵੇਂ 7ਵੇਂ ਦਿਨ ਮੈਂ ਬੱਠਲ ਢੋਣਾ। ਨਿਹਾਇਤ ਗਰੀਬੀ ਸੀ। ਹੁਣ ਮੁੰਡਾ ਮਾਰ ਕੇ ਮਾਪਿਆਂ ਦਾ ਜਿਉਣਾ ਦੁੱਭਰ ਕਰ ਦਿੱਤਾ। ਦੂਜੇ ਬੰਨੇ ਵਿੱਚ ਬੈਠ ਕੇ ਕਾਰ ਦੇ ਜੇ ਟੋਟਲ ਉਹਨਾਂ ਕੋਲ ਤੁਸੀਂ ਪਿਸਟਲ ਗਿਣੋ ਅਬਾਊਟ 10 ਪਿਸਟਲ ਸੀ, 2-2 ਹੱਥ 'ਚ 2-2 ਪੱਟਾਂ 'ਚ ਪਏ ਸੀ। ਅਤੇ ਕਿਹੜਾ ਇਹ ਰਾਜ ਹੈ, ਇਹ ਕਿਹੜੀਆਂ ਗੱਲਾਂ ਨੇ? ਫਿਰ ਇਹਦਾ ਹਿਸਾਬ ਤਾਂ ਫਿਰ ਯੋਗੀ ਠੀਕ ਹੈ, ਯੂਪੀ ਵਾਲਾ ਫਿਰ ਯੋਗੀ ਆਉਣਾ ਚਾਹੀਦਾ, ਪੰਜਾਬ 'ਚ ਫਿਰ ਇਹੀ ਗੱਲ ਹੋ ਗਈ। ਅਤੇ ਹੁਣ ਇਸ ਕੇਸ ਦੇ ਬਾਰੇ ਕੀ ਨਵਾਂ ਹੈ ਜੀ, ਕੀ ਗੱਲ ਚੱਲ ਰਹੀ ਹੈ? ਵਾਕਈ ਗਿੱਲ ਸਾਹਿਬ, ਇਹ ਬੜਾ ਅਹਿਮ ਸਵਾਲ ਹੈ ਵੀ ਗੱਡੀ ਦੇ ਵਿੱਚ ਸ਼ਰੇਆਮ ਸੜਕਾਂ ਤੇ ਤੁਰੇ ਫਿਰਦੇ ਨੇ, ਉਹ ਪੁਲਿਸ ਕਿੱਥੇ ਹੈ? ਆਮ ਬੰਦੇ ਨੂੰ ਤਾਂ ਕਹਿੰਦੇ ਨੇ ਲਿਆ ਕਟਾ ਚਲਾਣ, ਤੇਰੇ ਕੋਲੇ ਪ੍ਰਦੂਸ਼ਣ ਹੈ ਨਹੀਂ, ਬੀਮਾ ਹੈ ਨਹੀਂ। ਉਹ ਪਤਾ ਨਹੀਂ ਕਿੰਨੇ ਕੁ ਹਥਿਆਰ ਬਿਨਾਂ ਲਾਇਸੈਂਸੀ ਲਈ ਤੁਰੇ ਫਿਰਦੇ ਨੇ ਸੜਕਾਂ ਦੇ ਉੱਤੇ। ਇਹ ਬਿਨਾਂ ਸਿਆਸੀ ਸਰਪ੍ਰਸਤੀ ਤੋਂ, ਬਿਨਾਂ ਪੁਲਿਸ ਦੀ ਮਿਲੀ ਭੁਗਤ ਤੋਂ। ਠੀਕ ਹੈ, ਸਾਰੇ ਪੁਲਿਸ ਵਾਲੇ ਨਹੀਂ, ਲੇਕਿਨ ਕੁਛ ਏਜੰਸੀਆਂ ਕਿਤੇ ਨਾ ਕਿਤੇ ਬੈਕ ਦੇ ਉੱਤੇ ਹੋਣਗੀਆਂ ਜਿਸ ਮਸਲੇ ਦੀ ਡੂੰਘਾਈ ਦੇ ਨਾਲ ਜਾਂਚ ਹੋਵੇ। ਇੰਨਾ ਹੌਸਲਾ ਹੀ ਨਹੀਂ ਪੈਂਦਾ ਗਿੱਲ ਸਾਹਿਬ, ਇੰਨਾ ਹੌਸਲਾ, ਮਤਲਬ ਇਹਨਾਂ ਕੋਲੇ ਵਿਚਾਰਧਾਰਾ ਕੋਈ ਨਹੀਂ, ਵਿਚਾਰ ਕੋਈ ਨਹੀਂ ਹੈ, ਫਿਰ ਵੀ ਇੰਨਾ ਹੌਸਲਾ ਜਾਂ ਤਾਂ ਸਿਆਸੀ ਸਰਪ੍ਰਸਤੀ ਹੁੰਦੀ ਹੈ, ਥਾਪੀ ਹੁੰਦੀ ਹੈ। ਜਿੰਨੇ ਮਰਜ਼ੀ ਗੈਂਗਸਟਰਾਂ ਦੀ ਬੈਕਗਰਾਊਂਡ ਚੱਕ ਕੇ ਕੱਢ ਲਈਏ ਆਪਾਂ, ਕਿਸੇ ਨਾ ਕਿਸੇ ਸਿਆਸੀ ਲੀਡਰ ਦਾ ਜਿਹੜਾ ਹੱਥ ਹੁੰਦਾ ਜਾਂ ਕਿਸੇ ਪੁਲਿਸ ਆਫੀਸਰ ਦਾ ਹੱਥ ਹੁੰਦਾ, ਸੋ ਉਹ ਵਰਤਦੇ ਨੇ। ਸੋ ਸਿੱਧੂ ਮੂਸੇਵਾਲੇ ਦੇ ਫਾਦਰ ਦਾ ਵਾਕਈ ਦਰਦ ਜਿਹੜਾ ਗਿੱਲ ਸਾਹਿਬ ਉਹ ਝਲਕਦਾ ਹੈ। ਬਾਕੀ ਗੱਲ ਵੀ ਸੱਚੀ ਹੈ ਜਿਹੜੀ ਉਹ ਕਰਦਾ, ਕਹਿੰਦਾ ਪੈਰਲਲ ਸਰਕਾਰ ਚਲਾਈ ਜਾਂਦੇ ਨੇ ਗੈਂਗਸਟਰ। ਹੁਣ ਇਹ ਤੋਂ ਤਾਂ ਹੀ ਲੱਗਦਾ ਨਾ 6 ਸ਼ੂਟਰ ਆਪ ਮੰਨੀ ਹੈ ਪੁਲਿਸ ਕਿ 6 ਸੀਗੇ ਉਸ ਦਿਨ, ਔਰ 6 ਚੋਂ 3 ਫੜੇ ਨੇ ਅਜੇ ਤੱਕ। 29 ਮਈ ਦੀ ਘਟਨਾ ਹੈ ਗਿੱਲ ਸਾਹਿਬ, ਔਰ 6 ਚੋਂ 3 ਅਜੇ ਤੱਕ ਇੰਨੇ ਹਾਈ ਪ੍ਰੋਫਾਈਲ ਕੇਸ ਦੇ ਵਿੱਚ 3 ਹਜੇ ਤੱਕ ਫੜੇ ਹੀ ਨਹੀਂ ਗਏ, ਜਿਹੜੇ ਮੇਨ ਸ਼ਾਰਪ ਸ਼ੂਟਰ ਨੇ ਜਿਨ੍ਹਾਂ ਨੇ ਉਸ ਦਿਨ ਮਤਲਬ ਕਤਲੇਆਮ ਨੂੰ ਅੰਜਾਮ ਦਿੱਤਾ। ਦੂਸਰਾ ਇਹ ਕਿ ਪੰਜਾਬ ਪੁਲਿਸ ਅੱਡ ਪ੍ਰੈਸ ਕਾਨਫਰੰਸ ਕਰਦੀ ਹੈ, ਦਿੱਲੀ ਪੁਲਿਸ ਅੱਡ ਕਰਦੀ ਹੈ, ਦਿੱਲੀ ਵਾਲੇ ਇਹਨਾਂ ਤੋਂ ਵੱਧ ਕੇ ਇਹ ਇਸ ਰੂਪ ਦਾ ਘਟਨਾਕ੍ਰਮ ਜਿਹੜਾ ਚੱਲ ਰਿਹਾ। ਜਿਹੜੇ 3 ਸ਼ੂਟਰ ਫੜੇ ਵੀ ਨੇ ਉਹ ਦਿੱਲੀ ਪੁਲਿਸ ਦਾਅਵਾ ਕਰਦੀ ਹੈ ਵੀ ਅਸੀਂ ਫੜੇ ਨੇ। ਉਦੋਂ ਪਹਿਲਾਂ ਗਿੱਲ ਸਾਹਿਬ ਉਹ ਰਿਮਾਂਡ ਦੇ ਉੱਤੇ ਲੈਂਦੇ ਨੇ, ਉਹ ਰਿੜਕਦੇ ਨੇ, ਜਦੋਂ ਉਹ ਰਿੜਕ ਹਟਦੇ ਨੇ ਫਿਰ ਪੰਜਾਬ ਪੁਲਿਸ ਜਾਂਦੀ ਹੈ, ਇਹ ਰਿੜਕਦੇ ਨੇ। ਹੁਣ ਪਹਿਲਾਂ ਤਾਂ ਦਿੱਲੀ ਪੁਲਿਸ ਨੇ ਜਿਹੜੇ 2 ਸ਼ੂਟਰ ਨੇ, ਇੱਕ ਤਾਂ ਪ੍ਰਿਆਵਰਤ ਫੌਜੀ, ਕਸ਼ਿਸ਼, ਦੀਪਕ ਤੇ ਕੇਸ਼ਵ, ਇਹ 4 ਫੜੇ ਸੀ। 4 ਚੋਂ 2 ਸ਼ੂਟਰ ਸੀ, 2 ਸਹਿਯੋਗੀ ਸੀ। ਇਹ 4 ਨੂੰ ਪਹਿਲਾਂ ਦਿੱਲੀ ਪੁਲਿਸ ਨੇ ਰਿਮਾਂਡ ਦੇ ਉੱਤੇ ਰੱਖਿਆ। ਹੁਣ ਕੱਲ ਉੱਥੋਂ ਦਿੱਲੀ ਤੋਂ ਟ੍ਰਾਂਜ਼ਿਟ ਰਿਮਾਂਡ ਜਿਹੜਾ ਇਹਨਾਂ ਦਾ ਲੈ ਕੇ ਪੰਜਾਬ ਪੁਲਿਸ ਪੰਜਾਬ ਆ ਗਈ, ਮਾਨਸਾ ਦੀ ਕੋਰਟ 'ਚ ਪੇਸ਼ ਕੀਤਾ। ਉੱਥੋਂ 8 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਹੈ ਇਹਨਾਂ ਦਾ ਉਹ ਮਿਲ ਗਿਆ। ਦੂਜੇ ਪਾਸੇ ਜਿਹੜਾ ਲਾਰੈਂਸ ਬਿਸ਼ਨੋਈ ਹੈ, ਉਹ ਅੰਮ੍ਰਿਤਸਰ ਸਾਹਿਬ ਦੀ ਅਦਾਲਤ ਨੇ ਜਿਹੜਾ ਉਹਦਾ ਰਿਮਾਂਡ ਦਿੱਤਾ ਸੀਗਾ, ਔਰ ਉਹਦਾ ਰਿਮਾਂਡ ਕੱਲ੍ਹ ਨੂੰ ਪੂਰਾ ਹੋ ਰਿਹਾ। ਅੱਜ ਉਹਨੂੰ ਲੈ ਕੇ ਅੰਮ੍ਰਿਤਸਰ ਸਾਹਿਬ ਦੇ ਲਈ ਰਵਾਨਾ ਹੋ ਚੁੱਕੀਆਂ ਨੇ ਪੁਲਿਸ ਪਾਰਟੀਆਂ। ਇਹ ਵੀ ਹੋ ਸਕਦਾ ਅੱਜ ਰਾਤ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇ, ਇਹ ਵੀ ਹੋ ਸਕਦਾ ਸਵੇਰੇ ਕੋਰਟ 'ਚ ਪੇਸ਼ ਕੀਤਾ ਜਾਵੇ, ਕਿਉਂਕਿ ਮਾਨਸਾ ਦੀ ਕੋਰਟ ਦੇ ਵਿੱਚ ਜਦੋਂ ਉਹਨੂੰ ਪੇਸ਼ ਕੀਤਾ ਗਿਆ ਸੀ ਗਿੱਲ ਸਾਹਿਬ, ਇਹੋ ਜਿਹੇ ਵੇਲੇ ਜਦੋਂ ਆਪਾਂ ਗੱਲ ਕਰਦੇ ਹਾਂ ਉਦੋਂ ਜਾ ਕੇ ਅਦਾਲਤ 'ਚ ਪੇਸ਼ ਕੀਤਾ ਸੀਗਾ ਕਿ ਸਵੇਰੇ ਜਿਹੜਾ ਲਾ ਐਂਡ ਆਰਡਰ ਦਾ, ਸਿਕਿਉਰਿਟੀ ਦਾ ਮਸਲਾ ਗਾ ਜਿਹੜਾ ਉਹਦੇ ਕਰਕੇ। ਸੋ ਹੁਣ ਦੇਖਦੇ ਹਾਂ ਹੁਣ ਜਿਹੜੇ ਨਵੇਂ DGP ਨੇ ਜੀ ਬਣੇ, ਜਿਵੇਂ ਨਵਾਂ ਮਤਲਬ ਜਦੋਂ ਮਾਸਟਰ ਆਵੇ ਆ ਕੇ ਮਤਲਬ ਫਿਰ ਸਾਰੀ ਕਲਾਸ ਨੂੰ ਖੜੇ ਕਰਦਾ ਹੁੰਦਾ, ਤਾਂ ਨਵੇਂ DGP ਨੇ ਵੀ ਅੱਜ ਜਾ ਕੇ ਲਾਰੈਂਸ ਬਿਸ਼ਨੋਈ ਤੋਂ ਪੁੱਛਗਿੱਛ ਕੀਤੀ ਹੈ ਜੀ। ਅੱਛਾ, ਨਵੀਆਂ ਨਿਯੁਕਤੀਆਂ ਸਰਕਾਰ 'ਚ ਬਹੁਤ ਹੋਈਆਂ ਨੇ, ਮਸਾਂ ਕਈਆਂ ਦੇ ਨਾ ਮਸਾਂ ਠੂਠਾ ਟੁੱਟਿਆ ਕਈਆਂ ਦਾ। ਤਾਂ ਕਿਹੜੀਆਂ ਨਿਯੁਕਤੀਆਂ ਹੋਈਆਂ ਗਿੱਲ ਸਾਹਿਬ? ਦੇਖੋ, ਇੱਕ ਤਾਂ ਜਿਹੜਾ ਸਭ ਤੋਂ ਮੇਨ ਹੁੰਦਾ ਮੁੱਖ ਸਕੱਤਰ ਨਵਾਂ ਲਾ ਦਿੱਤਾ ਗਿਆ ਹੈਗਾ, ਚੀਫ ਸੈਕਟਰੀ ਜਿਹਨੂੰ ਕਹਿੰਦੇ ਆਪਾਂ। ਔਰ ਨਵਾਂ ਚੀਫ ਸੈਕਟਰੀ BK ਜੰਜੂਆ, ਵਿਜੇ ਕੁਮਾਰ ਜੰਜੂਆ, 1999 ਬੈਚ ਦਾ ਸੀਨੀਅਰ IAS ਅਫਸਰ ਹੈ, ਇਹਨੂੰ ਲਾ ਦਿੱਤਾ। ਇਦੋਂ ਪਹਿਲਾਂ ਅਨਿਰੁੱਧ ਤਿਵਾੜੀ ਸੀ। ਅਨਿਰੁੱਧ ਤਿਵਾੜੀ ਹੈ ਜਿਹੜਾ ਗਿੱਲ ਸਾਹਿਬ, ਇਹ ਮੁੱਖ ਸਕੱਤਰ ਸੀਗਾ, ਸੀਨੀਅਰ ਹੈ। ਇਹਨੂੰ ਤਾਂ ਹੁਣ ਉੱਥੋਂ ਭੇਜਤਾ ਵੀ ਚੱਲ ਤੁਸੀਂ ਤਾਂ ਜਿਹੜਾ ਮਹਾਤਮਾ ਗਾਂਧੀ ਇੰਸਟੀਚਿਊਟ ਆਫ ਪਬਲਿਕ ਰਿਲੇਸ਼ਨ ਉਹਦਾ ਜਿਹੜਾ ਐਡਮਿਨਿਸਟ੍ਰੇਟਿਵ ਡਾਇਰੈਕਟਰ ਜਿਹੜਾ ਉਹਨੂੰ ਲਾਤਾ ਵੀ ਚਲੋ ਜੀ ਤੁਸੀਂ ਤਾਂ ਆਪਦੀ ਰਹਿੰਦੀ ਜਿਹੜੀ ਨੌਕਰੀ ਆ ਉੱਥੇ ਪੂਰੀ ਕਰੋ। ਔਰ ਉਹਦੀ ਥਾਂ ਤੇ ਵਿਜੇ ਕੁਮਾਰ ਜੰਜੂਆ ਲਿਆਂਦਾ। ਵਿਜੇ ਕੁਮਾਰ ਜੰਜੂਆ ਤੋਂ ਪਹਿਲਾਂ ਜਿਹੜਾ ਮੁੱਖ ਸਕੱਤਰ ਰਹਿ ਚੁੱਕਿਆ ਜੇਲ੍ਹਾਂ ਦਾ, ਇਹ ਤੋਂ ਪਹਿਲਾਂ ਮੁੱਖ ਸਕੱਤਰ ਰਹਿ ਚੁੱਕਿਆ ਚੋਣਾਂ ਦਾ, ਲੇਕਿਨ ਹੁਣ ਮੁੱਖ ਸਕੱਤਰ ਹੈਗਾ ਜਿਹੜਾ ਉਹ ਪੰਜਾਬ ਦਾ, ਇਹਨੂੰ ਬਣਾ ਦਿੱਤਾ ਗਿਆ ਹੈਗਾ। ਇਸ ਤੋਂ ਇਲਾਵਾ ਇਕੱਠੇ ਹੀ 334 DSP ਰੈਂਕ ਦੇ ਅਫਸਰ ਬਦਲਤੇ ਜੀ, 334 ACP DSP ਅੱਜ ਇਕੱਠੇ ਹੀ ਬਦਲਤੇ। 3 IAS ਅਫਸਰਾਂ ਦੇ ਤਬਾਦਲੇ ਕਰਤੇ,
ਕੁਛ IPS ਅਫਸਰਾਂ ਦੇ ਤਬਾਦਲੇ ਵੀ ਕੀਤੇ ਨੇ। ਉਧਰ ਗਿੱਲ ਸਾਹਿਬ ਬਲਤੇਜ ਪੰਨੂ ਬਹੁਤ ਔਖਾ ਸੀਗਾ ਜੀ। ਬਲਤੇਜ ਪੰਨੂ ਪਿਛਲੇ ਦਿਨਾਂ ਤੋਂ ਜਦੋਂ ਸੋਸ਼ਲ ਮੀਡੀਆ ਤੇ ਲਿਖਦਾ ਹੈ ਤਾਂ ਸਰਕਾਰ ਦੇ ਪੱਖ 'ਚ ਹੀ ਲਿਖਦਾ, ਜੋ ਮਰਜ਼ੀ ਕਰਦੇ, ਨਹੀਂ ਚੁੱਪ ਕਰ ਜਾਂਦਾ। ਸੰਗਰੂਰ ਵਾਲੀ ਜਦੋਂ ਮਤਲਬ ਜਿੱਤ ਹੋਈ ਹੈ ਨਾ ਸੁਖਬੀਰ ਸਿੰਘ ਮਾਨ ਦੀ, ਮੈਂ ਦੇਖਿਆ ਵੀ ਅੱਜ ਦੇਖਦੇ ਆ ਪੰਨੂ ਸਾਹਿਬ ਕੀ ਲਿਖਦੇ, ਲਿਖਿਆ ਹੀ ਨਹੀਂ ਕੁਛ। ਔਰ ਜਦੋਂ ਵੀ ਲਿਖਣਾ ਜਿੱਦਾਂ ਦੀ ਸਰਕਾਰ ਬਣੀ ਹੈ ਸਰਕਾਰ ਦੇ ਪੱਖ 'ਚ, ਉਦੋਂ ਦਾ ਲੱਗਦਾ ਸੀ ਵੀ ਦੇਖਦੇ ਆ ਮਤਲਬ ਕਿਸ ਪਾਸੇ ਨੂੰ ਕਿੱਡੀ, ਕਿਉਂਕਿ ਪਹਿਲਾਂ ਰਾਜ ਸਭਾ ਵੇਲੇ ਵੀ ਲੱਗਦਾ ਸੀਗਾ ਵੀ ਕਿਤੇ ਨਾ ਕਿਤੇ ਗੁਣਾ ਇੱਧਰ ਨੂੰ ਨਾ ਪੈ ਜੇ, ਲੇਕਿਨ ਉੱਧਰ ਨੂੰ ਕਾਹਨੂੰ ਪਿਆ ਜੀ। ਹੁਣ ਤਾਂ ਉਹ ਮੁੱਖ ਮੰਤਰੀ ਪੰਜਾਬ ਦੇ ਦਫ਼ਤਰ ਦੇ ਵਿੱਚ ਡਾਇਰੈਕਟਰ ਮੀਡੀਆ ਰਿਲੇਸ਼ਨ ਦਾ ਉਹਦਾ ਜਿਹੜਾ ਉਹਨਾਂ ਨੇ ਸੰਭਾਲਿਆ। ਅੱਜ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਮੀਡੀਆ 'ਚ ਰਿਲੇਸ਼ਨ ਜਿਹੜਾ ਬਣਾਉਣ ਦੇ ਲਈ ਵਰਕ ਕਰਨਗੇ ਔਰ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ। ਪਰ ਸਵਾਲ ਗਿੱਲ ਸਾਹਿਬ ਹੁਣ ਇਹ ਖੜਾ ਹੋ ਗਿਆ ਵੀ ਜਿਹੜੀਆਂ ਗੱਲਾਂ ਕਰਦੇ ਸੀ ਨਾ ਉਹ ਮੇਚ ਨਹੀਂ, ਮੁੱਖ ਮੰਤਰੀ ਦੇ ਦਫ਼ਤਰ 'ਚ ਬਹਿ ਕੇ ਹੁਣ ਉਹ ਗੱਲਾਂ ਨਹੀਂ ਹੋਣੀਆਂ। ਜਿਹੜਾ ਚਿੱਟੇ ਵਿਰੁੱਧ ਕਾਲਾ ਹਫ਼ਤਾ ਮਨਾਉਣਾ, ਹੁਣ ਚਿੱਟੇ ਨਾਲ ਤਾਂ ਅੱਜ ਵੀ ਮੌਤਾਂ ਹੋਈਆਂ ਨੇ। ਸਾਡੇ ਬਰਨਾਲੇ ਮੁੰਡੇ ਦੀ ਮੌਤ ਹੋਈ ਹੈ ਚਿੱਟੇ ਦੇ ਨਾਲ, ਓਵਰਡੋਜ਼ ਦੇ ਨਾਲ। ਚਿੱਟੇ ਨਾਲ ਹਰ ਰੋਜ਼ ਮੌਤਾਂ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ 'ਚ ਹੋ ਰਹੀਆਂ ਨੇ। ਤਾਂ ਕੀ ਅਸੀਂ ਜਿਹੜਾ ਉਦੋਂ ਚਿੱਟੇ ਵਿਰੁੱਧ ਕਾਲਾ ਹਫ਼ਤਾ ਮਨਾਇਆ ਸੀ, ਉਹ ਮਸਲੇ ਹੱਲ ਹੋ ਗਏ? ਕੀ ਮੱਤੇ ਵਾਲਾ ਦਾ ਜੰਗਲ ਦਾ ਮਸਲਾ ਹੱਲ ਹੋ ਗਿਆ? ਕਿਤੇ ਨਾ ਕਿਤੇ ਗਿੱਲ ਸਾਹਿਬ ਦੇਖੋ ਪੱਤਰਕਾਰਾਂ ਨੂੰ ਨਿਰਪੱਖ ਰਹਿਣਾ ਚਾਹੀਦਾ ਹੈ ਜੀ। ਬਿਲਕੁਲ ਜੀ। ਪਹਿਲਾਂ ਅਮਰਿੰਦਰ ਦੀ ਚੇਲੀ ਚਾਪਟੀ ਵੀ ਬੜੀ ਹੋਈ ਹੈ, ਅਬਰਾਏ ਹੋਣੀ ਅਤੇ ਇੱਕ ਗੋਪਾਲ ਕ੍ਰਿਸ਼ਨ ਸਿੰਘ ਹੋਣੀ ਹੁੰਦੇ ਸੀ DC, ਉਹਨਾਂ ਦੇ ਨਾਲ ਇੱਕ ਸਕੂਲ ਦੀ ਗੱਲਬਾਤ ਜੀ ਚੱਲੀ ਸੀ ਵੀ ਸਕੂਲ ਖੋਲ੍ਹਣਾ ਅਤੇ ਇਹ ਹੋਣਾ। ਸੋ ਇਹ ਵਫਾਦਾਰੀਆਂ ਬਦਲਦੀਆਂ ਰਹਿੰਦੀਆਂ ਨੇ ਜੀ, ਸਮੇਂ ਦੀ ਗੱਲ ਹੈ। ਸਮਾਂ ਪਾ ਕੇ ਚੀਜ਼ਾਂ ਨੰਗੀਆਂ ਹੋ ਜਾਂਦੀਆਂ ਨੇ। ਭਰਤਿੰਦਰ ਚਾਲ ਵੀ ਮੀਡੀਆ ਸਲਾਹਕਾਰ ਹੀ ਸੀ, ਮੁੜ ਕੇ ਭਰਤਿੰਦਰ ਚਾਲ ਸਕੂਟਰ 'ਤੇ ਜਾਂਦਾ ਲੋਕਾਂ ਨੇ ਦੇਖਿਆ, ਅਦਾਲਤ ਸਮਾਂ ਸਮਰੱਥ ਹੋ ਜਾਂਦਾ, ਕਈ ਵਾਰ ਖਿਆਲ ਰੱਖਣ ਦੀ ਲੋੜ ਹੈ। ਅੱਛਾ, ਇੱਕ ਇਹ ਦੱਸਿਓ ਕਿ ਵੀ ਖੇਮ ਕਰਨ ਦੇ ਵਿੱਚ ਚੱਲਦੀ ਕਾਰ ਦੇ ਵਿੱਚ ਗੋਲੀ ਮਾਰ ਲਈ ਜੀ ਆਪ, ਜਾਂ ਡਰਾਈਵਰ ਨੇ ਮਾਰ ਲਈ, ਜਾਂ ਬਾਹਰੋਂ ਮਾਰ ਲਈ, ਕਿਹਨੇ ਮਾਰਤੀ? ਗਿੱਲ ਸਾਹਿਬ ਦੇਖੋ ਇਹ ਚੱਲਦੀ ਕਾਰ ਦੇ ਵਿੱਚ ਬਾਹਰੋਂ ਗੋਲੀ ਮਾਰੀ ਜਿਹੜੀ ਉਹ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਤਰਨਤਾਰਨ ਜ਼ਿਲ੍ਹੇ ਦੇ ਕਸਬਾ ਖੇਮ ਕਰਨ ਦੇ ਨੇੜੇ ਇੱਕ ਕਾਰ ਚਾਲਕ ਨੂੰ ਜਿਹੜਾ ਚਲਦੀ ਕਾਰ 'ਚ ਗੋਲੀ ਮਾਰ ਕੇ ਕਤਲ ਕਰਨ ਦੀ ਗੱਲ ਸਾਹਮਣੇ ਆਈ ਆ। ਵਾਰਦਾਤ ਨੂੰ ਅੰਜਾਮ ਦੇ ਕੇ ਕਾਤਲ ਮੌਕੇ ਤੋਂ ਫਰਾਰ ਵੀ ਹੋ ਗਏ। ਔਰ ਜਿਹੜੇ ਮੁੰਡੇ ਦੀ ਮੌਤ ਹੋਈ ਆ ਉਹਦਾ ਨਾਂ ਗਾ ਜਿਹੜਾ ਸ਼ੇਰ ਮਸੀਹ ਵਾਸੀ ਖੇਮ ਕਰਨ ਹੈਗਾ ਗਾ। ਇਹ ਕਾਰ ਡਰਾਈਵਰ ਦੇ ਵਜੋਂ ਕੰਮ ਕਰਦਾ ਸੀ ਗਿੱਲ ਸਾਹਿਬ, ਕਿਰਾਇਆ ਲਾ ਕੇ ਆਇਆ ਸੀਗਾ ਔਰ ਖੇਮ ਕਰਨ ਤੋਂ 6 ਕਿਲੋਮੀਟਰ ਦੂਰ ਟਾਹਲੀ ਮੋੜ ਨੇੜੇ ਜਿਹੜਾ ਇਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਅਜੇ ਤੱਕ ਪਤਾ ਨਹੀਂ ਲੱਗਿਆ ਕਿ ਕੀ ਕਾਰਨ ਹੈ, ਕਿਉਂ ਮਾਰੀਆਂ ਗਈਆਂ, ਕਿਵੇਂ ਇਹਦੀ ਮੌਤ ਹੋਈ ਹੈ। ਜਾਂਚ ਦੇ ਵਿੱਚ ਹੀ ਪਤਾ ਲੱਗੂ ਗਿੱਲ ਸਾਹਿਬ ਸਾਰੇ ਮਸਲੇ ਦਾ। ਲੇਕਿਨ ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਨਾ ਗਿੱਲ ਸਾਹਿਬ, ਇਹ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਅੱਜ ਮੋਗੇ 'ਚ ਵੀ ਗੋਲੀਬਾਰੀ ਹੋਈ ਆ 2 ਧਿਰਾਂ ਦੇ ਵਿੱਚ, ਤੇ ਅਬੋਹਰ ਏਰੀਏ ਦੇ ਵਿੱਚ ਵੀ ਲੜਾਈ ਹੋਈ ਆ ਆਪਸ ਦੇ ਵਿੱਚ 2 ਗੁੱਟਾਂ ਦੇ ਵਿੱਚ। ਘਟਨਾਵਾਂ ਇਹ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਲਾ ਐਂਡ ਆਰਡਰ ਦਾ ਮਸਲਾ ਗਾ ਜਿਹੜਾ ਪੰਜਾਬ ਦਾ ਪਿਛਲੇ ਕਈ ਸਾਲਾਂ ਤੋਂ ਖਰਾਬ ਨਜ਼ਰ ਆ ਰਿਹਾ ਹੈ। ਪੰਜਾਬ ਅੱਜ ਇੱਕ ਬਹੁਤ ਵੱਡੀ ਤਰਾਸਦੀ ਦਾ ਸਾਹਮਣਾ ਕਰਦਾ ਨਜ਼ਰ ਆ ਰਿਹਾ ਹੈ ਜੀ ਗਿੱਲ ਸਾਹਿਬ। ਬਾਈਬਲ ਕਾਂਡ ਦੀ ਅਪਡੇਟ ਕੀ ਹੈ ਜੀ? ਸਮੇਤ ਸੈਣੀ ਤੇ ਉਮਰਾ ਨੰਗਲ ਨੂੰ ਹਾਈ ਕੋਰਟ ਨੇ ਰਾਹਤ ਦਿੱਤੀ, ਤੇ ਉਹ ਕਾਹਦੇ ਲਈ ਹਾਈ ਕੋਰਟ ਗਏ ਨੇ ਜੀ? ਗਿੱਲ ਸਾਹਿਬ ਇਹ ਨਾ ਬਾਈਬਲ ਕਲਾਂ ਗੋਲੀਕਾਂਡ ਦੀ ਪੜਤਾਲ ਰਿਪੋਰਟ ਆ ਜਿਹੜੀ, ਉਹਨੂੰ ਚੁਣੌਤੀ ਦੇਣ ਵਾਲੀਆਂ 4 ਪਟੀਸ਼ਨਾਂ ਹਾਈ ਕੋਰਟ 'ਚ ਗਈਆਂ ਸੀ ਔਰ 4 ਪਟੀਸ਼ਨਾਂ ਦਾ ਨਿਪਟਾਰਾ ਕਰਦਿਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਿਹੜਾ ਸਾਬਕਾ DGP ਸਮੇਤ ਸੈਣੀ ਔਰ IG ਜਿਹੜੇ ਪਰਮਰਾਜ ਸਿੰਘ ਉਮਰਾ ਨੰਗਲ, 2 ਹੋਰ ਨੇ ਜਿਹੜੇ 4 ਜਣਿਆਂ ਨੇ ਪਾਈਆਂ ਸੀ ਅਰਜ਼ੀਆਂ, ਉਹਨਾਂ ਨੂੰ ਹੁਕਮ ਦਿੱਤੇ ਆ ਵੀ ਉਹ ਆਪਦੀ ਵੀ ਜਿਹੜੀ ਜੋ ਵੀ ਗੱਲ ਕਰਨੀ ਚਾਹੁੰਦੇ ਨੇ ਉਹ ਹਾਈ ਕੋਰਟ ਕਿਉਂ ਕਰਨੀ ਚਾਹੁੰਦੇ ਨੇ। ਫਰੀਦਕੋਟ ਅਦਾਲਤ ਦੇ ਵਿੱਚ ਮੁਕੱਦਮਾ ਚੱਲ ਰਿਹਾ, ਉੱਥੇ ਜਾਓ, ਦੋਸ਼ਾਇਦ ਹੋਣ ਸਮੇਂ ਜਿਹੜਾ ਬਹਿਸ ਦੇ ਵਿੱਚ ਇਹਦੀ ਜਾਣਕਾਰੀ ਦਿਓ ਜੋ ਤੁਸੀਂ ਦੇਣੀ ਚਾਹੁੰਦੇ ਹੋ। ਯਾਨੀ ਕਿ ਹਾਈ ਕੋਰਟ ਦੇ ਵਿੱਚੋਂ ਇਹਨਾਂ ਨੂੰ ਕੋਈ ਬਹੁਤੀ ਵੱਡੀ ਰਾਹਤ ਜਿਹੜੀ ਇਹ ਲੈਣੀ ਚਾਹੁੰਦੇ ਸੀ ਉਹ ਮਿਲੀ ਨਹੀਂ। ਔਰ ਹਾਈ ਕੋਰਟ ਦੇ ਜਸਟਿਸ ਰਾਜ ਮੋਹਨ ਸਿੰਘ ਨੇ ਜਿਹੜਾ 28 ਪੰਨਿਆਂ ਦਾ ਫੈਸਲਾ ਲਿਖਿਆ ਔਰ ਬਾਈਬਲ ਕਲਾਂ ਗੋਲੀ ਕਾਂਡ ਦੀ ਪੜਤਾਲ ਕਰ ਰਹੀ ਜਾਂਚ ਟੀਮ ਨੂੰ ਪੇਸ਼ ਦਿੱਤੇ ਆ ਕਿ ਉਹ ਇਹ ਰਿਪੋਰਟ ਆ ਜਿਹੜੀ ਫਰੀਦਕੋਟ ਅਦਾਲਤ 'ਚ ਪੇਸ਼ ਕਰੇ ਔਰ ਅਦਾਲਤ ਨੇ ਜਿਹੜਾ ਕੋਟਕਪੂਰਾ ਗੋਲੀਕਾਂਡ ਦੀ ਪੜਤਾਲ ਕਰ ਰਹੇ ਜਿਹੜਾ ਗਿੱਲ ਸਾਹਿਬ ਪੂਰੇ ਦਾ ਪੂਰਾ ਮਸਲਾ ਗਾ ਉਹ ਉਸੇ ਰੂਪ ਦੇ ਵਿੱਚ ਰੱਖੇ ਉੱਥੇ ਅਦਾਲਤ ਦੇ ਵਿੱਚ। ਔਰ ਇਹਨਾਂ ਨੂੰ ਕਿਹਾ ਵੀ ਤੁਸੀਂ ਜਾ ਕੇ ਆਪਦੀ ਜੋ ਵੀ ਤੁਹਾਡੀ ਗੱਲ ਹੈਗੀ ਉੱਥੇ ਜਾ ਕੇ ਰੱਖੋ। ADGP LK ਯਾਦਵ ਨੂੰ ਨਿਰਦੇਸ਼ ਦਿੱਤੇ ਨੇ ਸਾਰੀ ਪੜਤਾਲੀਆ ਰਿਪੋਰਟ ਆ ਜਿਹੜੀ ਤੁਰੰਤ ਅਦਾਲਤ ਦੇ ਵਿੱਚ ਪੇਸ਼ ਕਰੋ। ਸੋ ਦੇਖਦੇ ਹਾਂ ਜੀ ਹੁਣ ਫਰੀਦਕੋਟ ਦੀ ਅਦਾਲਤ ਦੇ ਵਿੱਚ ਕਿਸ ਤਰ੍ਹਾਂ ਦਾ ਮਸਲਾ ਜਿਹੜਾ ਆਉਂਦਾ ਆਉਣ ਵਾਲੇ ਦਿਨਾਂ 'ਚ ਜੀ। ਅੱਛਾ ਜੀ, ਕਾਲੀ ਦੇਵੀ ਪੋਸਟਰ ਦਾ ਬੜਾ ਰੌਲਾ ਪਿਆ, ਇਹਦੇ ਬਾਰੇ ਦੱਸੋ ਜੀ, ਕੀ ਆ ਕਾਲੀ ਦੇਵੀ ਪੋਸਟਰ? ਇਹ ਜੀ ਗਿੱਲ ਸਾਹਿਬ ਇਹਦਾ ਬਹੁਤ ਚਰਚਾ ਚੱਲ ਪਿਆ ਜੀ।
ਗਿੱਲ ਸਾਹਿਬ ਇਹ ਨਾ ਅਸਲ ਦੇ ਵਿੱਚ ਇੱਕ ਤਾਮਿਲ ਦੀ ਡਾਕੂਮੈਂਟਰੀ ਫਿਲਮ ਮੇਕਰ ਹੈ ਲੀਨਾ ਮਨੀ ਮੇਕਲਾਈ। ਉਹਨੇ ਗਿੱਲ ਸਾਹਿਬ ਇੱਕ ਡਾਕੂਮੈਂਟਰੀ ਫਿਲਮ ਆ ਜਿਹੜੀ ਉਹ ਬਣਾਈ ਆ, ਉਹਦਾ ਪੋਸਟਰ ਰਿਲੀਜ਼ ਕੀਤਾ ਹੈ। ਫਿਲਮ ਦਾ ਨਾਂ ਰੱਖਿਆ ਉਹਨੇ ਕਾਲੀ। ਔਰ ਗਿੱਲ ਸਾਹਿਬ ਜਿਹੜਾ ਉਹਨੇ ਪੋਸਟਰ ਰਿਲੀਜ਼ ਕਰਿਆ ਨਾ, ਉਹਦੇ 'ਚ ਇੱਕ ਔਰਤ ਹਿੰਦੂ ਦੇਵੀ ਦੇ ਲਿਬਾਸ ਦੇ ਵਿੱਚ ਉਹਦੇ ਹੱਥ 'ਚ ਸਿਗਰਟ ਫੜੀ ਹੋਈ ਹੈ। ਔਰ ਇਸ ਤਰੀਕੇ ਦੇ ਮਤਲਬ ਜਿਹੜਾ ਪੋਸਟਰ ਆ ਉਹਦਾ ਹੈਗਾ ਗਾ। ਉਦੋਂ ਬਾਅਦ ਗਿੱਲ ਸਾਹਿਬ ਪੂਰੇ ਭਾਰਤ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਜਿਹੜਾ ਰੌਲਾ ਖੜਾ ਹੋ ਗਿਆ। ਤਾਮਿਲ ਦੀ ਇਹ ਕਵਿਤਰੀ ਹੈ, ਡਾਕੂਮੈਂਟਰੀ ਫਿਲਮ ਮੇਕਰ ਹੈ ਔਰ ਡਾਇਰੈਕਟਰ ਵਜੋਂ ਕੰਮ ਕਰਦੀ ਹੈ। ਅੱਜ ਕੱਲ੍ਹ ਤਾਂ ਇਹ ਕੈਨੇਡਾ ਦੇ ਵਿੱਚ ਹੈ। ਔਰ ਗਿੱਲ ਸਾਹਿਬ ਇਹਦੇ ਤੇ ਹੁਣ ਇਹ ਕੈਨੇਡਾ 'ਚ ਆਪਦੀਆਂ ਸਫਾਈਆਂ ਦੇ ਰਹੀ ਆ। ਉਂਝ ਟਵਿੱਟਰ ਦੇ ਉੱਤੇ ਗਿੱਲ ਸਾਹਿਬ ਅਰੈਸਟ ਲੀਨਾ ਜਿਹੜਾ ਇੱਕ ਟਰੈਂਡਿੰਗ ਸ਼ੁਰੂ ਹੋਈ, ਉਹ ਅਜੇ ਵੀ ਟਰੈਂਡਿੰਗ ਦੇ ਵਿੱਚ ਹੈ। ਔਰ ਭਾਰਤ ਦੇ ਵਿੱਚ ਮਤਲਬ ਕੁਝ ਹੀ ਘੰਟਿਆਂ ਦੇ ਵਿੱਚ ਇਹ ਪੂਰੀ ਟਰੈਂਡਿੰਗ ਹੋਣ ਲੱਗ ਗਈ। ਉੱਧਰੋਂ ਗਿੱਲ ਸਾਹਿਬ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਟਵੀਟ ਕੀਤਾ। ਉਹਨਾਂ ਨੇ ਕਿਹਾ ਕਿ ਫਿਲਮ ਦੇ ਉੱਤੇ ਪਾਬੰਦੀ ਲਾਈ ਜਾਣੀ ਚਾਹੀਦੀ ਆ। ਸਾਰੇ ਹਿੰਦੂਆਂ ਦੀਆਂ ਭਾਵਨਾਵਾਂ ਦਾ ਸਨਮਾਨ ਆ ਜਿਹੜਾ ਉਹ ਹੋਣਾ ਚਾਹੀਦਾ। ਦੂਜੇ ਪਾਸੇ ਇਹ ਜਿਹੜੀ ਲੀਨਾ ਇਹ ਕਹਿੰਦੀ ਵੀ ਕਾਲੀ ਇੱਕ ਜੀਵੰਤ ਮੁੱਢ ਕਦੀਮੀ ਔਰਤ ਹੈ ਜਿਹਦੇ ਕੋਲ ਥਾਹ ਸ਼ਕਤੀ ਹੈ। ਕਹਿੰਦੀ ਮੈਂ ਇੱਦਾਂ ਦੀ ਮਤਲਬ ਇੱਕ ਡਾਕੂਮੈਂਟਰੀ ਜਿਹੜੀ ਉਹ ਬਣਾਈ ਹੈਗੀ। ਸੋ ਦੇਖੋ ਇਹ ਮਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਵਾਲੇ ਪਾਸੇ ਨੂੰ ਜਿਹੜਾ ਵੱਧਦਾ ਗਾ। ਵੈਸੇ ਭਾਵਨਾਵਾਂ ਦਾ ਖਿਆਲ ਤਾਂ ਰੱਖਿਆ ਹੀ ਜਾਣਾ ਚਾਹੀਦਾ ਜੀ ਜਦੋਂ ਕੋਈ ਫਿਲਮ ਬਣਾਉਂਦੇ ਆ, ਕੁਛ ਹੋਰ ਕਰਦੇ ਆ ਜੀ। ਬੈਂਸ ਭਰਾਵਾਂ ਦੇ ਕੇਸ 'ਚ ਕੀ ਗੱਲ ਬਣੀ, ਪੇਸ਼ ਹੋਏ ਜਾਂ ਜਿਹੜਾ ਤੀਜਾ ਭਰਾ ਫੜਿਆ ਹੋਇਆ ਹਾਲੇ? ਗਿੱਲ ਸਾਹਿਬ ਉਹਦਾ ਤਾਂ 2 ਦਿਨ ਦਾ ਹੋਰ ਰਿਮਾਂਡ ਲੈ ਲਿਆ ਪੁਲਿਸ ਨੇ, ਕਿਉਂਕਿ ਜਿਹੜਾ ਮੇਨ ਅਕਿਊਜ਼ਡ ਆ ਸਿਮਰਜੀਤ ਬੈਂਸ ਉਹ ਅਜੇ ਤੱਕ ਕੋਰਟ 'ਚ ਪੇਸ਼ ਨਹੀਂ ਹੋਇਆ। ਔਰ ਕਰਮਜੀਤ ਬੈਂਸ ਜਿਹੜਾ ਦਾ ਭਰਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ, 2 ਦਿਨ ਪਹਿਲਾਂ ਉਹਦਾ ਪੁਲਿਸ ਰਿਮਾਂਡ ਲਿਆ ਸੀ। ਅੱਜ ਫੇਰ ਉਹਨੂੰ ਕੋਰਟ 'ਚ ਪੇਸ਼ ਕੀਤਾ ਗਿਆ। 2 ਦਿਨ ਦਾ ਪੁਲਿਸ ਰਿਮਾਂਡ ਪੁਲਿਸ ਨੇ ਉਹਦਾ ਹੋਰ ਲੈ ਲਿਆ। ਅੱਜ ਸਵੇਰ ਤੋਂ ਗਿੱਲ ਸਾਹਿਬ ਇਹ ਗੱਲ ਚੱਲਦੀ ਸੀ ਵੀ ਕੱਲ੍ਹ ਇਹਦਾ PA ਵੀ ਗ੍ਰਿਫਤਾਰ ਕਰ ਲਿਆ ਕਿ ਕਿਸੇ ਵੀ ਸਮੇਂ ਸਿਮਰਜੀਤ ਬੈਂਸ ਹੈਗਾ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਹੋ ਸਕਦਾ। ਪੁਲਿਸ ਨੇ ਸਾਰਾ ਦਿਨ ਗਿੱਲ ਸਾਹਿਬ ਇਸ ਗੱਲ ਦੇ ਉੱਤੇ ਲਾਇਆ ਕਿ ਕੋਰਟ ਦੇ ਵਿੱਚ ਪੇਸ਼ ਹੋਣ ਤੋਂ ਪਹਿਲਾਂ, ਕਿਉਂਕਿ ਜਦੋਂ ਕੋਈ ਭਗੌੜਾ ਵਿਅਕਤੀ ਹੁੰਦਾ ਉਹ ਆਪਣੇ ਆਪ ਨੂੰ ਅਦਾਲਤ ਦੇ ਵਿੱਚ ਲਿਜਾ ਕੇ ਪੇਸ਼ ਕਰਦਾ ਜਦੋਂ ਉਹਨੇ ਪੇਸ਼ ਹੋਣਾ ਹੁੰਦਾ। ਪਰ ਪੁਲਿਸ ਦਾ ਜ਼ੋਰ ਇਸ ਗੱਲ ਦੇ ਉੱਤੇ ਲੱਗਿਆ ਹੁੰਦਾ ਕਿ ਕੋਰਟ 'ਚ ਪੇਸ਼ ਹੋਣ ਤੋਂ ਪਹਿਲਾਂ ਉਹਨੂੰ ਗ੍ਰਿਫਤਾਰ ਕਰ ਲਓ, ਕਿਉਂਕਿ ਦੋਨਾਂ ਚੀਜ਼ਾਂ 'ਚ ਬਹੁਤ ਵੱਡਾ ਡਿਫਰੈਂਸ ਰਹਿੰਦਾ ਗਾ। ਕੱਲ੍ਹ ਨੂੰ ਅਦਾਲਤੀ ਪ੍ਰਕਿਰਿਆ ਦੇ ਵਿੱਚ, ਕੇਸ ਦੇ ਵਿੱਚ, ਗਵਾਹੀਆਂ ਦੇ ਸਮੇਂ, ਕੇਸ ਨੂੰ ਪ੍ਰੂਵ ਕਰਨ ਸਮੇਂ। ਔਰ ਪੁਲਿਸ ਨੇ ਸਾਰਾ ਦਿਨ ਅੱਜ ਗਿੱਲ ਸਾਹਿਬ ਇਸ ਗੱਲ ਦੇ ਉੱਤੇ ਲਾਇਆ ਕਿਉਂਕਿ ਸਿਮਰਜੀਤ ਬੈਂਸ ਦੇ ਜੇ ਭਰਾ ਨੇ ਵੀ ਕਿਹਾ ਸੀ ਬਲਵਿੰਦਰ ਬੈਂਸ ਨੇ ਕਿ ਸਿਮਰਜੀਤ ਬੈਂਸ ਅੱਜ ਪੇਸ਼ ਹੋ ਸਕਦਾ ਕੋਰਟ ਦੇ ਵਿੱਚ, ਲੇਕਿਨ ਸ਼ਾਮ ਤੱਕ ਪੇਸ਼ ਨਹੀਂ ਹੋਇਆ ਜੀ ਉਹ। ਔਰ ਕੱਲ੍ਹ ਦੇ ਉੱਤੇ ਗਈ ਗੱਲ ਹੁਣ ਦੇਖਦੇ ਹਾਂ। ਲੇਕਿਨ ਜਿੰਨਾ ਮਤਲਬ ਪੁਲਿਸ ਦਾ ਵੀ ਸਕੰਜਾ ਹੁਣ ਟਾਈਟ ਹੋ ਰਿਹਾ ਕਿਉਂਕਿ 4 ਮਹੀਨੇ ਹੋ ਗਏ ਭਗੌੜੇ ਹੋਇਆਂ ਇਹਨੂੰ। ਔਰ ਕਿਸੇ ਸਮੇਂ ਗਿੱਲ ਸਾਹਿਬ ਇਹਨਾਂ ਦੀ ਵੀ ਤੂਤੀ ਬੋਲਦੀ ਸੀ। ਇਹ ਸਮਾਂ ਸਮਰੱਥ ਹੈ ਲੁਧਿਆਣੇ ਏਰੀਏ ਦੇ ਵਿੱਚ ਜੀ ਗਿੱਲ ਸਾਹਿਬ। ਅੱਛਾ, ਫੋਟੋਆਂ ਜਿਹੜੀਆਂ ਅਮਰਿੰਦਰ ਸਿੰਘ ਦੀਆਂ ਉਹ ਬੜੀਆਂ ਦੇਖ ਕੇ ਹੋ ਰਹੇ ਕਿਵੇਂ ਬੰਦਾ ਘਾਊ ਮਾਊ ਜਿਹਾ ਹੁੰਦਾ ਕਿਉਂਕਿ ਪਜਾਮੀ ਅਤੇ ਉੱਪਰ ਸ਼ੇਰਵਾਨੀ। ਹੁਣ ਜੂੜਾ ਵਿੱਚੋਂ ਮਾੜਾ ਜਿਹਾ ਦਿਖਦਾ ਅਤੇ ਨੀਲਾ ਪਟਕਾ ਬੰਨਿਆ ਜਿਵੇਂ ਭਗਵੰਤ ਮਾਨ ਦੀ ਸਕੂਲ ਵਾਲੀ ਪੁਰਾਣੀ ਫਿਲਮ ਹੁੰਦੀ ਸੀ ਜਿਹਦੇ 'ਚ ਬੀਨੂ ਢਿੱਲੋਂ ਦੇ ਅਤੇ ਭਗਵੰਤ ਮਾਨ ਨੇ ਜੂੜਾ ਕੀਤਾ ਹੁੰਦਾ ਸੀ। ਆਪਰੇਸ਼ਨ ਕਾਹਦਾ ਕਰਾਇਆ? ਲੱਕ ਦਾ ਕਰਾਇਆ? ਜੀ ਗਿੱਲ ਸਾਹਿਬ, ਲੱਕ ਦਾ ਜਿਹੜਾ ਆਪਰੇਸ਼ਨ ਕਰਾਇਆ ਗਾ, ਕਰਾਇਆ ਵੀ ਲੰਡਨ 'ਚ ਹੈ। ਹੁਣ ਇਹਦੇ ਤੇ ਸਵਾਲ ਇਹ ਵੀ ਉੱਠਦਾ ਵੀ ਆਪ ਤਾਂ ਕੰਡਾ ਵਜੇ ਤੇ ਵਿਦੇਸ਼ ਭੱਜ ਲੈਂਦੇ ਨੇ ਇਹ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਚੀਫ ਮਿਨਿਸਟਰ ਰਿਹਾ ਗਾ, ਕਿੰਨੇ ਉਸ ਕਾਰਜਕਾਲ ਦੇ ਦੌਰਾਨ ਹਸਪਤਾਲ ਬਣਾਏ ਹੋਣਗੇ, ਕਿੰਨੇ ਡਾਕਟਰ ਭਰਤੀ ਕੀਤੇ ਹੋਣਗੇ, ਕਿੰਨੀਆਂ ਬਿਲਡਿੰਗਾਂ ਬਣਾਈਆਂ ਹੋਣਗੀਆਂ। ਤਾਂ ਪੰਜਾਬ ਦੇ ਵਿੱਚ ਇਲਾਜ ਕਰਾਉਣਾ ਬਣਦਾ ਸੀਗਾ। ਪਿਛਲੇ ਮਹੀਨੇ ਪ੍ਰਕਾਸ਼ ਸਿੰਘ ਬਾਦਲ ਬਿਮਾਰ ਹੋਏ, ਉਹਨਾਂ ਨੂੰ ਪੰਜਾਬ ਦਾ ਕੋਈ ਸਰਕਾਰੀ ਹਸਪਤਾਲ ਚੰਗਾ ਨਹੀਂ ਲੱਗਿਆ। ਜਾ ਕੇ ਮੋਹਾਲੀ ਦਾ ਇੱਕ ਬਹੁਤ ਗਿੱਲ ਸਾਹਿਬ ਮਹਿੰਗਾ ਹਸਪਤਾਲ ਆਮ ਲੋਕਾਂ ਦੇ ਹਿਸਾਬ ਦੇ ਨਾਲ, ਉਹਦੇ 'ਚ ਜਾ ਕੇ ਦਾਖਲ ਹੋ ਗਏ। ਕਿਉਂਕਿ ਨਾ ਤਾਂ ਬਿੱਲ ਪ੍ਰਕਾਸ਼ ਸਿੰਘ ਬਾਦਲ ਨੇ ਘਰੋਂ ਦੇਣਾ, ਨਾ ਕੈਪਟਨ ਅਮਰਿੰਦਰ ਨੇ ਘਰੋਂ ਦੇਣਾ। ਬਿੱਲ ਦੇਣਾ ਗਾ ਨਵੇਂ ਹੁਣ ਸਰਕਾਰ ਨੇ, ਵਿੱਤ ਵਿਭਾਗ ਨੇ। ਇਹਨਾਂ ਤਾਂ ਸਾਰੇ ਬਿੱਲ ਉੱਥੋਂ ਬਣਾ ਕੇ ਲਿਆਉਣੇ ਨੇ ਵੀ ਭਰ ਦਿਓ ਜੀ ਬਿੱਲ। ਪਹਿਲਾਂ ਹੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਕਰੋੜਾਂ ਦਾ ਜਿਹੜਾ ਬਿੱਲ ਪਰਿਵਾਰਕ ਮੈਂਬਰਾਂ ਦਾ ਵੀ ਵਿਦੇਸ਼ ਦੇ ਇਲਾਜ ਦਾ ਉਹ ਦਿੱਤਾ ਸਰਕਾਰ ਨੇ। ਤਾਂ ਹੁਣ ਕੈਪਟਨ ਅਮਰਿੰਦਰ ਸਿੰਘ ਦੀਆਂ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ, ਉਹਨਾਂ ਤਸਵੀਰਾਂ ਦੇ ਵਿੱਚੋਂ ਇਹੀ ਹੈਗਾ ਕਿ ਲੰਡਨ ਦੇ ਵਿੱਚ ਉਹਨਾਂ ਨੇ ਆਪਦਾ ਇਲਾਜ ਆ ਜਿਹੜਾ ਕਰਾਇਆ ਗਾ। ਪਰ ਗਿੱਲ ਸਾਹਿਬ ਇੱਕ ਚਰਚਾ ਜਿਹੜੀ ਇਹ ਚੱਲ ਰਹੀ ਆ ਕਿ ਚਲੋ ਰਾਸ਼ਟਰਪਤੀ ਦੇ ਉੱਤੇ ਤਾਂ ਨਹੀਂ ਉਹਨਾਂ ਦੇ ਉੱਤੇ ਮੋਹਰ ਲੱਗੀ ਕਿ ਉਪ ਰਾਸ਼ਟਰਪਤੀ ਦੀ ਹੁਣ ਚੋਣ ਹੋਣ ਜਾ ਰਹੀ ਹੈ ਅਗਸਤ 'ਚ। ਆਉਣ ਵਾਲੇ ਦਿਨਾਂ 'ਚ ਨਾਮਜ਼ਦਗੀਆਂ ਫਾਈਲ ਹੋਣੀਆਂ ਨੇ, ਉਹਦੇ 'ਚ ਕੈਪਟਨ ਅਮਰਿੰਦਰ ਸਿੰਘ ਦੇ ਨਾਂ ਦੀ ਚਰਚਾ ਚੱਲਦੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਇਸ ਪਾਸੇ ਨੂੰ ਸੋਚ ਰਹੀ ਹੈ। ਇੱਕ ਤਾਂ ਸਾਬਕਾ ਫੌਜੀ ਅਫਸਰ ਹੈ ਜੀ,
ਇਸ ਪਾਸੇ ਨੂੰ ਵੀ। ਦੂਜਾ ਇਹ ਕਿ ਕਾਂਗਰਸ ਦਾ ਪੰਜਾਬ 'ਚ ਜਿਹੜਾ ਭੋਗ ਪਾਉਣ ਵਾਲਾ ਕੰਮ ਆ ਉਹ ਸਭ ਤੋਂ ਪਹਿਲਾਂ ਕੈਪਟਨ ਅਮਰਿੰਦਰ ਨੇ ਕੀਤਾ। ਉਹਨਾਂ ਦਾ ਸਲੋਗਨ ਹੈ ਕਾਂਗਰਸ ਮੁਕਤ ਭਾਰਤ। ਜੀ ਗਿੱਲ ਸਾਹਿਬ ਧੰਨਵਾਦ ਬਹੁਤ ਬਹੁਤ। ਅਤੇ ਕੱਲ੍ਹ ਨੂੰ ਫੇਰ ਸਵੇਰੇ ਜਿਹੜੀ 10:20 'ਤੇ ਆਪਣੀ ਗੱਲਬਾਤ ਹੋਏਗੀ। ਧੰਨਵਾਦ ਬਹੁਤ ਬਹੁਤ। ਅਤੇ ਕੋਸ਼ਿਸ਼ ਹੋਰ ਕਰਾਂਗਾ ਕੱਲ੍ਹ ਨੂੰ 3-4 ਮਿੰਟ ਹੋਰ ਐਡ ਕਰਨ ਦੇ। ਸਮਾਂ ਪੂਰਾ ਹੋ ਜਾਂਦਾ ਖਬਰਾਂ ਤੋਂ ਪਹਿਲਾਂ, ਅਤੇ ਪਰ ਕੱਲ੍ਹ ਨੂੰ 2-3 ਮਿੰਟ ਹੋਰ ਐਡ ਕਰਾਂਗੇ, 1-2 ਗੱਲਾਂ ਹੋਰ ਕਰਿਆ ਕਰਾਂਗੇ। ਧੰਨਵਾਦ। ਸ਼ੁਕਰੀਆ ਗਿੱਲ ਸਾਹਿਬ ਤੁਹਾਡਾ, ਅਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਦੇਸ਼ ਪੰਜਾਬ ਦੇ ਝਰੋਖੇ 'ਚੋਂ ਜਾਂ ਗੱਲਬਾਤ, ਉਸ ਤੋਂ ਬਾਅਦ ਤੁਹਾਡਾ ਕੋਈ ਕਮੈਂਟ 604-204-0600 ਇਸ ਨੰਬਰ 'ਤੇ ਗੱਲਬਾਤ ਕਰ ਸਕਦੇ ਹੋ। ਬਾਹਰ ਦੀਆਂ ਜਿਹੜੀਆਂ ਅੰਤਰਰਾਸ਼ਟਰੀ ਖਬਰਾਂ ਨੇ, ਸ਼੍ਰੀਲੰਕਾ ਦੇ ਹਾਲਾਤ ਬੜੇ ਮਾੜੇ ਨੇ। ਤੇਲ ਜਿਹੜਾ ਗੈਸ ਖਤਮ ਹੋ ਗਈ, ਭਾਰਤ ਭੇਜ ਰਿਹਾ, ਅਤੇ ਮਿੰਨਤਾਂ ਕਰ ਰਹੇ ਨੇ ਸ਼੍ਰੀਲੰਕਨ ਜਿਹੜੇ ਬਾਹਰ ਨੇ ਬਈ ਪੈਸੇ ਜਿਹੜੇ ਨੇ, ਡਾਲਰ ਨੇ ਜਿਹੜੇ, ਫੋਰਨ ਕਰੰਸੀ ਭੇਜੋ। ਰਣੀਲ ਵਿਕਰਮ ਸਿੰਘੇ ਜਿਹੜਾ ਪ੍ਰਧਾਨ ਮੰਤਰੀ ਬਣਿਆ, ਕਹਿੰਦਾ ਮੈਂ ਇਸ ਨੂੰ ਪੈਰਾਂ 'ਤੇ ਲੈ ਆਊਂਗਾ ਦੇਸ਼ ਨੂੰ। ਇੰਨਾ ਗੁੱਸਾ ਲੋਕਾਂ ਦੇ ਵਿੱਚ। ਰਾਜਪਾਕਸੇ ਭਰਾਵਾਂ ਨੇ ਜਦ ਤਿੰਨੇ ਹੀ ਵੱਡੇ ਅਹੁਦੇ, ਆਪ ਪ੍ਰਧਾਨ ਮੰਤਰੀ, ਆਪ ਰਾਸ਼ਟਰਪਤੀ, ਆਪ ਫਾਈਨਾਂਸ ਮਿਨਿਸਟਰ, ਸਾਰਾ ਕੁਛ ਘੇਰ ਲਿਆ, ਲੋਕ ਹਟ ਗਏ, ਬਾਹਰੋਂ ਭੇਜਣੋਂ ਹਟ ਗਏ। ਬਹੁਤ ਵੱਡੀ ਕਮਿਊਨਿਟੀ ਹੈ ਸ਼੍ਰੀਲੰਕਨ ਜਿਹੜੇ ਨੇ ontario ਦੇ ਵਿੱਚ, ਖਾਸ ਤੌਰ 'ਤੇ ਜ਼ਿਆਦਾਤਰ ਲੋਕ ਤਾਮਿਲ ਨੇ, ਅਤੇ ਆਪਣੀ ਆਜ਼ਾਦੀ ਦੀ ਉਹ ਗੱਲ ਬੜੀ ਕਰਦੇ ਰਹੇ ਨੇ। ਸੋ ਇਹ ਜਿਹੜਾ ਸ਼੍ਰੀਲੰਕਾ ਹਰ ਰੋਜ਼ ਦੀ ਦਿਹਾੜੀ ਦੇ ਨਾਲ ਉਹ ਜਿਉ ਰਿਹਾ। ਪਤਾ ਨਹੀਂ ਜਿਹੜੀ ਹੈ ਗੱਲ ਬਣਨੀ ਹੈ ਜਾਂ ਨਹੀਂ ਬਣਨੀ। ਦੇਸ਼ ਦੇ ਕ੍ਰਾਈਸਿਸ ਐਡੇ ਜ਼ਿਆਦਾ ਹੋ ਗਏ। ਫੋਰਨ ਕਰੰਸੀ ਆਉਣੋਂ ਹਟ ਗਈ। ਫੋਰਨ ਕਰੰਸੀ ਤੋਂ ਬਾਅਦ ਉਹਦੇ ਅਗੇਂਸਟ ਜਿਹੜੇ ਦੁਨੀਆ ਦੇ ਵੱਡੇ ਵਿੱਤੀ ਅਦਾਰੇ ਨੇ, ਉਹਨਾਂ ਨੇ ਹੱਥ ਖਿੱਚ ਲਿਆ। ਉਹ ਤਾਂ ਜਦੇ ਹੀ ਪੈਸਾ ਦਿੰਦੇ ਨੇ, ਵਿਆਜ 'ਤੇ ਪੈਸਾ ਹੈ, ਚਾਹੇ ਉਹ ਵੱਡੀਆਂ ਦੁਨੀਆ ਦੀਆਂ ਫਰਮਾਂ ਹੋਣ ਜਾਂ ਵੱਡੀਆਂ ਸੰਸਥਾਵਾਂ ਹੋਣ। ਪੈਸਾ ਜਿਹੜਾ ਧੇਲਾ ਹੈ ਉਹ ਤਾਂ ਮੋੜਨਾ ਹੀ ਪੈਣਾ, ਜੇ ਨਹੀਂ ਤਾਂ ਨਹੀਂ। ਸੋ ਇਹ ਸ਼੍ਰੀਲੰਕਾ ਦਾ ਹਾਲ ਹੈ। ਅਰਾਜਕਤਾ ਜਿਹੜੀ, ਹਾਲਾਂਕਿ ਅੱਧੇ ਤੋਂ ਵੱਧ ਦੇਸ਼ ਚੀਨ ਨੂੰ ਵੇਚੀ ਬੈਠੇ ਨੇ। ਬਹੁਤ ਵੱਡਾ, ਬਹੁਤ ਇੱਕ ਪੋਰਟ ਦੇ ਨਾਲ ਇੱਕ ਸ਼ਹਿਰ ਜਿਹ 'ਚ ਚੀਨ ਦੇ ਲੋਕ ਰਹਿ ਰਹੇ ਨੇ। ਸੋ ਇਹ ਬਸ 1948 ਤੋਂ ਬਾਅਦ ਪਹਿਲੀ ਵਾਰ ਦਾ ਇਹ ਮੌਕਾ ਹੈ ਜਦ ਦੇਸ਼ ਇਹਨਾਂ ਹਾਲਾਤਾਂ 'ਚੋਂ, ਕਾਰਨ ਰਾਜਨੀਤਿਕ ਜਿਨ੍ਹਾਂ ਨੇ ਦੇਸ਼ ਚਲਾਉਣਾ ਹੈ, ਜਦ ਉਹ ਮਾੜੀ 'ਤੇ ਆ ਜਾਂਦੇ ਨੇ, ਫਿਰ ਦੇਸ਼ ਦਾ ਕੁਛ ਨਹੀਂ ਬਣਦਾ। ਜਦ ਉਹਨਾਂ ਦੇ ਡਿਸੀਜ਼ਨ ਗਲਤ ਹੋਣ ਲੱਗ ਜਾਂਦੇ ਨੇ, ਅਤੇ ਫਿਰ ਚਲਾਉਣ ਵਾਲੇ ਉਹੀ ਨੇ। ਉਸ ਕਾਨੂੰਨ ਦੀ ਜਗ੍ਹਾ 'ਤੇ ਬੈਠ ਕੇ ਉਹਨਾਂ ਨੇ ਦੇਸ਼, ਸਟੇਟਸਮੈਨਸ਼ਿਪ ਬੜੀ ਔਖੀ ਹੈ। ਰਾਜਨੀਤੀ ਕਰਨੀ ਸੌਖੀ ਹੈ, ਪਰ ਮੋਹਰੀ ਬਣ ਕੇ ਚੀਜ਼ਾਂ ਬਦਲਣ ਦੀ ਗੱਲ। ਪਿਛਲੇ ਦਿਨੀਂ ਰਿਪਬਲਿਕਨ ਜਿਹੜੀ ਕਾਂਗਰਸ ਦੇ ਵਿੱਚ ਲਿਜ਼ ਚੈਨੀ ਹੋਣੀ ਬੈਠੇ, ਜਿਹੜੀ ਡਿਕ ਚੈਨੀ ਦੀ ਧੀ ਹੈ, ਉਸਨੇ ਆਪਣੀ ਪਾਰਟੀ ਦੇ ਵਿੱਚ ਉਹਨੇ ਕਿਹਾ ਵੀ ਸਾਡੀ ਆਜ਼ਾਦੀ ਖੂਹ 'ਚ ਪਾਤੀ ਇਸ ਰਾਸ਼ਟਰਪਤੀ ਨੇ। ਹੁਣ ਲਿਜ਼ ਚੈਨੀ ਵਾਈਮਿੰਗ ਦੇ ਵਿੱਚ ਹੈ, ਉੱਥੇ ਭਾਈਚਾਰਾ ਜਿੰਨਾ ਕੁ ਵਸਦਾ, ਜਿਸ ਤਰ੍ਹਾਂ ਉਹ ਖੜ੍ਹੀ ਹੈ ਮਨੁੱਖੀ ਹੱਕਾਂ ਲਈ, ਧਾਰਮਿਕ ਆਜ਼ਾਦੀ ਲਈ ਅਤੇ ਸੱਚ ਦੇ ਲਈ, ਉਹਦੇ ਲਈ ਰਿਪਬਲਿਕਨ ਉਹਦੇ ਅਗੇਂਸਟ ਹੋ ਗਏ, ਜਿੰਨੇ ਟਰੰਪ ਦੇ ਚੇਲੇ ਬਾਲਕ ਨੇ। ਸੋ ਇਹ ਸਮਾਂ ਹੁੰਦਾ ਜਦ ਜਿਹੜਾ ਰੀਅਲ ਸਟੇਟਸਮੈਨ ਹੋਵੇ ਉਹਦੀ ਮਦਦ ਕਰਨ ਦਾ। ਲਿਜ਼ ਚੈਨੀ ਉਸ ਦਾ ਨਾਂ ਹੈ। ਵਾਈਮਿੰਗ ਦੇ ਵਿੱਚ ਆਪਣੀ ਕਮਿਊਨਿਟੀ ਕਾਫੀ ਰਹਿੰਦੀ ਹੈ। ਖਿਆਲ ਰੱਖਣ ਦੀ ਲੋੜ ਹੈ, ਜਿੱਥੇ ਲੋੜ ਹੋਵੇ ਹੱਕ ਸੱਚ ਦੀ ਗੱਲ ਕਰਨ ਦੀ, ਚਾਹੇ 2 ਵੋਟਾਂ ਹੋਣ, 10 ਹੋਣ, 20 ਹੋਣ, 200 ਹੋਵੇ, ਇਹ ਨਹੀਂ ਆਪਣਾ ਜਿਹੜਾ ਹਿੱਸਾ ਪਾਉਣ ਦੀ ਗੱਲ ਹੁੰਦੀ। ਜਿਹੜੀ ਮੈਂ ਗੱਲਬਾਤ ਕਰਨੀ ਚਾਹੁੰਦਾ ਹੈ ਉਹ ਇਹ ਹੈ, ਜਿਹਦੇ ਵਿੱਚ ਗੈਸਟ ਵੀ ਮੇਰੇ ਨਾਲ ਸ਼ਾਮਲ ਹੋਣਗੇ। ਉਹ ਇਹ ਹੈ ਕਿ 100 ਦੇ ਕਰੀਬ ਸਿਕਿਉਰਿਟੀ ਗਾਰਡ ਜਿਹੜੇ ਸਿਟੀ ਆਫ ਟੋਰਾਂਟੋ ਦੇ ਵਿੱਚ ਦਸਤਾਰਧਾਰੀ ਸਾਬਤ ਸੂਰਤ ਜਿਹੜੇ ਸਿਕਿਉਰਿਟੀ ਗਾਰਡ ਸੀ, ਉਹਨਾਂ ਨੂੰ ਸਡਨ
ਉਹ ਕਿਤੇ ਅੱਜ ਦੇ ਥੋੜ੍ਹਾ ਕੰਮ ਕਰਦੇ ਆ ਉੱਥੇ। ਅਤੇ ਲੰਘ ਗਿਆ ਜਿਹੜਾ ਹੁਣ ਵੱਡਾ ਜਿਹੜਾ 19 ਅਤੇ 20 ਅਤੇ 21 ਦਾ ਸਮਾਂ ਜਿਹੜਾ ਕਰੋਨਾ ਵਾਇਰਸ 'ਚੋਂ ਲੰਘਿਆ ਅਤੇ ਸਿਕਿਉਰਿਟੀ ਗਾਰਡ ਕੰਮ ਕਰਦੇ ਰਹੇ। ਹੁਣ ਸਡਨ ਕਹਿੰਦੇ ਕਿਉਂਕਿ ਘਤਿੱਤ ਹੈ, ਇਹ ਸਦਾ ਹੀ ਘਤਿੱਤ ਹੁੰਦੀ ਹੈ, ਕਿਤੋਂ ਸ਼ੁਰੂ ਹੁੰਦੀ ਹੈ। ਅਖੇ ਜੀ N95 ਮਾਸਕ ਆ ਜਿਹੜਾ ਹੈ ਉਹ ਤੁਹਾਡੀ ਦਾੜੀ ਦੇ ਨਾਲ ਫਿੱਟ ਨਹੀਂ ਆਉਂਦਾ, ਅਤੇ ਸਿਕਿਉਰਿਟੀ ਗਾਰਡ 100 ਦੇ ਕਰੀਬ ਕੱਢ ਦਿੱਤੇ। ਪਰ ਇਸ 'ਤੇ ਰਾਜਨੀਤਿਕ ਜਿਹੜੇ ਲੋਕ ਨੇ, ਜਦ ਇਹੋ ਜਿਹਾ ਕੋਈ ਸੰਵੇਦਨਸ਼ੀਲ ਮਸਲਾ ਆਉਂਦਾ, ਚਾਹੇ ਸੈਕੂਲਰ ਲਾਅ ਦੀ ਗੱਲ, ਬਹੁਤ ਰਾਜਨੀਤਿਕ ਬੰਦੇ ਆਉਂਦੇ ਆ, ਕਈ ਵਾਰ ਉਹਨਾਂ ਨੂੰ ਪੁੱਛਿਆ ਅਤੇ ਉਹ ਪੈਰ ਨੱਪ ਜਾਂਦੇ ਆ। ਇਹਦੇ 'ਤੇ ਮੈਂਬਰ ਪਾਰਲੀਮੈਂਟ ਪੀਅਰ ਪੋਲੀਐਵ ਨੇ ਇੱਕ ਟਵੀਟ ਕੀਤਾ, ਜਿਹੜਾ ਟਵੀਟ ਵਾਇਰਲ ਹੋ ਗਿਆ, ਜਿਹਦੇ 'ਚ ਉਹਨਾਂ ਨੇ ਇਹ ਗੱਲ ਕੀਤੀ ਵੀ ਮੈਂ ਇਹ ਸਿੱਖ ਜਿੰਨੇ ਸਿਕਿਉਰਿਟੀ ਗਾਰਡ ਨੇ ਉਹਨਾਂ ਦੇ ਨਾਲ ਖੜ੍ਹਦਾ, ਉਹਨਾਂ ਨਾਲ ਧੱਕਾ ਹੋਇਆ, ਉਹਨਾਂ ਨੂੰ ਛੇਤੀ ਤੋਂ ਛੇਤੀ ਰੀਇਨਸਟੇਟ ਕੀਤਾ ਜਾਵੇ, ਅਤੇ ਉਹਨਾਂ ਦੀ ਜਿਹੜੀ ਉਹਨਾਂ ਨੇ ਤਨਖਾਹ ਲੂਜ਼ ਕੀਤੀ ਹੈ ਉਹ ਉਹਨਾਂ ਨੂੰ ਦਿੱਤੀ ਜਾਵੇ, ਅਤੇ ਇਹ ਗੇਟਕੀਪਰ ਜਿਹੜੇ ਸ਼ਰਾਰਤ ਕਰਦੇ ਹੈ ਉਹ ਜਿਹੜੇ ਇਹਦੇ ਲਈ ਅਕਾਊਂਟੇਬਲ ਹੋਣ। ਉਹ ਕਹਿੰਦੇ ਇਹ ਹਾਸੋਹੀਣ ਹੈ ਕਿ ਜੇ ਦਾੜੀ ਹੈ ਅਤੇ ਦਾੜੀ ਕਿਤੇ ਵੀ ਕੁਛ ਇਹੋ ਜਿਹਾ ਨਹੀਂ ਕਰਦੀ ਜਿੱਥੇ ਸੇਫਟੀ ਦੀ ਮੁਸ਼ਕਿਲ ਹੋਵੇ, ਅਤੇ ਸਿਕਿਉਰਿਟੀ ਜੋਬ ਉਹ ਸਿਕਿਉਰਿਟੀ ਗਾਰਡ ਨਾ ਕਰ ਸਕਦਾ ਹੋਵੇ। ਅਤੇ ਇਹ ਕੁਝ ਨਾ ਕੁਝ ਚੱਲਦਾ ਰਹਿੰਦਾ। ਇਹਦਾ ਪੱਕਾ ਜਿਹੜਾ ਬਾਨਣੂ ਜਿਹੜਾ ਹੈ ਉਹ ਬੰਨ੍ਹਣਾ ਪੈਣਾ ਕਿ ਇਹ ਗੱਲ ਜਦ ਹਵਾ ਚੱਲਣ ਲੱਗਦੀ ਹੈ ਤਾਂ ਇਹ ਇਕੱਠੀ ਹੋ ਜਾਂਦੀ ਹੈ ਅੱਗੇ ਤੋਂ ਅੱਗੇ। ਸੋ ਇਹ ਵਿਸ਼ਾ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਵੀ ਇਹ ਜਿਹੜਾ ਮੁੱਦੇ ਨੇ ਇਸ ਦੇਸ਼ ਦੇ ਵਿੱਚ, ਜਿਹੜੀ ਮਜ਼ਹਬੀ ਆਜ਼ਾਦੀ ਹੈ ਕਿਸੇ ਨੂੰ ਵੀ, ਕਿਸੇ ਵੀ ਧਰਮ ਦਾ, ਉਹ ਇਕੱਲੀ ਸਿੱਖਾਂ ਦੀ ਨਹੀਂ ਮੈਂ ਗੱਲ ਕਰਦਾ, ਅਤੇ ਇਸ ਦੇ ਖਿਲਾਫ ਜਿਹੜਾ ਸੈਕੂਲਰ ਲਾਅ ਕਿਬੈਕ ਦੇ ਵਿੱਚ ਹੋਇਆ ਪਾਸ, ਅਤੇ ਉਹਦਾ ਕੀ ਪਤਾ ਕਦੋਂ ਹਵਾ ਕਦ ਕਿੱਧਰ ਨੂੰ ਵਗਣ ਲੱਗ ਜਾਵੇ। ਇਹਦੇ 'ਤੇ ਖਾਸ ਤੌਰ 'ਤੇ ਜਿਹੜੇ ਵਿਜ਼ੀਬਲ ਕਮਿਊਨਿਟੀਜ਼ ਨੇ, ਜਿਨ੍ਹਾਂ ਤੋਂ ਪਤਾ ਲੱਗਦਾ ਕਿ ਇਹ ਫਲਾਣੇ ਨੇ, ਉਹਨਾਂ ਨੂੰ ਤਾਂ ਖਾਸ ਤੌਰ 'ਤੇ ਨੀਤੀ ਘਾੜਿਆਂ ਨੂੰ, ਇਹ ਕਾਨੂੰਨ ਬਣਾਉਣ ਵਾਲਿਆਂ ਨੂੰ ਬੋਲਣਾ ਚਾਹੀਦਾ। ਪਰ ਸਮਝ ਨਹੀਂ ਆਉਂਦੀ ਵੀ ਅਸੀਂ ਚੁੱਪ ਕਿਉਂ ਕਰ ਜਾਂਦੇ ਹਾਂ ਜਾਂ ਬੋਲਣ ਨਹੀਂ ਦਿੱਤਾ ਜਾਂਦਾ ਸਾਨੂੰ। ਇਹ ਵਿਸ਼ੇ 'ਤੇ ਮੈਂ ਗੱਲਬਾਤ ਕਰਨ ਲਈ ਉਡੀਕ ਰਿਹਾ ਕਿ ਮਿਸਟਰ ਪੋਲੀਐਵ ਗੱਲਬਾਤ ਕਰਨਗੇ, ਅਤੇ ਉਹਨਾਂ ਤੋਂ ਮੈਂ ਹੋਰ ਵੀ ਕਈ ਵਿਸ਼ਿਆਂ 'ਤੇ ਗੱਲ ਕਰਨੀ ਚਾਹੁੰਦਾ। ਮੈਂ ਹੁਣੇ ਵਾਪਸ ਆਉਣਾ। ਧਾਰਮਿਕ ਆਜ਼ਾਦੀ ਦੀ ਜਿਹੜੀ ਗੱਲ ਹੈ ਉਸ 'ਤੇ ਮੈਂ ਤੁਹਾਡੇ ਨਾਲ ਸਾਂਝ ਪਾਉਣੀ ਚਾਹੁੰਦਾ ਸੀ ਕਿ ਚਾਹੇ ਅੱਜ CBC ਨੇ ਖਬਰਾਂ ਦਿੱਤੀਆਂ ਨੇ ਕਿ ਸਿਟੀ ਆਫ ਟੋਰਾਂਟੋ ਇਸ 'ਤੇ ਕੰਮ ਕਰ ਰਹੀ ਹੈ ਕਿ ਅਸੀਂ ਇਹਨਾਂ ਨੂੰ ਰੀਇਨਸਟੇਟ ਕਰਾਂਗੇ, ਪਰ ਮੇਰੇ ਕਹਿਣ ਦਾ ਹੀ ਮਤਲਬ ਇਹ ਜੋ ਕਿ ਦੇਖਿਆ ਜਾਂਦਾ ਹੈ ਕੁਝ ਨਾ ਕੁਝ ਜਦ ਉੱਥੇ ਉਹ ਕੰਮ ਕਰ ਰਹੇ ਨੇ, ਇੱਕ ਦੋ ਨਹੀਂ, ਨਵੇਂ ਨਹੀਂ, ਸਾਲਾਂ ਦੇ ਕੰਮ ਕਰ ਰਹੇ ਨੇ ਉਹਨਾਂ ਦੇ ਸ਼ੈਲਟਰਾਂ ਦੇ ਵਿੱਚ, ਸਿਟੀ ਦੀਆਂ ਸਾਈਟਸ ਦੇ ਉੱਪਰ, ਸਿਟੀ ਆਫ ਟੋਰਾਂਟੋ ਦੇ ਅਲੱਗ-ਅਲੱਗ। ਇਹਦੇ ਵਿੱਚ ਹੋ ਸਕਦਾ ਹੈ ਸਿਕਿਉਰਿਟੀ ਕੰਪਨੀਆਂ ਦਾ ਵੀ ਆਪਸ ਵਿੱਚ ਰਾਈਵਲੀ ਹੋਵੇ ਵੀ ਚੱਲ ਆਹ ਕਰ ਦਿਓ, ਕਢਾ ਦਿਓ ਅਤੇ ਨਵੇਂ ਲੈ ਆਓ। ਪਰਮ ਧਾਲੀਵਾਲ ਜੀ, ਕੀ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਵੀਰ ਜੀ। ਜੀ ਸਤਿ ਸ਼੍ਰੀ ਅਕਾਲ। ਵੈਸੇ ਬੜੀ ਸ਼ਰਮ ਦੀ ਗੱਲ ਆ, ਸਾਡੇ ਚੁਣੇ ਗਏ ਨੁਮਾਇੰਦੇ ਜਿਹੜੇ ਉਹ ਸਾਡੇ ਹੱਕਾਂ ਲਈ ਬੋਲਦੇ ਨਹੀਂ, ਗੋਰੇ ਬੋਲਦੇ ਆ ਹਲੇ। ਤੇ ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਅਸੀਂ ਕੈਨੇਡਾ 'ਚ ਤਾਂ ਆ ਗਏ ਆ, ਪਰ ਸਾਡੀ ਸੋਚ ਆ ਜਿਹੜੀ ਉਹ ਪੰਜਾਬੀ ਸਟਾਈਲ ਹੀ ਆ। ਅਸੀਂ ਵੋਟਾਂ ਉਸੇ ਹਿਸਾਬ ਨਾਲ ਹੀ ਪਾਉਣੀਆਂ ਨੇ, ਜਾਂ ਸਮੋਸਿਆਂ ਲਈ ਪਾ ਦੇਣੀ ਆ, ਜਾਂ ਕਿਸੇ ਨੇ ਕਹਿ ਦੇਣਾ ਮੈਂ ਤੇਰਾ ਫਲਾਨਾ ਕੰਮ ਕਰ ਦੂੰ, ਜਾਂ ਚਿੱਠੀ ਦੇ ਦੂੰ, ਜਾਂ ਵਿਆਹਾਂ ਭੋਗਾਂ ਤੇ ਆ ਜੂੰ। ਤੇ ਸਰਕਾਰਾਂ ਨੂੰ ਵੀ ਪਤਾ ਵੀ ਸਾਡੇ ਦੋਨੇ ਹੱਥੀ ਲੱਡੂ ਆ, ਵੀ ਪੰਜਾਬੀ ਨੂੰ ਪੰਜਾਬੀਆਂ 'ਚੋਂ ਖੜਾ ਕਰੋ, ਪੰਜਾਬੀਆਂ ਨੇ ਉਹਨੂੰ ਹੀ ਵੋਟ ਪਾਉਣੀ ਆ। ਇੱਕ ਤਾਂ ਆਪਣੀ ਸੀਟ ਨਿਕਲੇ ਹੋਣੀ ਆ, ਦੂਜੀ ਫੰਡਿੰਗ ਕੋਈ ਨਹੀਂ ਦੇਣੀ ਪੈਣੀ। ਸ਼ਰਮ ਦੀ ਗੱਲ ਹੈ ਇਹ, ਸਾਡੇ ਲਈ ਬਹੁਤ ਜ਼ਿਆਦਾ ਸ਼ਰਮ ਦੀ ਗੱਲ ਹੈ ਵੀ ਸਾਡੇ ਲਈ ਗੋਰੇ ਬੋਲਦੇ ਆ ਤੇ ਪੰਜਾਬੀ MP ਸਾਡੇ ਜਾਂ MLA ਕੋਈ ਨਹੀਂ ਬੋਲਦਾ ਜੀ। ਧੰਨਵਾਦ ਜੀ। ਥੈਂਕ ਯੂ। ਪ੍ਰਭਜੋਤਪਾਲ ਸਿੰਘ ਜੀ,
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਭਾਈ ਸਾਹਿਬ, ਜਿਹੜੇ ਹੁਣ ਆਹ ਤੁਸੀਂ ਧਾਰਮਿਕ ਆਜ਼ਾਦੀ ਦੀ ਗੱਲ ਕੀਤੀ ਆ, ਤੇ 2-4 ਦਿਨ ਹੀ ਹੋਏ ਆ ਮੈਂ ਗੱਲ ਕੀਤੀ ਸੀ ਪ੍ਰਭਜੋਤ ਸਿੰਘ ਦੀ, ਜਿਹੜੇ ਇੱਥੇ ਅਲਬਰਟਾ 'ਚ ਹੈਗੇ ਆ, ਤੇ ਮੈਂ ਉਹ 'ਚ ਗੱਲ ਕੀਤੀ ਸੀ। ਉਹ ਜਦੋਂ ਹੈਲਮਟ ਐਗਜ਼ੈਂਪਸ਼ਨ ਮੰਗੀ ਨਾ ਤਾਂ ਉਹ ਹੱਸਿਆ ਸੀ, ਤੇ ਉਹਦਾ ਮਤਲਬ ਮੈਨੂੰ ਬਾਅਦ 'ਚ ਅਨੁਭਵ ਹੋਇਆ ਸੀ ਕਿ ਸਾਨੂੰ ਹਰ ਇੱਕ ਹੱਕ ਮੰਗਣਾ ਪੈਂਦਾ, ਸਾਨੂੰ ਕਹਿਣਾ ਪੈਂਦਾ ਵੀ ਆਹ ਵੀ ਮੈਨੂੰ ਚਾਹੀਦਾ, ਆਹ ਵੀ ਮੈਨੂੰ ਚਾਹੀਦਾ, ਜਦ ਕਿ ਜਿਹੜੀਆਂ ਸਰਕਾਰਾਂ ਹੈਗੀਆਂ ਆ, ਜੇ ਉਹਨਾਂ ਦੇ ਵਿੱਚ ਨੁਮਾਇੰਦਗੀ ਉਹ ਸਾਡੇ ਹੱਕਾਂ ਦੀ ਤਰਜਮਾਨੀ ਕਰਦੇ ਹੋਣ, ਤੇ ਸਾਨੂੰ ਇਹੋ ਜਿਹੀਆਂ ਗੱਲਾਂ ਕਰਨ ਦੀ ਲੋੜ ਨਹੀਂ, ਤੇ ਉਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਆ। ਫਰਜ਼ ਕਰੋ ਤੁਸੀਂ ਉੱਥੇ ਬੈਠੇ ਹੈਗੇ ਆ ਤਾਂ ਤੁਹਾਨੂੰ ਇਹ ਦੱਸਣ ਦੀ ਲੋੜ ਨਹੀਂ ਕਿ ਦਾੜੀ ਕਾਹਤੇ ਰੱਖਣੀ ਆ, ਤੁਹਾਨੂੰ ਇਹ ਦੱਸਣ ਦੀ ਲੋੜ ਨਹੀਂ ਦਸਤਾਰ ਕਾਹਤੇ ਪਹਿਨਣੀ ਆ। ਤੇ ਹੁਣ ਮੈਨੂੰ ਉਹ ਜਦੋਂ ਕਿ ਜੇ ਸਾਡਾ ਆਪਣਾ ਰਾਜ ਹੋਵੇ, ਜਿੱਥੇ ਸਾਨੂੰ ਕਿਸੇ ਦੀ ਅਧੀਨਗੀ ਨਾ ਹੋਵੇ, ਤੇ ਉੱਥੇ ਤੇ ਇਹੋ ਗੱਲਾਂ ਆਪਣੇ ਆਪ ਹੋਣਗੀਆਂ। ਹੁਣ ਹੈ ਤਾਂ ਸਾਡੇ ਵਰਗੇ ਬਹੁਤ ਬੈਠੇ ਆ ਉੱਥੇ, ਆਪੋਜੀਸ਼ਨ ਪਾਰਟੀ ਦਾ ਲੀਡਰ ਵੀ ਬੈਠਾ ਜਿਹੜਾ ਕਹਿੰਦਾ ਵੀ ਮੇਰੇ ਤੋਂ ਬਿਨਾਂ ਸਰਕਾਰ ਨਹੀਂ ਚੱਲਦੀ, ਤਾਂ ਮੈਂ ਉਹਨੂੰ ਆਪਣੇ ਤੇ ਜਾ ਕੇ ਨਾ ਸਾਰੇ ਅਧਿਕਾਰ ਦਿੱਤੇ ਉਹ ਹੈਗੇ ਆ ਵੀ ਜੋ ਮਰਜ਼ੀ ਕਰ, ਗੱਲ ਹੀ ਕੋਈ ਨਹੀਂ, ਤੇ ਸਿਰਫ ਜਦੋਂ ਲੋੜ ਪਈ ਉਦੋਂ ਤੈਨੂੰ ਮੈਂ ਹਾਕ ਮਾਰੂੰਗਾ। ਅੱਜ ਉਹ ਹਾਕ ਕਿੱਥੇ ਗਏ? ਬਾਕੀ ਜਿਹੜੇ ਹੈਗੇ ਆ ਸਾਡੇ ਉਹ ਡਿਫੈਂਸ ਮਿਨਿਸਟਰ ਵੀ ਰਹਿ ਚੁੱਕੇ ਆ, ਜਾਂ ਜਿਹੜੀ ਬੀਬੀ ਇਸ ਵੇਲੇ ਵੀ ਡਿਫੈਂਸ ਮਿਨਿਸਟਰ ਆ, ਜਾਂ ਹੋਰ ਵੀ ਜਿਹੜੇ ਹੈਗੇ ਆ ਬੈਠੇ, ਉਹ ਕੀ ਕਰਦੇ ਆ? ਕੀ ਗੱਲ ਉਹਨਾਂ ਦੇ ਮੂੰਹ 'ਚ ਜ਼ੁਬਾਨ ਹੈ ਨਹੀਂ? ਕੀ ਉਹਨਾਂ ਨੂੰ ਸੋਝੀ ਹੈ ਨਹੀਂ? ਸਾਨੂੰ ਸੋਚਣ ਦੀ ਲੋੜ ਆ, ਅਸੀਂ ਕਿਹੋ ਜਿਹੇ ਬੰਦਿਆਂ ਨੂੰ ਇਲੈਕਟ ਕਰਕੇ ਭੇਜਦੇ ਆ। ਇਹ ਰੰਗ ਭਿੰਨ ਭੇਦ ਤੋਂ ਉੱਪਰ ਉੱਠ ਕੇ ਉਹਨਾਂ ਬੰਦਿਆਂ ਨੂੰ ਸਾਨੂੰ ਇਲੈਕਟ ਕਰਨਾ ਚਾਹੀਦਾ। ਜਦੋਂ ਵੋਟ ਪਾਉਂਦੇ ਆ ਨਾ, ਉਸ ਵੇਲੇ ਸਾਡੇ ਕੋਲ ਹੱਕ ਹੁੰਦਾ ਆ ਕਿ ਕਿਹੜਾ ਬੰਦਾ ਸਹੀ ਆ, ਕਿਹੜਾ ਉੱਥੇ ਜਾ ਕੇ ਸਾਰਿਆਂ ਦੀ ਗੱਲ ਕਰੂਗਾ, ਤੇ ਕਿਹੜਾ ਆ ਸਿਰਫ ਤੇ ਸਿਰਫ ਮੇਰੇ ਲਈ ਪੈਸਿਆਂ ਦੀ ਗੱਲ ਕਰੂਗਾ, ਮੇਰੇ ਮਾਮੇ ਭੂਆ ਦੇ ਪੁੱਤ ਨੂੰ ਇੱਥੇ ਸੱਦੂਗਾ। ਜੇ ਅਸੀਂ ਇਸ ਤਰ੍ਹਾਂ ਸੋਚ ਕੇ ਜਿਤਾਉਣੇ ਹੈਗੇ ਆ, ਭੋਗਾਂ ਤੇ ਸੱਦਣ ਵਾਲੇ ਜਿਤਾਉਣੇ ਆ, ਤੇ ਫਿਰ ਆਹ ਕੁਛ ਹੋਣਾ ਆ। ਫਿਰ ਰੇਡੀਓ ਤੇ ਪ੍ਰੋਗਰਾਮ ਕਰਾਂਗੇ, ਆਪੋਜੀਸ਼ਨ ਦਾ ਜਿਹੜਾ ਲੀਡਰ ਬਣ ਜਾ ਰਿਹਾ ਉਹਨੂੰ ਸਵਾਲ ਕਰਾਂਗੇ, ਜਿੱਦਣ ਉਹ ਵੀ ਜਿੱਤ ਗਿਆ ਫੋਨ ਵੀ ਸਾਨੂੰ ਅਣਗੌਲਿਆ ਕਰ ਦੇਣਾ, ਕਿਉਂ? ਉਹਨੂੰ ਪਤਾ ਆ ਕਿ ਗੱਲਾਂ ਬਾਤਾਂ ਕਰਨ ਜੋਗੇ ਹੈਗੇ ਆ, ਇਹ ਤੋਂ ਵਾਧੂ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਅਸੀਂ ਆਪਣੀ ਵੋਟ ਸੋਚ ਕੇ ਨਹੀਂ ਪਾਉਂਦੇ, ਅਸੀਂ ਸਿਆਣੇ ਹੋਈਏ, ਪਹਿਲਾਂ ਤਾਂ ਆਪਣਾ ਜਿੱਥੋਂ ਛੱਡ ਕੇ ਆਏ ਉੱਥੇ ਆਪਣਾ ਰਾਜ ਪੈਦਾ ਕਰੀਏ, ਤੇ ਇੱਥੇ ਵੀ ਜਿਹੜੀ ਵੋਟ ਪਾਉਣੀ ਆ ਧਿਆਨ ਨਾ ਪਾਈਏ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਹੁਣ ਮੈਂ ਗੱਲਬਾਤ ਕਰਾਂਗਾ ਮਿਸਟਰ ਪੀਅਰ ਪੋਲੀਐਵ ਉਹਨਾਂ ਨਾਲ, ਜਿਹੜੇ ਪਲੀਜ਼ ਕਾਲਰ, ਮੈਂ ਥੋੜ੍ਹੀ ਜਿਹੀ ਇਹਨਾਂ ਦੀ ਗੱਲ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਾਂਗਾ ਕਿ ਉਹ ਵੇਟ ਕਰ ਰਹੇ ਨੇ, ਅਤੇ ਉਸ ਤੋਂ ਬਾਅਦ ਮੈਂ ਇਸ ਦੇ ਬਾਰੇ ਗੱਲਬਾਤ ਤੁਹਾਡੇ ਨਾਲ ਹੋਰ ਕਰਾਂਗਾ। ਮਿਸਟਰ ਪੋਲੀਐਵ, ਥੈਂਕ ਯੂ ਫॉर joining us. Good morning. Good morning to you. Well, it's afternoon where I am in Toronto, but yes. Happy to hear your voice regardless of the time of day. Oh, thank you. You are in Toronto, and as we were talking about the issue of security guards, and you were listening, my caller, last caller, was talking in Punjabi about these issues. They are coming and going, and he was pointing out about the leaders of opposition, Sir Jagmeet Singh. He's a Sikh and traditional Sikh, and still these things are happening. And as I was getting few calls from community after they saw your tweet to stood with those security guards and who lost their jobs, and today there is a news that City of Toronto is going to reinstate them. What would you like to say on that? Well, the original decision to fire people for having a beard was ridiculous. There is no question that someone can work safely even during a pandemic while having a beard. In fact, for the last 2 years, people with beards of all religious backgrounds have safely worked. Sometimes they've had to wear masks depending on the workplace, but it has never been a problem. And now, all of a sudden, ironically, when governments have been lifting and ending mask mandates, they brought in this new rule that everyone has to remove their beard in order to come to work. There is no
common sense to that. That is why I spoke out. I said it was a dumb decision to fire those workers. And I called on the City of Toronto to not only reinstate them, but also pay them any lost wages. So I see today that the City of Toronto has done what I have called for, but I also hope the city will to reimburse any lost wages to those workers, including Sikh workers who have unfairly lost wages because of this dumb original decision. Since you started your campaign for leader of Conservative Party, you were in all over Canada, coast to coast, and signed up record number of members for your party. And your slogan was "Freest Country, Remove Gatekeepers." Can you elaborate that more? Yes. Well, this is an example, right? The gatekeepers are the bureaucracies and other powerful people who stand in the way of hardworking Canadians. So we see it all the time. For example, government gatekeepers make it very expensive to build new housing in Canada with the permitting delays and building restrictions. They have added $600,000 of costs to every single house in Vancouver of just in government expenses alone. Those are the gatekeepers who are shutting out immigrants, working class, and youth from housing. Then you have the gatekeepers that prevent us from developing our oil and gas. So that means that the world is dependent on Putin and on other foreign dictatorships to supply oil and gas. And right now, the world is giving all this money to these dictators instead of that money going in paychecks to Canadians. The gatekeepers are blocking immigrants from working in their professions. You come here from India as a doctor, but you can't work because the regulatory gatekeepers prevent you from getting a license to practice. So we see this again and again, government gatekeepers standing in the way of people who are trying to build a better life and a better country. So I want to get rid of the gatekeepers. So stop these dumb decisions like we saw from the City of Toronto on beards. Remove the government gatekeepers so that we can allow more pipelines and energy production in Canada to bring wages up and gas prices down. And incentivize provinces to remove the gatekeepers so that immigrants can work in their professions and trades. So if we get more advanced in this topic, you in September will be your leadership, the election. In case you get leader and you win the election, next election, you become prime minister. How you will federalizing this issue, if I elaborate more, is there you have some plan to put a law in the books that if any city or province do something like that Toronto did or Quebec did for secular law, will be a law, what you are thinking, which will overpower the province or city in order to protect religious freedom and civil liberty? So the first thing that a prime minister can do is speak up and raise his voice against bad decisions by lower levels of government. And that is something I will do. The second recourse is our Charter of Rights and Freedoms, which protects freedom of religion, freedom of expression, freedom of association, etc. And that legal document is paramount above all others, and I will stand up for the Charter of Rights and Freedoms and the rights of every Canadian to fight for their freedoms in the court under an independent judiciary. And of course, finally, at a federal level, I will use the levers I have at my disposal. So, for example, I've said, the federal government is giving all this money to the provinces for immigration settlement. Well, I'm going to say to the provincial governments, if you want to get all this money, you have to treat newcomers fairly by mandating that they should get an answer to their application to work in the professions, and they should get that within 60 days based on their own merits, not based on where they come from. So that is one of the ways that I will make Canada the freest nation on earth. As I was
observing and watching you in the parliament, you were always very fiercely and fiery critic of anything you don't like with the government. I think the minorities or visible minorities, if they get something from you affirm, because whatever we had experience among our politicians, they are saying something before election, after election they change. That's what my callers were talking before you were holding the line. Is there anything above, because we have Charter of Rights, in the same time we got this secular law in Quebec. Is there anything, what do you think, there in form of law, can we get in Canada? Is there any law which protecting religious freedom? Anyone, not the Sikhs, any religious freedom? Well, again, the highest law in the land to protect religious freedom is the Charter of Rights and Freedoms. It's right there in the Constitution, and that law trumps all other laws. So we need to respect and uphold the Charter, and be a strong. The Prime Minister needs to be a strong voice every time the Charter of Rights is violated. That's what I pledge to do. Now, I can't tell you that I can control the decisions of every level of government. That's not possible. We have divisions of powers. So, the Prime Minister controls the federal government and is accountable through Parliament. Then the premiers do the provincial governments, and the mayors and their councils do municipal government. So I can't promise you that I can control every other level of government. But what I can do is, when I see an injustice like I saw in Toronto, is speak up firmly against it, apply pressure. And in this case, that's all it took. And the good news is that once the pressure was mounted, the city of Toronto backed down. And so I hope to speak up every time I see injustices like this happen in the future. Mr. Poilievre, everyone has some idea in their mind when they get in public office, or politician. You started your life from very, very normal family in prairies, and very young you got elected as a member of parliament. From last 18 years, you are winning always. You were in Canada every part, and as I was talking about your membership trail, you signed record number of members. So what do you have in your mind other than the freest country, and what do you have? What you are observing in Canada as going in which direction? What you want to do as a prime minister if you get chance? Well, we need to bring back people's buying power, right? The inflation is now at a 40-year high. People can't afford gas, groceries, or housing. 9 out of 10 young people who don't own a home worry they'll never have a chance to own a home. There's 4 in 5 families have cut their diets because they can't afford food. Their gas prices have been at $2 a liter, which is double where they used to be. So people's paychecks are being evaporated by the inflation. What's causing it? The cost of government is driving up the cost of living. Inflationary deficits mean more dollars bidding up goods. Inflationary taxes mean it's more expensive for businesses to make those goods. The more government spends, the more things cost. That's just inflation. We've got to reverse that. And that means getting rid of the carbon tax to lower gas, grocery, and other expenses. Eliminating the deficit by capping government spending. And that will allow taxpayers to afford their government and afford their cost of living. And then removing the gatekeeper so that instead of creating all this new cash, we should create more of what cash buys. So grow more food, build more houses, and produce more Canadian energy. That way we can supply our consumers with affordable goods. That's how I'm going to make your dollar powerful again so that you can afford a good quality of life. I was reading a note on Bloomberg today that due to inflation, 3/4 interest rate hike is coming in July 13, and they are predicting another 2/4 0.5% in September.
Interest rate hike will control inflation. What do you think? Well, it's going to hurt a lot of people. Unfortunately, what's happening is government spending is driving up both inflation and interest rates. Why? Because when government spends money, those dollars go out and they bid up the price of goods. There's only a scarce number of goods, but there's more government money buying those goods. That raises the prices. The other thing is deficits compete for credit. So, when the government borrows $100 billion, well, that pulls money away from other small businesses and consumers, which means that interest rates go up. And so what we have is the Trudeau government is driving up the cost of living with its crazy spending. We need to bring government spending under control to bring down both inflation and interest rates. Because right now, I worry that there's a big collision happening. It's like a slow motion train wreck. The Canadian consumer, the family, has too much debt, and what's coming is higher interest rates on that debt. And if you've got an $800,000 mortgage, variable rate, and those interest rates go up, you're paying an extra $8,000 a year for every 1 percentage point increase. Yes. That's a hell of a lot of money. I don't know, like the average family living in Surrey or Brampton can't afford $8,000 in extra interest costs every year on their mortgage. So we've got to get these costs down so that Canadians can afford to save their homes and pay their bills. Bring in revenues. You are promoting fossil fuel. World is going towards cleaner energy. Natural disasters are there. Sydney is underwater, half of Sydney in Australia. There was heat wave in India and flood in Bangladesh and forest fire in California. In these circumstances, how you will promote fossil fuels? Well, I wouldn't put it that way. I would say that we have the capacity to be the greenest and cleanest producers of oil and gas in the world. So, for example, in Alberta and Saskatchewan, they are mastering carbon capture and storage, which means that when they generate emissions, they bury those back in the ground where it came from rather than putting it into the air. We also have solid regulations to bring down the greenhouse gas emissions that come from the energy sector. Other foreign producers don't meet our standards, and they are driving up global emissions as a result. What we should do here is make our oil and gas greener and more environmentally sustainable rather than trying to shut it down, because the world is going to continue consuming between 60 and 100 million barrels of oil every day for the next 20 years, according to the International Energy Agency. So do we want that to be dirty dictator oil, or do we want it to be clean and responsible Canadian energy? I believe Canadian energy is the way to go. Let's incentivize our businesses to make that energy the greenest on earth. It's very hard nowadays when, everyone on the hook to live in this country. It dramatically changed in the last 2 decades. Liberals, they were selling this idea to bring international students. I was hearing on that time immigration minister, Mr. Hassan, was saying this business is better than the lumber industry, to bring in international students. And once they are coming here, their fees, tuition fees 3 times more than our own students. In same token, our Canadian students are going abroad for their degree in law or in medical. Once they are coming back, they have to go through laws to get in practice that. So what do you have in your mind for international students and our kids who are going abroad? Well, listen, first of all, I think that international students are great for Canada, and if especially when they graduate with skills our economy needs, they can immediately go into jobs that we need filled, become permanent residents and citizens, and contribute for the rest of their lives to our country. So I think we need to simplify the process to go from international student to citizen, so that we keep more of the talent that we train here in this country. And,
we also need to make living standards better for them. I don't have the data, but I'm hearing terrible stories about the mental health and other problems Yes, that international students are suffering. And I think they're isolated. Yes. And during all of these lockdowns, they did not have family with them. They were at small apartments, 300, 400 square feet by themselves, nobody in their circle, and many of them lost hope. So we need to make sure that we need to support them while they're here, to protect them, and we need to find out why so many have been so unhappy with life in Canada. This should be the best moment of their lives. Young, learning in a new country, it should be a wonderful experience, and we need to make it that. Very sweet dream and alluring all the community, just like we. When Liberals in election, they are coming our gathering, they're saying family reunification. Charter of Rights by Senior Trudeau, then Mr. Trudeau. People were thinking that they are very pro-family reunification, but in fact there is so big lineup, and our parents are sitting from years and years and years as a super visa. They don't get chance to get immigrant. They don't get any medical help. They are not going to work, and eventually don't get their old age benefits. So what do you have in mind in order to fix this long waiting in this lineup? Well, again, we see the gatekeepers who are standing in the way of families. One of the biggest hardships I'm witnessing in my very multicultural riding in South Ottawa is married couples separated for years as they wait for reunification. Many times they're very young couples in their 20s and 30s, but and the spouse abroad could be coming here and working while being with their spouse and moving towards citizenship. But the system has ground to a halt, and I don't know why it's so slow. I mean, look, most of the work of immigration processing was possible from home. They have intranet services in the federal government that allow the public servants to work remotely and process applications. But somehow nothing is getting done. The wait lines are longer than ever. This is a government that can't give you a passport, can't get you through your airport, can't help reunify you with your family. People are waiting for the most basic government services on hold with an incompetent government filled with gatekeepers, and that's what we have to fix. Mr. Poilievre, whenever you're writing on your social media, when you use this freest country and gatekeepers, then every second comment is very harsh to read. They are all accusing you for polarization, right-wing politics. Who are those? They don't like your idea of removing gatekeepers and the freest country. They are saying we are in free country. Who are those? I think they're the gatekeepers themselves. The gatekeepers that profit from this system. I'll give you an example. The big central Canadian media, they love the censorship law, this Bill C-11, which is going to give CRTC the power to decide which media appear in Canadians' news feeds. Well, that means that only those big, powerful broadcasters will, with lobbyists, will be able to get advantaged in all of the algorithms of social media when this bill passes. They are the gatekeepers. They don't agree with me that we should have freedom of speech and freedom of expression. They want everything controlled by the CRTC in the central government. So that's one example of the gatekeepers. There's the corporate elite in this country who don't want to have more competition. They like to have a closed economy where the government protects them, and they know that I want to open up competition, and that no wonder they want to stand in my way. There's the local governments that want to continue to block housing construction because it's good for the established wealthy who already live in fancy neighborhoods,
they get their property values inflated by shutting out construction for other people. So there's countless examples of these government gatekeepers who are benefiting from the way the system works now, and they don't want me to change anything. So as your cutoff date for new members is already passed, and what is the next process, and how your party is going to choose a new leader? Well, the ballots will go out in the mail in late July, early August, and then people will get them in the mailbox, they'll fill them out and send them back. And on September 10th, we'll find out who the new leader is. That's what the time we have today. Anything you would like to say in closing, Mr. Poilievre? I just encourage your listeners to help me make Canada the world's freest country. Take back control of your life. Let's make it possible for Canadians to live and afford a good life by bringing down the cost of living and making this an affordable country again. Restore your paycheck power and make your life make it possible for all hardworking Canadians to live a good and prosperous life. Mr. Poilievre, thank you again, and best wishes. Thank you, sir. Good talking with you. Same here. Bye-bye. Mr. Poilievre ਦੀ ਇੱਕ ਗੱਲ ਜਿਹੜੀ ਬਹੁਤ ਕਾਟ ਕਰਦੇ ਆ, ਜਿਹੜੀ ਉਹ ਗੇਟਕੀਪਰ ਦੀ ਗੱਲ ਕਰਦੇ ਆ। ਗੇਟਕੀਪਰ ਕੌਣ ਨੇ? ਗੇਟਕੀਪਰ ਅਫਸਰਸ਼ਾਹੀ ਹੈ। ਇਹ ਤੁਸੀਂ ਮੰਨ ਲਿਓ ਗੱਲ। ਜਿੰਨੇ ਵੀ ਇਹ ਲਾਅ ਮੇਕਰ ਨੇ ਦੁਨੀਆ 'ਚ ਕਿਤੇ, ਇਹਨਾਂ ਦੀ ਉਹ ਬਾਹ ਨਹੀਂ ਚੱਲਣ ਦਿੰਦੇ ਜਿਹੜੀ ਬਿਊਰੋਕਰੇਸੀ ਬੈਠੀ ਆ। ਪੰਜਾਬ ਦੇ ਵਿੱਚ ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਖੈਰ ਪੰਜਾਬ ਨੂੰ ਮੈਂ ਇੱਥੇ ਨਾਲ ਤਸ਼ਬੀਹ ਨਹੀਂ ਦੇ ਸਕਦਾ, ਉਹ ਨਹੀਂ ਚੱਲਣ। ਜੇ ਹੁਣ ਪੁਲਿਸ ਹੈ, ਉੱਥੇ ਪੁਲਿਸ ਦਾ ਇੱਕ ਅੰਦਰਲੀ ਇੱਕ ਇੰਟਰਨਲ ਐਡੀ ਵੱਡੀ ਪਾਵਰ ਹੈ, ਰਾਜਨੀਤਿਕ ਬੰਦੇ ਜਿਹੜਾ ਕੁਛ ਮਰਜ਼ੀ ਕਰਦੇ ਫਿਰਨ, ਉਹ ਨਹੀਂ ਬਾਹ ਚੱਲਣ ਦਿੰਦੇ ਜੇ ਨਹੀਂ ਉਹਨਾਂ ਨੇ ਚੱਲਣ ਦੇਣੀ। ਗੇਟਕੀਪਰ ਜਿਹੜਾ ਉਹ ਰਿਮੂਵ ਕਰਨ ਦੀ ਗੱਲ ਕਰਦੇ ਨੇ, ਫਰੀਐਸਟ ਕੰਟਰੀ ਦੀ ਗੱਲ ਕਰਦੇ ਨੇ। ਉਹ ਫਰੀਐਸਟ ਕੰਟਰੀ ਦੀਆਂ ਅਲੱਗ-ਅਲੱਗ ਤਹਾਂ ਇਹ ਨੇ ਕਿ ਬੰਦਿਆਂ ਦੇ ਰਾਹ ਦੇ ਵਿੱਚ ਕੋਈ ਨਾ ਹੋਵੇ, ਸਾਡੀ ਜ਼ਿੰਦਗੀ 'ਚ ਕੋਈ ਨਾ ਹੋਵੇ, ਸਾਡੀ ਜ਼ਿੰਦਗੀ ਨੂੰ ਕੰਟਰੋਲ ਨਾ ਕੋਈ ਕਰੇ। C11 ਇੱਕ ਬਿੱਲ ਜਿਹਦੇ ਵਿੱਚ ਤੁਹਾਡੀ ਸੋਸ਼ਲ ਮੀਡੀਆ ਦਾ ਕੰਟਰੋਲ, ਜਾਂ ਇੱਕ ਕੌਨਵਾਈ ਕੋਈ ਆਟਵਾ ਨੂੰ ਗਈ ਉਹਦੇ ਖਿਲਾਫ, ਜਾਂ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਹੈ ਬਈ ਇਹ 'ਚ ਵੈਕਸੀਨ ਅਸੀਂ ਪਾਉਣੀ ਹੈ। ਇਹਨਾਂ ਚੀਜ਼ਾਂ ਤੋਂ ਦੇ ਲਈ ਮਿਸਟਰ ਪੋਲੀਏਵ ਕਹਿ ਰਹੇ ਨੇ। ਹੁਣ ਜਿਹੜੀ ਗੱਲ 'ਤੇ ਮੈਂ ਮੁੜ ਕੇ ਪਿਛਲੀ ਵਾਰ ਵੀ 15 ਮਿੰਟ ਦੀ ਗੱਲ, ਇਵੈਂਚੁਅਲੀ ਪਿਛਲੇ 15 ਮਿੰਟ ਪਿਛਲੀ ਗੱਲ 'ਚ 15 ਮਿੰਟ ਮੁੜ ਕੇ ਮੈਂ ਸੈਕੂਲਰ ਲਾਅ ਦੀ ਗੱਲ ਕੀਤੀ ਵੀ ਲਾਅ ਚਾਹੀਦਾ ਵੀ ਜਿਹੜਾ ਕੋਈ ਦੂਜਾ ਪ੍ਰੋਵਿੰਸ ਕੋਈ ਇਹੋ ਜਿਹਾ ਲਾਅ ਦੁਆਰਾ ਫਿਰ ਕੁਬੈਕ ਵਾਂਗੂ ਨਾ ਕਰ ਸਕੇ ਕਿ ਵੀ ਧਾਰਮਿਕ ਨਿਸ਼ਾਨ ਪਹਿਨ ਕੇ ਤੁਸੀਂ ਸਰਕਾਰ ਲਈ ਨੌਕਰੀ ਨਹੀਂ ਕਰ ਸਕਦੇ। ਉਹ ਵੀ ਥੱਕ ਗਏ ਪਿਛਲੀ ਵਾਰ, ਅਤੇ ਮੈਂ ਵੀ ਪੁੱਛ ਇਸ ਵਾਰ ਵੀ ਮੈਂ ਇਹੀ ਗੱਲਾਂ ਕੀਤੀਆਂ ਨੇ ਉਹਨਾਂ ਨੂੰ ਵੀ ਫੈਡਰਲਾਈਜ਼ਿੰਗ ਕੀ ਹੋ ਸਕਦੀ, ਫੈਡਰਲ ਸਰਕਾਰ ਕੀ ਕਰ ਸਕਦੀ ਹੈ, ਲਾਅ ਕਿਵੇਂ ਕੰਟਰੋਲ ਕਰ ਸਕਦਾ ਕੋਈ ਜਿਹੜਾ ਕਿਸੇ ਸੂਬੇ ਨੂੰ, ਕਿਸੇ ਸ਼ਹਿਰ ਦੇ ਵਿੱਚ ਇਹੋ ਜਿਹਾ ਗੰਦਾ ਲਾਅ ਜਿਹੜਾ ਕਾਨੂੰਨ ਬਣੇ ਤਾਂ ਉਹਨੂੰ ਓਵਰ ਪਾਵਰ ਕਰੇ। ਸੰਘੀ ਢਾਂਚਾ ਇਹੋ ਜਿਹਾ, ਇਸ ਨੂੰ ਸਮਝਣਾ ਪਊ। ਜਿਹੜਾ ਉਹ ਮੁੜ ਕੇ ਰਿਲੈਕਟੈਂਟ ਸੀ ਇਹ ਕਹਿਣ ਹੋ ਕਿ ਮੈਂ ਇਸ ਨੂੰ ਪ੍ਰੋਮਿਸ ਨਹੀਂ ਕਰ ਸਕਦਾ। ਕਾਰਨ ਇਹ ਆ ਵੀ ਇੱਥੇ ਆਜ਼ਾਦੀ ਇੱਕ ਸ਼ਹਿਰ ਦੇ ਸੂਬੇ ਦੀ ਅਤੇ ਇੱਕ ਸੈਂਟਰ ਦੀ ਸਰਕਾਰ ਦੀ ਇੰਨੀ ਹੈ ਕਿ ਢਾਂਚਾ ਹੀ ਉਹ ਹੈ। ਤਾਂ ਹੀ ਅਲੱਗ-ਅਲੱਗ ਝੰਡੇ ਨੇ। ਸੂਬਾ ਸ਼ਹਿਰ 'ਚ ਜਿਹੜਾ ਇੰਟਰਫੀਅਰ ਨਹੀਂ ਕਰ ਸਕਦਾ, ਸ਼ਹਿਰ ਸੂਬੇ ਦੇ ਵਿੱਚ ਸੈਂਟਰ ਨਹੀਂ ਕਰ ਸਕਦਾ। ਜਿਹੜੇ ਮਹਿਕਮੇ ਨੇ ਉਹਨਾਂ 'ਚ ਉਹਨਾਂ ਦਾ ਡਾਇਰੈਕਟ ਕੰਟਰੋਲ ਹੈ, ਕਰਦੇ ਨਹੀਂ ਇੱਕ ਦੂਜੇ ਨੂੰ ਓਵਰਰਾਈਡ ਨਹੀਂ ਕਰਦੇ। ਪਰ ਉਹ ਕਹਿੰਦੇ ਇੱਕ ਹੀ ਮੇਰੇ ਕੋਲ ਵੱਡਾ ਲਾਅ ਜਿਹੜਾ ਤੁਹਾਡਾ ਚਾਰਟਰ ਆਫ ਰਾਈਟਸ ਹੈ। ਚਾਰਟਰ ਆਫ ਰਾਈਟਸ 'ਤੇ ਮੈਂ ਓਪਨਲੀ ਇਹਦੇ ਵਿੱਚ ਕੋਈ ਸ਼ੱਕ ਨਹੀਂ, ਇੱਕ ਪ੍ਰਧਾਨ ਮੰਤਰੀ ਜੇ ਓਪਨਲੀ ਕਿਸੇ ਚੀਜ਼ ਦੇ ਖਿਲਾਫ ਬੋਲੇ, ਜੇ ਉਹ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਉਹਦਾ ਕੋਈ ਤੋੜ ਨਹੀਂ ਹੈ। ਇਹ ਤਾਂ ਗੱਲ ਉਹਨਾਂ ਦੀ ਬਿਲਕੁਲ ਮੰਨਣ ਵਾਲੀ ਹੈ, ਕਿਉਂਕਿ ਹੁਣ ਤੱਕ ਸੈਕੂਲਰ ਲਾਅ ਦੇ ਖਿਲਾਫ ਕੋਈ ਬੋਲ ਹੀ ਨਹੀਂ ਸਕਿਆ। ਨਾ ਟਰੂਡੋ ਨਹੀਂ ਬੋਲੇ, ਨਾ ਜਗਮੀਤ ਸਿੰਘ ਨਹੀਂ ਬੋਲੇ, ਕੋਈ ਨਹੀਂ। ਇਹ ਜੀ ਕੋਰਟ 'ਚ ਆ ਜੀ, ਇਹ ਕੋਰਟ 'ਚ ਆ ਜੀ, ਇਹ ਕੋਰਟ 'ਚ ਕਹਿ ਕੇ ਪੱਲਾ ਝਾੜ ਲੈਂਦੇ ਨੇ, ਕਿਉਂਕਿ ਕੁਬੈਕ ਦੇ ਵਿੱਚੋਂ ਵੱਧ ਪਾਰਲੀਮੈਂਟ ਵਾਲੇ ਬੰਦੇ MP ਵਾਲੇ ਆਉਂਦੇ ਨੇ। ਇੰਨੀ ਗੱਲ ਵੀ ਕਹਿਣੀ ਸੈਕੂਲਰ ਲਾਅ ਦੇ ਖਿਲਾਫ ਦੀ ਵੀ ਗੱਲ, ਇਹ ਮੇਰੇ ਖਿਆਲ ਬਹੁਤ ਵੱਡੀ ਗੱਲ ਹੈ। ਹਾਲਾਂਕਿ ਉਹਨਾਂ ਕੋਲ ਕੋਈ ਹਾਲੇ ਪਾਵਰ ਨਹੀਂ, ਉਹ ਲੀਡਰ ਨਹੀਂ ਹੈਗੇ, ਉਹ MP ਹੈ ਇੱਕ, ਅਤੇ ਬਿਲਕੁਲ ਉਹਨਾਂ ਨੇ ਮੈਂਬਰਸ਼ਿਪ ਜਿਹੜੀ ਡਰਾਈਵ ਬਹੁਤ ਵੱਡੀ, 3 ਲੱਖ ਤੋਂ ਵੱਧ ਮੈਂਬਰ ਉਹਨਾਂ ਨੇ ਜਿਹੜੇ ਨੇ ਉਹ ਸਾਈਨ ਕੀਤੇ ਨੇ। ਇਹ ਇੱਕ ਰੈਕਡ ਹੈ। ਪਿਛਲੀ ਵਾਰੀ ਐਰੋਨ ਟੂਲ ਵੇਲੇ ਸਾਰਿਆਂ ਨੇ ਰਲ ਕੇ ਉਹਨੇ ਨਹੀਂ ਸੀ ਕੀਤੇ, 2.25 ਲੱਖ ਕੀਤਾ, ਇਹਨੇ ਇਕੱਲੇ ਨੇ 3.5 ਕੀਤੇ। ਲੋਕ ਉਹਦੇ ਵੱਲ ਅਲਰਟ ਤਾਂ ਹੈ,
ਪਰ ਜਦ ਹੀ ਉਹ ਲਿਖਦਾ ਹੈ ਆਪਣੇ ਤੇ ਟਵਿੱਟਰ ਤੇ ਕੋਈ ਫਰੀਐਸਟ ਕੰਟਰੀ ਲਈ ਤਾਂ ਜਾਂ ਗੇਟ ਕੀਪਰ ਲਈ, ਉਹਦੀ ਇੰਨਾ ਅਗੇਂਸਟ ਉਹਦੇ ਕਮੈਂਟ ਆਉਂਦੇ ਨੇ ਉੱਥੇ ਬਹੁਤ ਅੱਗ ਵਾਲੇ। ਤਾਂ ਹੀ ਮੈਂ ਕਿਹਾ ਸੀ ਵੀ ਉਹ ਫਿਰ ਇਹਨੂੰ ਅਕਿਊਜ਼ ਕਰਦੇ ਨੇ ਵੀ ਪੋਲਰਾਈਜੇਸ਼ਨ ਕਰ ਰਿਹਾ, ਰਾਈਟ ਵਿੰਗ ਦੀ ਕਰ ਰਿਹਾ, ਇਸ ਤਰ੍ਹਾਂ ਕਰ ਰਿਹਾ। ਪਰ ਬੇਸਿਕਲੀ ਉਹਨਾਂ ਦੀ ਜਿਹੜੀ ਅਪਬ੍ਰਿੰਗਿੰਗ ਹੈ, ਜਿੱਥੋਂ ਉਹ ਇੱਕ ਨੋਰਮਲ ਪਰਿਵਾਰ ਦੇ ਵਿੱਚ ਇੱਕ ਫੋਸਟਰ ਪੇਰੈਂਟਸ ਇੱਕ ਇਹਨਾਂ ਨੂੰ ਅਡੈਪਟ ਕਰਕੇ ਬੱਚਿਆਂ ਇਹ ਗੋਦ ਲੈ ਕੇ ਇਹ ਇਹਨਾਂ ਨੂੰ ਪਾਲਿਆ ਗਿਆ। ਅਤੇ ਓਬੀਅਸਲੀ ਉਹਦਾ ਰਾਜਨੀਤੀ ਕਰਨ ਦਾ ਉਹਦਾ ਸਟਾਈਲ ਬਹੁਤ ਹਾਰਪਰ ਨਾਲ ਮਿਲਦਾ। ਹਾਰਪਰ ਨਹੀਂ ਚਾਂਸ ਦਿੱਤਾ ਜਦ ਉਹ ਜਾ ਕੇ ਟੋਰਾਂਟੋ ਦੇ ਵਿੱਚ ਆਪਣੇ ਕਾਲਟਨ ਦੇ ਵਿੱਚ ਆਟਵਾ ਦੇ ਨਾਲ MP ਬਣੇ। ਅਤੇ ਪੁਰਤਗਾਲ ਤੋਂ ਆਈ ਹੋਈ ਉਹਨਾਂ ਦੀ ਵਾਈਫ ਹੈ ਜਿਹੜੀ ਰਿਫਿਊਜੀ ਆਈ ਸੀ ਇੱਥੇ। ਐਨੀਵੇਜ਼ ਇਹਦੇ ਵਿੱਚ ਕੋਈ ਯੂਰਪ ਦੀ ਰਿਫਿਊਜੀ ਅਤੇ ਇੱਕ ਏਸ਼ੀਆ ਦੀ ਰਿਫਿਊਜੀ ਦਾ ਬਹੁਤ ਫਰਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਸਟਿਲ ਉਹ ਜਿਹੜਾ ਉਹਨਾਂ ਦਾ ਸਲੋਗਨ ਹੈ ਫਰੀਐਸਟ ਕੰਟਰੀ ਦਾ, ਰਿਮੂਵ ਗੇਟ ਕੀਪਰਸ, ਇਹੋ ਜਿਹੇ ਸਲੋਗਨ ਪਹਿਲਾਂ ਕਿਸੇ ਨੇ, ਇਹੋ ਜਿਹੇ ਨਾਅਰੇ ਕਿਸੇ ਨੇ ਪਹਿਲਾਂ ਰਾਜਨੀਤਿਕ ਬੰਦੇ ਨੇ ਦਿੱਤੇ ਨਹੀਂ ਅੱਜ ਤੱਕ। ਇਹ ਗੱਲ ਮੰਨਣੀ ਪਊ। ਹਾਂ, ਜਿੱਤਣ ਤੋਂ ਬਾਅਦ, ਲੀਡਰਸ਼ਿਪ ਤੋਂ ਬਾਅਦ, ਜਾਂ ਹਲੇ ਲੰਬਾ ਸਫ਼ਰ ਹੈ ਜਿਹੜਾ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ, ਕਿਹੜੀਆਂ ਗੱਲਾਂ ਕਿਹੋ ਜਿਹੀਆਂ ਰਹਿਣਗੀਆਂ ਉਹ ਸਮਾਂ ਦੱਸੇਗਾ। ਪਰ ਅੱਜ ਦੀ ਗੱਲ ਜਿਹੜੀ ਮੁੜ ਕੇ ਉਹਨਾਂ ਨਾਲ ਮੈਂ ਕੀਤੀ ਵੀ ਆ ਜਿਹੜਾ ਅੱਜ ਤੁਸੀਂ ਨਾਲ ਖੜ੍ਹ ਕੇ ਆ ਕੇ ਸਿੱਖਾਂ ਦੇ, ਕੋਈ ਕਿਸੇ ਵੀ ਰਾਜਨੀਤਿਕ ਬੰਦੇ ਦਾ ਕੋਈ ਟਵੀਟ ਨਹੀਂ ਆਇਆ ਮਿਸਟਰ ਪੋਲੀਅਬ ਤੋਂ ਬਿਨਾਂ। ਇਹ ਇੱਕ ਮੰਨਣੀ ਪੈਣੀ ਹੈ ਗੱਲ। ਚਲੋ ਉਹ ਇੱਕ ਕੈਂਪੇਨ ਟ੍ਰੇਲ ਹੋ ਸਕਦੀ ਹੈ, ਕੋਈ ਗੱਲਾਂ ਹੋਰ, ਪਰ ਫਿਰ ਵੀ ਜਿਹੜੇ ਬਣੇ ਹੋਏ ਨੇ, ਜਿਹੜੇ MP ਬਣੇ ਹੋਏ ਨੇ, ਉਹਨਾਂ ਤੋਂ ਨਹੀਂ ਕਿਹਾ ਗਿਆ ਕੁਛ। ਅਤੇ ਪਰ ਲੋਕ ਬਹੁਤ ਇਸ 'ਤੇ ਨਿਗਾਹ ਰੱਖਦੇ ਨੇ। ਉਹ ਲੋਕ ਜਿਹੜੇ ਨਿਗਾਹ ਰੱਖਦੇ ਨੇ ਫਿਰ ਉਹ ਲਾ ਦਿੰਦੇ ਨੇ ਉਹਨਾਂ ਨੂੰ। ਸਪੈਸੀਫਿਕਲੀ ਮਤਲਬ ਜਗਮੀਤ ਸਿੰਘ ਤੋਂ ਕੌਮ ਨੂੰ, ਕਮਿਊਨਿਟੀ ਨੂੰ ਬਹੁਤ ਆਸਾਂ ਸੀ। ਉਹਨਾਂ ਦਾ ਫਰੀਡਮ ਕਨਵਾਈ ਦੇ ਖਿਲਾਫ ਬੋਲਣਾ, ਜਾਂ ਆ ਦੇਖ ਲਓ ਹੁਣ ਇਸ ਵਾਰ ਜਿਹੜੀਆਂ ਓਨਟਾਰੀਓ ਦੀਆਂ ਇਲੈਕਸ਼ਨ ਦੇ ਵਿੱਚ ਕੋਈ ਵੀ ਸੀਟ ਨਹੀਂ ਉਹਨਾਂ ਜਿੱਤੀ। ਆਪਣੇ ਲੋਕ ਫਿਰ ਵੋਟ ਬਹੁਤ ਅਲੱਗ ਤਰੀਕੇ ਨਾਲ ਪਾਉਂਦੇ ਨੇ, ਜਿਹੜੀ ਉਹਨਾਂ ਨੂੰ ਨਹੀਂ ਸੈੱਟ ਬਹਿੰਦੀ ਗੱਲ। ਮੈਂ ਇੱਕ ਚੀਜ਼ ਜਿਹੜੀ ਬੌਦਰ ਕਰਦੀ ਆ ਮੁੜ ਮੁੜ ਕੇ ਇਹਨਾਂ ਮੀਡੀਆ ਦਾ, ਇਹਨਾਂ ਦੀ ਪਰਸਨੈਲਿਟੀ ਦਾ, ਸਾਡੇ ਅਖਬਾਰਾਂ ਦਾ, ਸਾਡੇ ਰੇਡੀਓ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਰੌਲਾ ਨਹੀਂ ਪਾਉਂਦੇ ਉਹ ਸੈਕੂਲਰ ਲਾ ਦੇ ਬਾਰੇ। ਉਹ ਸੈਕੂਲਰ ਲਾ ਗਲਤ ਹੈ। ਉੱਥੋਂ ਮਾੜੀ ਹਵਾ, ਗਰਮ ਹਵਾ ਕਦੇ ਵੀ ਦੂਜੇ ਪਾਰਟ 'ਚ, ਕੈਨੇਡਾ 'ਚ ਵਗਣੀ ਸ਼ੁਰੂ ਹੋ ਸਕਦੀ ਹੈ। ਖਬਰਾਂ ਦੀ ਬ੍ਰੇਕ ਲੈਣ ਤੋਂ ਪਹਿਲਾਂ ਮੈਂ ਔਲਖ ਸਾਹਿਬ ਨਾਲ ਗੱਲ ਕਰ ਲਵਾਂ। ਔਲਖ ਸਾਹਿਬ, ਤੁਸੀਂ ਏਅਰ 'ਤੇ ਹੋ? ਹਾਂਜੀ ਸਰਦਾਰ ਜੀ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਪ੍ਰੋਗਰਾਮ ਬੜੇ ਧਿਆਨ ਨਾਲ ਸੁਣਿਆ ਜੀ। ਮੈਂ ਕਮੈਂਟਸ ਦੇਣਾ ਚਾਹੁੰਦਾ। ਮੈਂ ਨਾ ਤੁਹਾਨੂੰ ਦੱਸਦਾ ਵੀ ਮੈਂ ਸਿਨਕਰੂਡ ਦੇ ਵਿੱਚ ਕੰਮ ਕਰਦਾ ਅੱਜ ਤੋਂ 30-35 ਸਾਲ ਪਹਿਲਾਂ ਜੀ। ਸਿਨਕਰੂਡ ਇੱਕ ਵਰਲਡ ਦਾ ਬਿਗੇਸਟ ਹੈਵੀ ਪਲਾਂਟ ਆ ਟਾਰ ਸਾਈਡ ਦੇ ਵਿੱਚ, ਜਿਹਦੇ ਵਿੱਚ ਆਪਣਾ ਪੈਟਰੋਲੀਅਮ ਨਿਕਲਦਾ ਵਾ। ਵਰਲਡ ਦਾ ਹੈਵੀਐਸਟ ਹੈ ਇਹ। 14 ਸ਼ਾਇਦ ਹੁਣ ਪੱਕਾ ਚੇਤਾ ਨਹੀਂ ਰਿਹਾ ਕਿ 15-14 ਸਕੁਅਰ ਕਿਲੋਮੀਟਰ ਏਰੀਏ ਦੇ ਵਿੱਚ ਆ। ਇੰਨਾ ਵੱਡਾ ਪਲਾਂਟ ਹੈ, ਬਹੁਤ ਵੱਡਾ। ਤੇ ਉਹਦੇ ਵਿੱਚ ਮੈਂ ਕੰਮ ਕਰਦਾ ਸੀਗਾ। ਤੇ ਉੱਥੇ ਨਾ ਜਿਸ ਜਗ੍ਹਾ ਤੇ ਕੰਮ ਕਰਦਾ ਸੀਗਾ ਨਾ, ਤੇ ਉੱਥੇ ਢਿੱਚੜ ਆ ਗਈ ਕੋਈ ਟੈਕਨੀਕਲੀ। ਤੇ ਉਹ ਪਾਰਟ ਜਿਹੜਾ ਸੀ ਨਾ ਸ਼ਾਇਦ ਇੰਗਲੈਂਡ ਤੋਂ ਮੰਗਵਾਇਆ ਸੀ ਕਿਸੇ। ਉਹ ਇੰਗਲੈਂਡ ਦਾ ਇੰਜੀਨੀਅਰ ਉਹ ਜਿਹੜੀ ਪ੍ਰੋਬਲਮ ਆਈ ਸੀ ਉਹਨੂੰ ਫਿਕਸ ਕਰ ਸਕਦਾ ਸੀ। ਤੇ ਇੰਗਲੈਂਡੋਂ ਇੰਜੀਨੀਅਰ ਆਇਆ, ਯੰਗ ਮੁੰਡਾ ਸੀ ਆਪਣਾ, ਟਾਈ ਲਾਈ, ਆਪਣੀ ਦਾੜੀ ਰੱਖੀ, ਉਹਦੇ ਪੱਗ ਬੱਧੀ। ਤੇ ਉਹ ਜਿਹੜੇ ਤੁਹਾਡੇ ਆ, ਜਿਹੜੇ ਤੁਸੀਂ ਕਹਿੰਦੇ ਨਾ ਗੇਟ ਕੀਪਰ, ਜਿਹੜੇ ਛੋਟੇ ਲੈਵਲ ਦੇ ਬੰਦੇ ਆ, ਉਹਨੂੰ ਕਹਿੰਦੇ ਵੀ ਅਸੀਂ ਤੈਨੂੰ ਐਂਟਰ ਨਹੀਂ ਹੋਣ ਦੇਣਾ, ਪੱਗ ਲਾ ਕੇ ਤੇ ਦਾੜੀ ਵੀ ਆਪਣੀ ਲਾ, ਇਹ ਸਾਡਾ ਰੂਲ ਆ, ਇਹ ਤੂੰ ਜਾ ਨਹੀਂ ਸਕਦਾ ਕਿਉਂਕਿ ਗੈਸ ਆ ਜਾਂਦੀ ਇਹਦੇ ਵਿੱਚ, ਕਿਲਰ ਗੈਸ ਉਹਨੂੰ ਕਹਿੰਦੇ ਹਾਈਡਰੋਜਨ ਸਲਫਾਈਡ, ਤੇ ਉਹ ਆ ਜਾਂਦੀ ਹੈ ਤੇ ਅਸੀਂ ਨਹੀਂ ਤੈਨੂੰ ਐਂਟਰ ਹੋਣ ਦੇਣਾ। ਉਹਨੇ ਮੇਰੇ ਨਾਲ ਗੱਲ ਕੀਤੀ, ਮੈਂ ਉੱਥੇ ਕੰਮ ਕਰਦਾ ਸੀ ਤੇ ਮੇਰੇ ਨਾਲ ਉਹ ਗੱਲਾਂ ਕਰਨ ਡਿਆ ਪਿਆ। ਉਹਨੇ ਮੈਨੂੰ ਦੱਸਿਆ ਸੀ ਇਹ ਗੱਲ। ਉਹ ਕਹਿੰਦਾ ਵੀ ਮੈਂ ਨਾ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਨਹੀਂ ਜਾਣਾ ਤਾਂ ਮੈਂ ਵਾਪਸ ਚਲੇ ਜਾਂਦਾ। ਮੈਂ ਇਹ ਨਹੀਂ ਗੱਲ ਕਰਦੀ ਵੀ ਤੁਸੀਂ ਮੇਰੇ ਪੱਗ ਤੇ ਦਾੜੀ ਕਹੋ ਮਨਾ ਕੇ ਆ ਇੱਥੇ, ਮੈਂ ਨਹੀਂ ਇਹ ਗੱਲ ਕਰਦੀ, ਮੈਂ ਵਾਪਸ ਚਲ ਜਾਂਦਾ। ਉਹ ਮੁੜ ਕੇ ਹਾਈ ਲੈਵਲ ਤੇ ਉੱਤੇ ਜਦੋਂ CEO ਤੱਕ ਗੱਲ ਪਹੁੰਚੀ ਤੇ ਉਹ ਵੇਖੋ ਨਾ ਉਹਦਾ ਪਲਾਂਟ ਬੰਦ ਰਹਿਣਾ ਸੀਗਾ, ਲੱਖਾਂ ਦਾ ਡਾਲਰ ਦਾ ਘਾਟਾ ਰੋਜ਼ ਦਾ ਪੈਣਾ ਸੀ। ਤੇ ਉਹਨੇ ਨਾ ਫਿਰ CEO ਦੇ ਜਿਹੜਾ ਇਹਦੇ ਪੈਸੇ ਦੇ ਇੰਨੇ ਪੋਤੇ ਆਏ, ਇਹਨਾਂ ਨੇ ਨਾ ਇਹਨਾਂ ਦੇ ਹੱਡਾਂ ਦੇ ਵਿੱਚ ਡਿਸਕ੍ਰਿਮੀਨੇਸ਼ਨ ਵੱਟੀ ਹੈ ਵਾਈਟ ਕੌਮ ਦੇ। ਮੈਂ ਇੱਕ ਹੋਰ ਮਿਸਾਲ ਦਿੰਦਾ ਮੈਂ ਤੁਹਾਨੂੰ ਫਿਰ। ਤੇ ਉਹ ਉਹਨਾਂ ਨੇ ਮੁੜ ਕੇ ਉਹਨੂੰ ਉਹਦੇ ਆਪਣਾ ਨਾ ਥੁੱਕ ਕੇ ਚੱਟਿਆ ਤੇ ਉਹਨੂੰ ਕਹਿੰਦੇ ਨਹੀਂ ਤੂੰ ਕਰ ਦੇ, ਸਾਡਾ ਕੰਮ ਕਰ ਜਾ।
ਤੇ ਉਹਨੇ ਆਪਣੇ ਕੈਮਰਿਆਂ ਦੀ ਉਹ ਕਹਿੰਦਾ ਸੀ ਮੈਂ ਵਾਪਸ ਚਲ ਜਾਂਦਾ ਵਾਂ ਜੇ ਤੁਸੀਂ, ਤੇ ਉਹ ਮੁੜ ਕੇ ਇਹ ਜਿਹੜੇ ਸੀਗੇ ਇਹ ਮੁੜ ਕੇ ਤਾਂ ਆਪਣਾ ਫੈਸਲਾ ਇਹਦਾ ਬਦਲ ਲਿਆ ਤੇ ਉਹਦੇ ਕੰਮ ਕਰਕੇ ਪੂਰਾ ਤੇ ਫਿਰ ਵਾਪਸ ਗਿਆ ਸੀ। ਆਹ ਹੁਣੇ ਰੀਸੈਂਟਲੀ ਗੱਲ ਤੁਸੀਂ ਪਰਸੋਂ ਪ੍ਰੋਗਰਾਮ ਵੀ ਰੱਖਿਆ ਸੀਗਾ, ਐਕਸਫੋਰਡ ਦੀ ਆਪਣੀ ਕੁੜੀ ਰੈਸਲਿੰਗ ਕਰਦੀ ਹੈ ਨਾ ਜਿਹੜੀ ਜਿੱਤ ਕੇ ਆਈ ਗੋਲਡ ਮੈਡਲ ਪੈਨ ਐਮ ਦੇ ਵਿੱਚੋਂ ਜੋਹਲ, ਤੇ ਮੈਂ ਵੀ ਅਖਬਾਰ ਵਾਲਾ ਜਿਹੜਾ ਸਨ ਪੇਪਰ ਹੈ ਦਿੰਦਾ ਕਿ ਨਹੀਂ ਖਬਰ, ਅੱਜ ਮੈਂ ਸਾਰਾ ਫੋਲ ਅੱਜ ਉਹਦੀ ਖਬਰ ਆਉਣੀ ਸੀ, ਸਾਰਾ ਪੇਪਰ ਜਿਹੜਾ ਸਪੋਰਟਸ ਦਾ ਸੀਗਾ ਫੋਲ ਕੇ ਕਿਤੇ ਨਾਂ ਨਿਸ਼ਾਨ ਨਹੀਂ ਉਹਦਾ, ਕਿਤੇ ਨਹੀਂ ਆ। ਅੱਛਾ ਜੇ ਕਿਤੇ ਹੁੰਦਾ ਇਹਨਾਂ ਦੀ ਕੁੜੀ ਚਿੱਟੀ ਵਾਈਟ ਤੇ ਇਹਨਾਂ ਪੁੱਠੀਆਂ ਛਾਲਾਂ ਮਾਰ ਰਹੀਆਂ ਸੀਗੀਆਂ, ਸਾਰੇ ਇਹਨਾਂ ਨੇ ਨੱਚਦੇ ਫਿਰਨਾ ਸੀਗਾ, ਢੋਲ ਵਜਾਉਂਦੇ ਫਿਰਨਾ ਸੀ ਇਹਨਾਂ ਨੇ, ਕਿਉਂਕਿ ਗੋਲਡ ਮੈਡਲ ਕੈਨੇਡਾ ਜਿਹੜਾ ਵਾ ਇਹ ਬੜਾ ਸਪੋਰਟਸ ਦੇ ਵਿੱਚ ਵੀਕ ਹੈ। ਔਲਖ ਸਾਹਿਬ ਬਹੁਤ ਲੰਮਾ ਸਮਾਂ ਤੁਸੀਂ ਰਹੇ ਹੋ, ਤੁਹਾਡੀ ਸੋਚਣੀ ਬੜੀ ਕਲੀਅਰ ਹੈ, ਤੇ ਫਿਰ ਕੀ ਕੀਤਾ ਜਾਵੇ ਆਉਣ ਵਾਲੀਆਂ ਨਸਲਾਂ ਨੂੰ ਸਾਂਭਣ ਲਈ ਵੀ ਸਾਡਾ ਜਿਹੜਾ ਅਸੀਂ ਪ੍ਰੋਟੈਕਟ ਰੱਖੀਏ, ਸੁਰੱਖਿਅਤ ਰਹੀਏ, ਕੀ ਕਰਨਾ ਚਾਹੀਦਾ? ਇਹਦੇ ਵਿੱਚ ਵੇਖੋ ਜੀ ਜਿਹੜੀ ਤੁਹਾਡੀ ਗੱਲ ਤਾਂ ਠੀਕ ਹੈ, ਕਹਿੰਦੇ ਵੀ ਜਿਹੜੇ ਸਾਡੇ ਨੁਮਾਇੰਦੇ ਆ ਇਹ ਬੋਲਦੇ ਨਹੀਂ ਗੇ, ਇਹ ਕਹਿੰਦੇ ਵੀ ਸਾਡੇ ਕਿਤੇ ਨੰਬਰ ਨਾ ਕੱਟੇ ਜਾਣ, ਵੀ ਸਾਨੂੰ ਰੇਸਿਸ ਕਹਿੰਦੇ ਗੋਰੇ, ਤੇ ਸਾਨੂੰ ਸ਼ਾਇਦ ਮੁੜ ਕੇ ਇਹਨਾਂ ਨਾਮੀਨੇਸ਼ਨ ਨੇ ਟਿਕਟ ਹੀ ਨਾ ਦੇਣ ਜਾਂ ਹਰਾ ਦੇਣ, ਇਹ ਡਰਦੇ ਆ। ਤੇ ਜਿੰਨਾ ਚਿਰ ਬੋਲਡ ਹੋ ਗਏ ਨਹੀਂ ਨਾ ਉੱਠਦੇ, ਉੱਥੇ ਉਠਾਉਂਦੇ ਨਹੀਂ ਸਵਾਲ ਪਾਰਲੀਮੈਂਟ ਦੇ ਵਿੱਚ, ਕਿਉਂਕਿ ਪਾਰਲੀਮੈਂਟ ਦੇ ਵਿੱਚ ਇਹ ਸਵਾਲ ਉਠਾਇਆ ਇੱਥੇ ਸੁਣੀ ਜਾਂਦੀ ਹੈ ਇੰਡੀਆ ਵਾਲਾ, ਤੇ ਉੱਥੇ ਗੱਲ ਹੈ ਨਹੀਂ ਗੀ, ਦਰਜ ਹੁੰਦੀ ਆ ਉਸ ਬਕਾਇਦਾ ਉਸ 'ਤੇ ਕਾਰਵਾਈ ਹੁੰਦੀ ਆ, ਰੌਲਾ ਪਾਉਂਦੇ ਰਹਿਣਾ ਚਾਹੀਦਾ ਵਾ ਇਹਨਾਂ ਨੂੰ। ਤੇ ਮਤਲਬ ਇਹੋ ਹੀ ਆ ਤਰੀਕਾ, ਹੋਰ ਤੇ ਕੋਈ ਸਾਡੇ ਆਮ ਲੋਕਾਂ ਦੇ ਕੋਈ ਹੱਲ ਨਹੀਂ ਗਾ। ਹਾਂ ਇੱਕ ਗੱਲ ਇਹ ਜ਼ਰੂਰ ਹੈਗੀ ਆ ਵੀ ਜੇ ਤੁਸੀਂ ਗੋਰੇ ਆਪਣੇ ਬੰਦੇ ਵੋਟਾਂ ਪਾ ਕੇ ਗੋਰੇ ਵੱਧ ਤੋਂ ਵੱਧ ਭੇਜਣ ਤੇ ਸਾਨੂੰ ਜ਼ਿਆਦਾ ਫਾਇਦਾ ਹੋ ਸਕਦਾ ਸਾਡੇ ਦੇਸੀ ਬੰਦਿਆਂ ਨਾਲੋਂ। ਧੰਨਵਾਦ ਜੀ। ਲਓ ਜੀ ਅਗਲੀ ਵਪਾਰਕ ਵਕਫਾ ਮੈਂ ਲੈਣਾ, ਪਰ ਮੈਂ ਪਹਿਲਾਂ ਸੁਨੀਲ ਜੀ ਨਾਲ ਗੱਲ ਕਰਨਾ। ਸੁਨੀਲ ਜੀ ਤੁਸੀਂ ਏਅਰ ਤੇ ਹੋ? ਹਾਂਜੀ ਸਤਿ ਸ਼੍ਰੀ ਅਕਾਲ ਜੀ ਸਿੰਘ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਨਾ ਜਿਹੜਾ ਤੁਸੀਂ ਸਬਜੈਕਟ ਚਲਾਇਆ ਸੀਗਾ ਜਿਹੜਾ ਲੀਡਰ ਦੀ ਡਿਬੇਟ ਗੱਲਬਾਤ ਤੋਂ ਪਹਿਲਾਂ, ਮੈਂ ਉਹ ਤੇ ਗੱਲ ਕਰਨੀ ਚਾਹੁੰਦਾ। ਦੇਖੋ ਮੇਰਾ ਜਾਤੀ ਰਾਏ ਆ, ਮੇਰੇ ਨਾਲ ਕੋਈ ਸਹਿਮਤ ਹੋਣਾ ਜਾਂ ਜ਼ਰੂਰੀ ਨਹੀਂ ਹੈ ਕਿਸੇ ਦਾ। ਜਿਹੜੇ ਜ਼ਿਆਦਾਤਰ ਪੋਲੀਟੀਕਲ ਲੀਡਰਸ਼ਿਪ ਆ ਵਿਦ ਸਮ ਐਕਸੈਪਸ਼ਨਸ ਉਹ ਸਵੀਟ ਟਾਕਰਸ ਨੇ, ਗੱਲਬਾਤ ਬਹੁਤ ਮਿੱਠੀ ਕਰਦੇ ਆ, ਪਰ ਜਦੋਂ ਇੰਪਲੀਮੈਂਟੇਸ਼ਨ ਆ ਜਾਂਦੀ ਆ ਤਾਂ ਉੱਥੇ ਉਹਨਾਂ ਦੀ ਪਰਫਾਰਮੈਂਸ ਜਿਹੜੀ ਆ ਹਜੇ ਤੱਕ ਪੂਰ ਹੀ ਆ। ਫਿਰ ਵੀ ਮੈਂ ਕਹਿੰਦਾ ਐਕਸੈਪਸ਼ਨ ਹੈਗੀਆਂ ਨੇ ਹਜੇ। ਗੱਲ ਇਸ ਤਰ੍ਹਾਂ, ਮੈਂ ਆਪਣੇ ਜਿਹੜੇ ਸਿੱਖ ਵੀਰ ਭੈਣ ਨੇ ਤੇ ਸਿੱਖ ਕੌਮ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਆਪਾਂ ਰਿਐਕਸ਼ਨ ਮੋਡ ਤੋਂ ਨਿਕਲੀਏ। ਜਦੋਂ ਆਪਣੇ ਦੇ ਕੋਈ ਚੀਜ਼ ਆ ਪੈਂਦੀ ਆਪਾਂ ਰਿਐਕਟ ਕਰਦੇ ਹਾਂ। ਆਮ ਦਿਨਾਂ 'ਚ ਆਪਾਂ ਕੀ ਕਰਦੇ ਹਾਂ, ਫਾਰ ਐਗਜ਼ਾਮਪਲ ਆਪਾਂ ਟੂਰਨਾਮੈਂਟ ਹੁੰਦੇ ਆ ਗਰਮੀਆਂ 'ਚ, ਨਗਰ ਕੀਰਤਨ ਹੁੰਦੇ ਆ, ਆਪਣੇ ਕੋਲ ਸਾਰੀ ਪੋਲੀਟੀਕਲ ਲੀਡਰਸ਼ਿਪ ਜਿਹੜੀ ਹੁੰਦੀ ਆ, ਚਾਹੇ ਉਹ ਸਿਟੀ ਹਾਲ ਦੀ ਜਾਂ ਪ੍ਰੋਵਿੰਸ਼ੀਅਲ ਹੈ ਜਾਂ ਫੈਡਰਲ ਆਏ ਹੁੰਦੇ ਆ। ਆਪਾਂ ਨੂੰ ਮੇਰਾ ਵੀਰ ਇਹ ਕਰਨਾ ਚਾਹੀਦਾ, ਇੱਕ ਕਿ ਜੋ ਕੁਛ ਅਸੀਂ ਚਾਹੁੰਦੇ, ਲੈਟਸ ਸੇ ਆਪਾਂ ਕਹਿੰਦੇ ਹਾਂ ਬੈਪਟਾਈਜ਼ ਜਿਹੜੇ ਸਿੱਖ ਆ ਉਹਨਾਂ ਵਾਸਤੇ 5 ਕਕਾਰ ਦਾ ਹੋਣਾ ਜ਼ਰੂਰੀ ਆ, ਇਸ ਕਰਕੇ ਉਹਨਾਂ ਨਾਲ ਕੋਈ ਛੇੜਛਾੜ ਨਹੀਂ ਹੋ ਸਕਦੀ, ਠੀਕ ਨਾ। ਬੈਪਟਾਈਜ਼ਡ ਉਹ ਜਿਹੜੀਆਂ ਚੀਜ਼ਾਂ ਨੇ ਉਹ ਆਪਾਂ ਨੂੰ ਜਦੋਂ ਅੱਗੇ ਪਿੱਛੇ ਮਿਲਦੇ ਆ, ਇਹੋ ਜਿਹਾ ਕੋਈ ਨਾ ਕੋਈ ਇੱਕ ਆਪਾਂ ਪੇਪਰ ਤਿਆਰ ਕਰੀਏ ਜਿਹੜਾ ਕਿ ਅਸੀਂ ਜਿੰਨੇ ਵੀ ਗਵਰਨਮੈਂਟ ਦੇ ਡਿਪਾਰਟਮੈਂਟ ਨੇ ਜਾਂ ਕਾਰਪੋਰੇਟਸ ਨੇ ਉਹਨਾਂ ਦੇ ਜਿਹੜੇ ਸਰਵਿਸ ਰੂਲਸ ਨੇ ਉਹਨਾਂ ਦੇ ਵਿੱਚ ਪਵਾ ਦਈਏ। ਜਦੋਂ ਉਹ ਸਰਵਿਸ ਰੂਲਸ ਦਾ ਪਾਰਟ ਬਣ ਗਏ, ਜਿੱਦਾਂ ਵਰਕ ਸੇ BC ਵਗੈਰਾ ਨਾਲ ਆ, ਚਲੋ ਮੈਂ ਇੱਕ ਸਮਝਦਾ ਐਕਸੈਪਸ਼ਨਲ ਕੇਸ ਆਇਆ ਸੀਗਾ ਹਜੇ, ਇੱਕ ਡਾਕਟਰ ਆ ਮੌਂਟਰੀਅਲ ਦਾ, ਤੁਹਾਨੂੰ ਵੀ ਚੇਤੇ ਹੋਣਾ, ਉਹ ਬੈਪਟਾਈਜ਼ਡ ਬੰਦਾ ਸੀਗਾ ਤੇ ਉਹਨੇ ਦੱਸਿਆ ਕਿ ਮੈਂ ਆਪਣੇ ਵਾਲ ਨਹੀਂ ਕਟਾਣੇ, ਤੇ ਉਹਨੇ ਆਪਣੇ ਮਾਸਕ ਨੂੰ ਕਿੱਦਾਂ ਪਾਉਣਾ ਉਹਦੀ ਬੜੀ ਵਾਇਰਲ ਹੋਈ ਸੀ ਵੀਡੀਓ ਡਿਊਰਿੰਗ ਪੈਂਡੇਮਿਕ। ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਅਸੀਂ ਆਪਣੀ ਵੀ ਜ਼ਿੰਮੇਵਾਰੀ ਲਈਏ ਕਿ ਅਸੀਂ ਜਦੋਂ ਇਹਨਾਂ ਲੀਡਰਸ ਨੂੰ ਮਿਲਦੇ ਹਾਂ ਕਿ ਉਦੋਂ ਅਸੀਂ ਇਹਨਾਂ ਗੱਲਾਂ ਕਰਦੇ ਹਾਂ ਕਿ ਅਸੀਂ ਹੋਰ ਹੀ ਗੱਲਾਂ ਦੇ ਵਿੱਚ ਥੈਂਕ ਯੂ ਹਾਏ ਬਾਏ ਚਾਹ ਪੀ ਕੇ ਖਤਮ ਕਰ ਦਿੰਦੇ ਹਾਂ। ਇਹ ਆਪਾਂ ਨੂੰ ਜਦੋਂ ਆਪਾਂ ਕੋਈ ਵੀ ਵਿਜ਼ੀਬਲ ਮਾਈਨੋਰਿਟੀ ਕਿਤੇ ਵੀ ਰਹਿੰਦੀ ਹੋਵੇ, ਇਹ ਉਹਨਾਂ ਦੀ ਡਬਲ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਆਪਣੀਆਂ ਚੀਜ਼ਾਂ ਨੂੰ ਐਡਵੋਕੇਟ ਕਰਕੇ ਇੰਪਲੀਮੈਂਟ ਕਰਾਉਣ ਦੀ। ਇਹ ਟਾਈਮ ਉਦੋਂ ਨਹੀਂ ਹੁੰਦਾ ਵੀ ਜਦੋਂ ਆਪਾਂ ਤੇ ਸਮੱਸਿਆ ਆ ਜਾਵੇ, ਉਸ ਤੋਂ ਪਹਿਲਾਂ ਸਮੱਸਿਆ ਤੋਂ ਪਹਿਲਾਂ ਆਪਾਂ ਨੂੰ ਕੰਮ ਕਰਨ ਦੀ ਲੋੜ ਆ। ਜਿਵੇਂ ਤੁਸੀਂ ਹੁਣ ਅੱਜ ਪ੍ਰੋਗਰਾਮ ਕਰ ਰਹੇ ਹੋ, ਇਹ ਜਿਹੜਾ ਪ੍ਰੋਗਰਾਮ ਆ ਇਹਦੀ ਮੈਂ ਇਹ ਸਮਝਦਾ ਮੇਰਾ ਵੀਰ ਵੀ ਇਹ 3-4 ਵਾਰੀ ਲੋੜ ਆ, ਔਰ ਖਾਸ ਕਰਕੇ ਉਦੋਂ ਜਦੋਂ ਆਪਣੀ ਜਿੱਦਾਂ ਵਿਸਾਖੀ ਦੇ ਇਕੱਠ ਹੁੰਦੇ ਆ ਜਾਂ ਹੁਣ ਐਬਸਫੋਰਡ ਦਾ ਇਕੱਠ ਹੋਣਾ, ਉੱਥੇ ਕੁਛ ਪੇਪਰ ਵਰਕ ਹੋਵੇ
ਜਿਹੜਾ ਕਿ ਆਉਣ ਵਾਲੇ ਜਿਹੜੇ ਕੋਈ ਕਾਰਪੋਰੇਟ ਦੇ ਬੰਦੇ ਵੀ ਆਉਂਦੇ ਆ ਦੂਜਿਆਂ ਨੂੰ, ਉਹਨਾਂ ਨੂੰ ਪੜ੍ਹਾਇਆ ਜਾਵੇ, ਦਿੱਤਾ ਜਾਵੇ, ਦੱਸਿਆ ਜਾਵੇ ਕਿ ਆਪਣੇ ਸਰਵਿਸ ਰੂਲ 'ਚ ਪਾ ਦਿਓ ਕਿ ਜਿਹੜੇ ਬੈਪਟਾਈਜ਼ ਸਿੱਖ ਆ ਭਾਈ ਉਹ ਆਪਣੇ 5 ਕਕਾਰਾਂ ਦੇ ਧਾਰਨੀ, ਉਹਨਾਂ ਨਾਲ ਕੋਈ ਨਹੀਂ ਹੋ ਸਕਦੀ। ਦੂਜਿਆਂ ਵਾਸਤੇ ਵੀ ਜਿਹੜੇ ਬੰਦੇ ਹੈ, ਜਿਵੇਂ ਹੁਣ ਆਪਾਂ ਗੱਲ ਕਰਦੇ ਸੀ ਕਿ ਤੁਸੀਂ ਉਹਦੇ ਮੈਂਬਰ ਵੀ ਹੋ ਸਿੱਖ ਮੋਟਰਸਾਈਕਲ ਕਲੱਬ ਦੇ ਜੀ। ਮੈਂ ਤੁਹਾਨੂੰ ਚੇਤੇ ਹੀ ਕਰਾਉਣਾ ਚਾਹੁੰਦਾ, ਆਪਾਂ ਇਕੱਠੇ ਕੰਮ ਕਰਦੇ ਹੁੰਦੇ ਸੀਗੇ। ਅਵਤਾਰ ਸਿੰਘ ਢਿੱਲੋਂ ਜਦੋਂ ਕੇਸ ਲੜਦਾ ਹੁੰਦਾ ਸੀ ਲੋਕੀ ਉਹਨੂੰ ਪਾਗਲ ਕਹਿੰਦੇ ਸੀਗੇ ਵੀ ਕਿੱਥੇ ਪੱਗ ਵਾਲੇ ਪੱਗ ਲੈਣ ਤੁਰਿਆ ਹੈ ਨਾ। ਸੋ ਕਹਿਣ ਦਾ ਮਤਲਬ ਇਹ ਆ ਉਹ ਬੰਦੇ ਨੇ ਲੜਿਆ। ਅੱਜ ਆਪਣੇ ਕਿੰਨੇ ਹਜ਼ਾਰਾਂ ਨੌਜਵਾਨ ਸਿੱਖ ਵੀਰ ਜਿਹੜੇ ਆ ਚਲਾਈ ਫਿਰਦੇ ਆ ਹੈ ਨਾ। ਉਹ ਲੜਨਾ ਇਹ ਇੰਸੀਡੈਂਟ ਬਣਦੇ ਹੁੰਦੇ ਆ, ਤੁਹਾਨੂੰ ਮੌਕਾ ਦਿੰਦੇ ਆ ਕਿ ਤੁਸੀਂ ਕੋਈ ਚੀਜ਼ ਨੂੰ ਬਦਲਾਅ 'ਚ ਲੈ ਆਓ। ਇਹ ਬਦਲਾਅ ਤਾਂ ਹੀ ਆ ਨਾ ਜਿਵੇਂ ਤੁਸੀਂ ਆਪਣਾ ਪਾਰਟੀਸਪੇਟ ਅੱਜ ਰੋਲ ਕਰ ਦਿੱਤਾ, ਤੁਸੀਂ ਅੱਜ ਬੋਲ ਦਿੱਤਾ, ਪਰ ਹੁਣ ਬਾਕੀਆਂ ਨੂੰ ਲੋੜ ਆ ਜਿਹੜੇ ਸੁਣ ਰਹੇ ਆ ਜਾਂ ਜਿਹੜੇ ਬੰਦੇ ਜਥੇਬੰਦਕ ਤੌਰ 'ਤੇ ਕੰਮ ਕਰਦੇ ਆ, ਵਧੀਆ ਕੰਮ ਕਰਦੇ ਆ, ਉਹਨਾਂ ਨੂੰ ਲੋੜ ਆ ਇੱਦਾਂ ਦਾ ਕੋਈ ਆਪਾਂ ਪੇਪਰ ਤਿਆਰ ਕਰੀਏ, ਕੋਈ ਇਨਫੋਰਮੇਸ਼ਨ ਤਿਆਰ ਕਰੀਏ ਜਿਹੜੀ ਸਰਵਿਸ ਰੂਲਸ ਦਾ ਪਾਰਟ ਬਣ ਜਾਏ। ਉਸ ਤੋਂ ਬਾਅਦ ਗੱਲ ਨਾ ਹੋਵੇ ਔਰ ਫਿਰ ਸਿਟੀ ਹਾਲ ਵਾਲੇ ਜਾਂ ਕੋਈ ਸਬ ਕੰਟਰੈਕਟਰ ਕਿਤੇ ਭੱਜ ਨਾ ਸਕਣ ਕਿ ਅਸੀਂ ਸਾਡੇ ਕੋਲ ਗਲਤੀ ਹੋ ਗਈ। ਮੇਰਾ ਇਹ ਵਿਚਾਰ ਹੈ ਜੀ। ਧੰਨਵਾਦ ਜੀ। ਅਮਰਜੀਤ ਸਿੰਘ ਸੰਧੂ ਜੀ, ਲਾਈਨ ਨੰਬਰ 1। ਸਰਦਾਰ ਹਰਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਤਾਂ ਇਨਫੋਰਮੇਸ਼ਨ ਦੇਣੀ ਸੀ ਪਰ ਮੈਂ ਹੁਣ ਨਾਲ ਇਹ ਗੱਲ ਕਰ ਦਿੰਦਾ, ਜਿਹੜੀ ਗੱਲ ਭਾਈ ਸਾਹਿਬ ਹੋਣਾ ਨੇ ਕੀਤੀ ਆ ਬੜੇ ਪਤੇ ਦੀ ਤੇ ਬਹੁਤ ਹੀ ਸਿੰਸੀਅਰ ਹਮੇਸ਼ਾ ਗੱਲ ਕਰਦੇ ਨੇ ਬੜੇ ਵਧੀਆ ਢੰਗ ਦੇ ਨਾਲ। ਸੋ ਇਹਨਾਂ ਦੀ ਗੱਲ ਤੇ ਵਿਚਾਰ ਕਰਨਾ ਚਾਹੀਦਾ। ਇਹ ਸਾਨੂੰ ਹਮੇਸ਼ਾ ਹੀ ਜਦੋਂ ਕੋਈ ਸਾਡੇ ਕੋਲੇ ਕੋਈ ਆਦਮੀ ਆਉਂਦੇ ਨੇ, ਲੀਡਰ ਆਉਂਦੇ ਨੇ, ਉਦੋਂ ਵਾਕਿਆ ਹੀ ਚਾਹ ਪਾਣੀ ਪਿਆ ਕੇ ਅਸੀਂ ਜੱਫੀਆਂ ਪਾ ਕੇ ਤੋਰ ਦਿੰਦੇ ਹਾਂ। ਉਦੋਂ ਸਾਨੂੰ ਉਹਨਾਂ ਦੇ ਬੜੇ ਸਟਰੋਂਗਲੀ ਸਾਨੂੰ ਉਹ ਖਾਤ ਚੱਲੇ ਨਹੀਂ, ਸਟਰੋਂਗਲੀ ਗੱਲ ਪਹਿਲਾਂ ਰੱਖਣੀ ਚਾਹੀਦੀ ਹੈ ਬਟਾਲ ਕੇ। ਅੱਛਾ, ਮੈਂ ਇਨਫੋਰਮੇਸ਼ਨ ਇਹ ਦੇਣੀ ਚਾਹੁੰਦਾ ਵੀ ਸਾਊਥ ਆਪਣੇ 152 ਤੇ ਜਾਈਏ, 32 ਤੋਂ ਲੈ ਕੇ 40 ਤੋਂ ਵੀ ਪਿੱਛੇ ਤੱਕ ਲਾਈਨ ਲੱਗੀ ਹੋਈ ਹੈ ਜੀ। ਪਤਾ ਨਹੀਂ ਕੀ ਗੱਲ ਹੈਗੀ ਹੈ। ਸੋ ਇਹ ਦੱਸ ਦਿਓ ਲੋਕਾਂ ਨੂੰ ਵੀ ਇਹ ਜਿਹੜੀ ਰੂਟ ਆ ਬਦਲਵਾਂ ਲੈ ਲੈਣ। ਇਹ ਸਰੀ ਤੋਂ ਆਪਣੇ ਮੈਂ ਜਾਣਾ ਪਿਆ ਮੈਂ ਸਾਊਥ ਸਰੀ ਵੱਲ ਆਪਣੇ ਬਾਈਟ ਰੌਕ ਵੱਲ ਨੂੰ, ਇਹ ਬਹੁਤ ਵੱਡੀ ਲਾਈਨ ਅਪ ਹੈਗੀ ਆ ਤੇ ਸਾਊਥ ਆਪਣੇ ਬਾਈਟ ਰੌਕ ਨੂੰ। ਸੋ ਪਲੀਜ਼ ਇਹ ਦੇ ਦਿਓ ਇਨਫੋਰਮੇਸ਼ਨ ਜੇ ਦੁਆਰੇ ਵੀ ਦੱਸ ਸਕਦੇ ਹੋ, ਮਿਹਰਬਾਨੀ। ਥੈਂਕ ਯੂ ਜੀ। ਧੰਨਵਾਦ ਜੀ, ਬਹੁਤ ਬਹੁਤ ਥੈਂਕ ਯੂ ਜੀ। ਅੱਗੇ ਚੱਲਦੇ ਹਾਂ। ਅੱਜ ਦਾ ਵਿਸ਼ਾ ਜਿਹੜਾ ਬੱਚਿਆਂ ਦੀ ਪਾਲਣ ਪੋਸ਼ਣ ਦਾ, ਉਦੋਂ ਪਹਿਲਾਂ ਗਗਨ ਸਿੰਘ UTA ਤੋਂ ਕੋਈ ਜਾਣਕਾਰੀ ਦੇਣੀ ਚਾਹੁੰਦੇ ਨੇ। ਗਗਨ ਸਿੰਘ ਜੀ, ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਜੀ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਧੰਨਵਾਦ ਜੀ। ਤੇ ਕੀ ਮੈਂ ਅੱਜ ਪਤਾ ਲੱਗਿਆ ਜੀ ਪ੍ਰੈਸ ਰਿਲੀਜ਼ ਕੀਤੀ ਆ ਕੋਈ? ਹਾਂਜੀ ਵੀਰ ਜੀ, ਜਿਹੜੀ ਪਿਛਲੇ ਹਫ਼ਤੇ ਸੀ ਕੈਨੇਡਾ ਡੇ ਤੇ VOTING ਕਰਾਈ ਸੀਗੀ, ਸੋ ਉਹਦੇ ਵਿੱਚੋਂ 639 ਵੀਰਾਂ ਨੇ ਹਾਂ ਦੇ ਵਿੱਚ ਵੋਟ ਪਾਈ ਆ ਤੇ ਕੋਈ ਵੀ ਵੋਟ ਸਟ੍ਰਾਈਕ ਦੇ ਖਿਲਾਫ ਨਹੀਂ ਗੀ, ਸਾਰੇ ਜਣੇ ਹਾਂ ਦੇ ਵਿੱਚ ਆਏ। ਅੱਛਾ। ਸੋ ਇਹਦੇ ਨਾਲ ਜਿਹੜੀ ਕੰਪਨੀਆਂ ਦੀ ਇੱਕ ਐਸੋਸੀਏਸ਼ਨ ਜਾਂ PTA ਜਿਹੜੀ, ਉਹਨਾਂ ਨੇ ਇਹ ਸਮਰਥਨ ਦੇਤਾ ਵੀ ਅਸੀਂ ਸਿੱਧੇ ਤੌਰ ਤੇ ਸਟ੍ਰਾਈਕ ਤੇ ਨਹੀਂ ਜਾ ਸਕਦੇ ਤੁਹਾਡੇ ਨਾਲ, ਪਰ ਕਿਉਂਕਿ ਤੁਸੀਂ ਸਟ੍ਰਾਈਕ ਤੇ ਹੋਣਾ, ਅਸੀਂ ਆਪਣੀ ਸੇਫਟੀ ਤੇ ਹੋਰ ਇਸ਼ੂਜ਼ ਦੇ ਕਰਕੇ ਅਸੀਂ ਆਪਣੇ ਜਿਹੜੇ ਕੰਪਨੀ ਡਰਾਈਵਰ ਦੇ ਅਸੀਂ ਉਹਨਾਂ ਨੂੰ ਭੇਜਾਂਗੇ ਨਹੀਂ। ਸੋ ਇਹ ਵੀ ਇੱਕ ਜਾਣੀ ਕਹਿ ਲਓ ਵੀ ਇਨਡਾਇਰੈਕਟਲੀ ਸਟ੍ਰਾਈਕ ਦੀ ਸਪੋਰਟ ਦੇ ਵਿੱਚ ਹੈ ਜੀ। ਸੋ ਹੁਣ ਅਗਲਾ ਜਿਹੜਾ ਲਾਈਨ ਆਫ ਐਕਸ਼ਨ ਕੀ ਹੈ ਜੀ ਫਿਰ? ਹੁਣ ਗਿੱਲ ਸਾਹਿਬ 1 ਮਹੀਨਾ ਅਸੀਂ ਦੇਤਾ ਪੂਰਾ ਸਰਕਾਰ ਨੂੰ। ਅੱਛਾ। ਅਸੀਂ ਫੇਰ ਵੀ ਉਹਨਾਂ ਨੂੰ ਇਹ ਦੱਸਿਆ ਵੀ ਚਾਹੇ ਅਸੀਂ ਹੁਣ ਵੀ ਕਰ ਸਕਦੇ ਸੀ, ਪਰ ਸੱਚ ਕਹਾਂ ਅਸੀਂ ਸਪਲਾਈ ਚੇਨ ਦੇ ਕਰਕੇ ਹਾਲੇ ਵੀ ਸਟੋਰਾਂ 'ਚ ਸਮਾਨ ਪੂਰਾ ਨਹੀਂ ਹੋਇਆ, ਹਾਲੇ ਵੀ ਜਿਹੜੀ ਮਹਿੰਗਾਈ ਤਾਂ ਪਹਿਲੇ ਨਹੀਂ ਕੰਟਰੋਲ ਹੁੰਦੀ। ਸੋ ਅਸੀਂ ਜਾਣਾ ਨਹੀਂ ਚਾਹੁੰਦੇ ਬਿਲਕੁਲ ਵੀ, ਪਰ ਜੇ ਕਿਉਂਕਿ ਸਰਕਾਰ ਨੇ ਕੋਈ ਹੋਰ ਰਾਹ ਜਾਂ ਪੋਰਟ ਆਫ ਵੈਨਕੂਵਰ ਨੇ ਸਾਡੇ ਲਈ ਕੋਈ ਹੋਰ ਰਾਹ ਹੀ ਨਹੀਂ ਛੱਡਿਆ, ਫਿਰ ਤਾਂ ਸਾਨੂੰ ਮਜਬੂਰਨ ਵਸ ਜਾਣਾ ਪਊਗਾ। ਪਰ ਜਨਰਲ ਪਬਲਿਕ ਦੇ ਕੋਲੋਂ, ਸੰਗਤ ਦੇ ਕੋਲੋਂ ਅਸੀਂ ਹੁਣੇ ਹੀ ਉਹਨਾਂ ਨੂੰ ਬੇਨਤੀ ਰੂਪ 'ਚ ਦੱਸਦੇ ਹਾਂ ਵੀ ਸਾਡੀ ਕੋਈ ਮਨਸ਼ਾ ਨਹੀਂ ਅਸੀਂ ਕਿਸੇ ਨੂੰ ਤੰਗ ਕਰੀਏ ਜਾਂ ਪਰੇਸ਼ਾਨ ਕਰੀਏ, ਪਰ ਕਿਉਂਕਿ ਸਰਕਾਰ ਜਾਂ ਪੋਰਟ ਆਫ ਵੈਨਕੂਵਰ ਸਾਨੂੰ ਉਸ ਲੈਵਲ ਤੇ ਲਿਜਾਣ ਲੱਗੀ ਆ ਵੀ ਸਾਡੇ ਕੋਲ ਕੋਈ ਰਾਹ ਨਹੀਂ ਬਚਿਆ। ਸੋ ਅਗਸਤ ਦੇ ਪਹਿਲੇ ਹਫ਼ਤੇ ਤੋਂ ਅਣਮਿੱਥੇ ਸਮੇਂ ਲਈ, ਜਿੰਨਾ ਚਿਰ ਫਿਰ ਰੋਲਿੰਗ ਟਰੱਕੇਜ ਨਹੀਂ ਪੂਰਾ ਹੁੰਦਾ, ਉਨੀ ਦੇਰ ਤੱਕ ਇਹ ਸਟ੍ਰਾਈਕ ਚੱਲੂਗੀ। ਤੁਸੀਂ 700 ਦੇ ਕਰੀਬ ਨੇ ਹਾਂ 'ਚ ਵੋਟ ਪਾਤੀ, ਟੋਟਲ ਟਰੱਕ ਕਿੰਨੇ? ਜੇ ਤੁਸੀਂ ਰੋਕਤਾ, ਦੂਜਿਆਂ ਨੇ ਨਾ ਰੋਕਿਆ, ਫਿਰ ਫਾਇਦਾ ਕੋਈ ਹੋਊਗਾ? ਚਲੋ ਸਭ ਟੋਟਲ 1610 ਟਰੱਕ ਆ ਇਸ ਇੰਡਸਟਰੀ ਦੇ ਵਿੱਚ ਜਿਹੜੇ ਲੋਕਲ ਕੰਮ ਕਰਦੇ ਆ। ਸੋ ਜਿਹੜਾ PTA ਦੇ 400 ਤੋਂ ਉੱਪਰ ਟਰੱਕ ਆ, ਜੇ 400 ਵੀ ਆਪਾਂ ਲਾ ਲਈਏ, ਪਲੱਸ ਜਿਹੜੇ ਇਹਦੇ ਨਾਲ ਜਿਹੜੀਆਂ ਹੋਰ ਯੂਨੀਅਨਸ ਆ
ਚਾਹੇ ਉਹ ਟੀਮਸਟਰ ਆ, ਚਾਹੇ ਉਹ ਯੂਨੀਫੋਰ ਆ, ਚਾਹੇ ਯੂਨੀਫੋਰ 4000 ਆ, ਜਦੋਂ ਵੀ ਕਿਤੇ ਪਿਕਟ ਲਾਈਨ ਲੱਗੀ ਹੁੰਦੀ ਆ, ਸੋ ਉਹ ਜਿਹੜੀ ਪਿਕਟ ਲਾਈਨ ਨੂੰ ਕ੍ਰਾਸ ਨਹੀਂ ਕਰਦੇ, ਕਿਉਂਕਿ ਜਿਹੜਾ ਸਾਰਿਆਂ ਤੋਂ ਵੱਡੀ ਸਪੋਰਟ ਆ ਜਿਹੜੀ ਉਹ PTA ਦੀ ਆ ਇਸ ਵੇਲੇ। ਕਿਉਂਕਿ ਲਾਸਟ ਟਾਈਮ ਕੀ ਹੋਇਆ ਸੀ, ਕੁਛ ਇੱਕ ਕੰਪਨੀਆਂ ਚੱਲੀਆਂ ਸੀ, ਬਹੁਤੀਆਂ ਨਹੀਂ ਸੀ, ਪਰ ਜੇ ਓਵਰਆਲ ਕਹੀਏ ਜਿੰਨਾ ਅੱਜ ਦੇ ਹਿਸਾਬ ਦੇ ਨਾਲ ਜਿੰਨੇ ਕੰਟੇਨਰਸ ਨਿਕਲਦੇ ਆ ਉਹ ਅਫੋਰਡ ਨਹੀਂ ਕਰਦੇ ਵੀ ਅਸੀਂ ਜਿਹੜੀ ਇਹ ਸਟ੍ਰਾਈਕ ਤੇ ਦੁਬਾਰਾ ਜਾਈਏ। ਪਰ ਜੇ ਤੁਹਾਡੀ ਗੱਲ ਤੇ ਮੈਂ ਦੁਬਾਰਾ ਆਵਾਂ ਜੀ, ਇੱਕ ਜਿਹੜਾ ਸਾਰਿਆਂ ਤੋਂ ਵੱਡਾ ਗਿੱਲ ਸਾਹਿਬ ਅੱਜ ਇਫੈਕਟ ਪੈਣਾ ਨਾ, ਪਿਛਲੀਆਂ ਸਟ੍ਰਾਈਕਾਂ 'ਚ ਸੋਸ਼ਲ ਮੀਡੀਆ ਦੀ ਬਿਲਕੁਲ ਨਹੀਂ ਸੀ ਹੁੰਦਾ। ਸੋ ਅੱਜ ਜਿਹੜਾ ਸੋਸ਼ਲ ਮੀਡੀਆ ਵਾਲੀ ਗੱਲ ਆ, ਅਸੀਂ ਜਿੱਦਣ ਵੋਟਿੰਗ ਵਾਲੇ ਦਿਨ ਕਿਸੇ ਵੀਰ ਨੇ ਦੱਸਿਆ ਜੀ, ਉਹ ਕਹਿੰਦਾ ਜੀ ਵੀ ਐਤਕੀ ਸਭ ਤੋਂ ਵੱਡਾ ਜਿਹੜਾ ਸਟ੍ਰਾਈਕ ਦਾ ਟੂਲ ਆ ਉਹ ਇਹ ਆ ਵੀ ਜਿਹੜਾ ਗਦਾਰੀ ਦਾ, ਬਾਈ ਦੀਪ ਸਿੰਘ ਕਹਿੰਦਾ ਹੁੰਦਾ ਵੀ ਗਦਾਰੀ ਦਾ ਠੱਪਾ ਜਿਹੜਾ ਇਹ ਪੁਸ਼ਤਾਂ ਤੱਕ ਨਹੀਂ ਜਾਂਦਾ। ਸੋ ਉਹ ਔਨ ਸੋਸ਼ਲ ਮੀਡੀਆ ਕੱਲੇ ਬੰਦੇ ਦਾ ਉਹ ਚੜ ਜਾਣਾ ਵੀ ਆਹ ਦੇਖੋ ਵੀ ਆਹ ਬੰਦੇ ਕੈਨੇਡਾ ਦੇ ਵਿੱਚ ਜਾ ਕੇ ਵੀ ਭਾਈਚਾਰੇ ਦੇ ਖਿਲਾਫ ਜਾ ਰਿਹਾ ਤੇ ਆਹ ਕੁਛ ਕਰ ਰਿਹਾ। ਅੱਛਾ, ਇੱਕ ਦੱਸ ਦਿਓ ਵੀ ਇਹਦੇ 'ਚ ਹੁਣ ਸੁਣਨ ਵਾਲਿਆਂ ਨੂੰ ਵੀ ਕਿਹੜੀ ਸਰਕਾਰ ਆ ਜਿਹੜਾ ਇਹ ਆਪਣਾ ਇਹ ਡਿਸੀਜ਼ਨ ਕਰ ਸਕਦੀ ਹੈ? ਪੋਰਟ ਫੈਡਰਲ ਦੇ ਅੰਡਰ ਹੈ, ਫੈਡਰਲ ਸਰਕਾਰ ਤੇ ਪੋਰਟ ਮੈਟਰੋ ਵੈਨਕੂਵਰ ਤੇ ਪ੍ਰੋਵਿੰਸ਼ੀਅਲ ਸਰਕਾਰ, ਇਹਨਾਂ 'ਚੋਂ ਕਿਹਨੇ ਡਿਸੀਜ਼ਨ ਕਰਨਾ ਜੀ? ਇਹਦੇ ਵਿੱਚ ਡਿਸੀਜ਼ਨ ਸਿੱਧੇ ਤੌਰ ਤੇ ਕਰਨਾ ਪੋਰਟ ਆਫ ਵੈਨਕੂਵਰ ਨੇ, ਤੇ ਨਾਲ ਜਿਹੜੀ ਇਹਨੂੰ ਸੁਪਰਸੀਡ ਕਰ ਸਕਦੀ ਆ ਫੈਡਰਲ ਸਰਕਾਰ। ਉਹਦੇ ਕੋਲ ਇੱਕ ਐਕਟ ਆ ਪਾਰਲੀਮੈਂਟ ਦਾ, ਸਟੈਚੂਟਰੀ ਇੰਸਟਰੂਮੈਂਟਸ ਐਕਟ ਉਹਦਾ ਨਾਂ ਆ। ਉਹ ਐਕਟ ਦੇ ਥੱਲੇ ਪਾਰਲੀਮੈਂਟ ਕਿਸੇ ਵੀ ਵੇਲੇ ਨੂੰ ਸੁਪਰਸੀਡ ਕਰ ਸਕਦੀ ਆ। ਗਵਰਨਰ ਜਨਰਲ ਨੇ 2005 ਦੇ ਵਿੱਚ ਇਹ ਕਰ ਦਿੱਤਾ ਸੀ, ਉਹ 2005 ਦੀ ਸਟ੍ਰਾਈਕ ਤੜਵਾਉਣ ਦੇ ਲਈ ਕੀਤਾ ਸੀ। ਨਾਲ ਇੱਕ ਹੋਰ ਚੀਜ਼ ਗਿੱਲ ਸਾਹਿਬ ਐਡ ਕਰਦੇ ਆ, ਜਿਹੜੇ ਪੋਰਟ ਆਫ ਵੈਨਕੂਵਰ ਦੇ ਜਿਹੜੇ ਡਾਇਰੈਕਟਰਸ ਆ ਨਾ, ਉਹ ਕਿਤੇ ਨਾ ਕਿਤੇ ਬੈਕ ਐਂਡ ਤੋਂ ਪੋਲੀਟੀਕਲੀ ਅਪੁਆਇੰਟਡ ਆ। ਸੋ ਪ੍ਰੋਵਿੰਸ਼ੀਅਲ ਗਵਰਨਮੈਂਟ ਵੀ ਇਨਵੋਲਵ ਆ ਕਿਤੇ ਨਾ ਕਿਤੇ। ਪ੍ਰੋਵਿੰਸ ਦਾ ਸਿਰਫ ਇੱਕੋ ਹੀ ਡਾਇਰੈਕਟਰ ਆ, ਪਰ ਜਿਹੜੀ ਜ਼ਿਆਦਾ ਇਨਵੋਲਵਮੈਂਟ ਆ ਉਹ ਜਿਹੜੀ ਆ ਫੈਡਰਲ ਸਰਕਾਰ ਦੀ ਆ। ਫੈਡਰਲ ਸਰਕਾਰ ਜਦੋਂ ਮਰਜ਼ੀ ਚਾਹੇ, ਜਿਵੇਂ ਲਾਸਟ ਟਾਈਮ ਜਦੋਂ ਮੰਤਰੀ ਸਾਹਿਬ ਨੇ ਸਿਰਫ ਇੱਕ ਬੇਨਤੀ ਰੂਪ ਚ ਕਿਹਾ ਸੀ ਤੇ ਕੋਰਟ ਨੇ ਮੰਨ ਲਿਆ ਸੀ। ਈਵਨ ਜਿਹੜੀ ਅੱਜ ਦੀ ਗੱਲ ਵੀ ਆ ਨਾ, ਅਸੀਂ ਸਿਰਫ ਉਹਨਾਂ ਨੂੰ ਇੱਕੋ ਹੀ ਚੀਜ਼ ਮੰਗ ਰਹੇ ਹਾਂ। ਹਾਲ ਦੀ ਘੜੀ ਫਰਵਰੀ ਤੋਂ ਕੌਂਸਟੈਂਟਲੀ ਅਸੀਂ ਚੁਣੇ ਨੁਮਾਇੰਦਿਆਂ ਨੂੰ, ਮਿਨਿਸਟਰ ਸਾਹਿਬ ਨੂੰ ਤੇ ਪੋਰਟ ਨੂੰ ਫਰਵਰੀ ਤੋਂ ਕਹਿ ਰਹੇ ਹਾਂ ਵੀ ਸਾਡੇ ਨਾਲ ਫੇਅਰ ਡਿਸਕਸ਼ਨ ਕਰ ਲਈ ਔਨ ਟੇਬਲ ਆ ਜਾਓ। ਪਰ ਸਿਰਫ ਕਿਉਂਕਿ ਪੋਰਟ ਆਫ ਵੈਨਕੂਵਰ ਆਪਣਾ ਭਰੋਸਾ ਗਵਾ ਚੁੱਕੀ ਆ, ਸੋ ਉਹਦੇ ਲਈ ਜਿਹੜਾ ਮਿਡਲ ਮੈਨ ਆ ਉਹ ਟਰਾਂਸਪੋਰਟ ਕੈਨੇਡਾ ਤੇ ਟਰਾਂਸਪੋਰਟ ਮੰਤਰੀ ਹੋਣਾ ਦਾ ਜਿਹੜਾ ਡਿਪਾਰਟਮੈਂਟ ਉਹ ਹੋਵੇ, ਕਿਉਂਕਿ ਪੋਰਟ ਆਫ ਵੈਨਕੂਵਰ ਤੇ ਕਿਸੇ ਨੂੰ ਭਰੋਸਾ ਨਹੀਂ ਹੋਣਾ। ਅੱਛਾ, ਤੇ ਕਾਗਜ਼ ਪੱਤਰ ਭੇਜਤੇ ਸਾਰਿਆਂ ਨੂੰ? ਤਕਰੀਬਨ ਸਾਰਿਆਂ ਨੂੰ ਜਾ ਚੁੱਕੇ ਆ ਜੀ। ਹੁਣ ਅਗਲੇ ਹਫ਼ਤੇ ਤੋਂ ਦੁਬਾਰਾ ਫਿਰ ਅਸੀਂ ਜਿਹੜੀ ਨਵੀਂ ਕੈਂਪੇਨ ਆ, ਜੋ ਡੀਟੇਲਸ ਆ ਸੋਸ਼ਲ ਮੀਡੀਆ ਰਾਹੀਂ ਅਸੀਂ ਅਪਡੇਟ ਕਰਦੇ ਜਾਵਾਂਗੇ ਵੀ ਕਿਵੇਂ ਪੋਰਟ ਜਿਹੜੇ ਖਾਣ ਦੇ ਦੰਦ ਹੋਰ ਦਿਖਾਉਂਦੀ ਆ ਤੇ ਦਿਖਾਉਣ ਵਾਲੇ ਦੰਦ ਪੋਰਟ ਦੇ ਹੋਰ ਆ, ਜਿਵੇਂ ਆਪਾਂ ਕੋਲੇ ਦੀਆਂ ਗੱਲਾਂ ਕਰਦੇ ਹਟੇ ਆ, ਹੋਰ ਸਾਰਾ ਕੁਛ। ਪਰ ਜੇ ਓਵਰਆਲ ਇਹਨੂੰ ਨਟਸ਼ੈਲ ਆਪਾਂ ਮੁਕਾਉਣਾ ਹੋਵੇ ਨਾ, ਜਿਹੜੀ ਗੱਲ ਮੈਂ ਤੁਹਾਡਾ ਪ੍ਰੋਗਰਾਮ ਪਹਿਲਾਂ ਸੁਣਦਾ ਸੀ, ਸੋ ਜਿਹੜੀ ਕਹਿਣੀ ਤੇ ਕਰਨੀ ਦੇ ਪੱਕੇ ਨਾ ਹੋਣ ਦਾ ਅਸੀਂ ਖਾਮਿਆਜ਼ਾ ਅੱਜ ਭੁਗਤ ਰਹੇ ਹਾਂ। ਇਹੀ ਇੱਕ ਵੱਡੀ ਚੀਜ਼ ਆ। ਜਦੋਂ ਅਸੀਂ ਇਹ ਸੋਚਦੇ ਹਾਂ ਵੀ ਇਹ ਚੀਜ਼ਾਂ ਕਿਸ ਢੰਗ ਦੇ ਨਾਲ ਲਾਗੂ ਹੋਣ, ਕਿੱਦਾਂ ਨਾ ਹੋਣ, ਸੋ ਇਹ 'ਚ ਕਿਤੇ ਨਾ ਕਿਤੇ ਜੇ ਆਪਾਂ ਕਹੀਏ ਵੀ ਜਿਹੜੀ ਵਿਲਿੰਗਨੈਸ ਆ, ਜਿਹੜੀ ਚਾਹਨਾ ਆ, ਜੇ ਸਰਕਾਰ ਚਾਹੇ, ਚੁਣੇ ਨੁਮਾਇੰਦੇ ਚਾਹੁਣ, ਇਹ ਸਿਰਫ 10 ਮਿੰਟਾਂ ਦਾ ਕੰਮ ਹੈ, ਕੋਈ ਐਡੀ ਵੱਡੀ ਗੱਲ ਨਹੀਂ। ਦੂਜੀ ਗੱਲ, ਅਸੀਂ ਮੰਗ ਕੀ ਰਹੇ ਹਾਂ? ਸਿਰਫ ਇੱਕ ਫੇਅਰ ਪ੍ਰੋਸੈਸ ਮੰਗ ਰਹੇ ਹਾਂ ਵੀ ਤੁਸੀਂ ਦੇਖੋ ਵੀ ਜੇ ਪੂਰੇ ਕੈਨੇਡਾ 'ਚ ਇੱਦਾਂ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ ਤੇ ਪੋਰਟ ਆਫ ਵੈਨਕੂਵਰ ਕਿਹੜਾ ਕੋਈ ਦੁਨੀਆ ਦਾ ਕੋਈ ਵੱਖਰੀ ਗੱਲ ਆ ਜਾਂ ਕੈਨੇਡਾ ਤੋਂ ਬਾਹਰ ਆ ਇਹ। ਸੋ ਕਿਤੇ ਨਾ ਕਿਤੇ ਇਹਦਾ ਸਾਰੇ ਹੱਲ ਕੱਢੇ ਜਾ ਸਕਦੇ ਆ, ਸਾਰੇ ਹੋ ਸਕਦੇ ਆ। ਤੁਸੀਂ ਦੇਖੋ ਤੁਹਾਡੇ ਸਾਹਮਣੇ ਹੋ ਵੀ ਜਾਣਿਆ, ਚਾਹੇ ਸਟ੍ਰਾਈਕ ਤੋਂ ਪਹਿਲੋਂ ਹੋਵੇ ਚਾਹੇ ਸਟ੍ਰਾਈਕ ਤੋਂ ਬਾਅਦ 'ਚ ਹੋਵੇ, ਹੱਲ ਇਹੀ ਨਿਕਲਣਾ ਜੀ। ਗਿੱਲ ਸਾਹਿਬ, ਹਰੀ ਬੈਂਸ ਸਾਹਿਬ ਨੇ ਕਿਹਾ ਤਾਂ ਸੀ ਵੀ ਅੱਧਾ ਘੰਟਾ ਬਣਾ ਦਿਓ ਮਿਨਿਸਟਰ ਤੇ ਸਾਰੇ ਦੁੱਖਾਂ ਦਾ ਦਾਰੂਆਂ ਅਸੀਂ। ਫਿਰ MLA ਸਾਹਿਬ ਤਾਂ ਫਿਰ ਸੁੱਖ ਦਾ ਸਾਹ ਲੈਣਗੇ ਇਸ ਵਾਰ ਸਟ੍ਰਾਈਕ 'ਚ? ਉਹ ਪੂਰਾ ਲੈਣਗੇ ਜੀ। ਤੁਸੀਂ ਏਦਾਂ ਨਾ ਜੀ ਕਹੋ ਅੱਧਾ ਘੰਟਾ ਨਹੀਂ ਸੀਗਾ, 1.5 ਘੰਟਾ ਕਿਹਾ। ਅੱਛਾ, 1.5 ਘੰਟਾ। 1.5 ਘੰਟਾ ਦੇ ਦਿਓ ਜੀ। ਹਾਂਜੀ, 1.5 ਘੰਟਾ ਦਾ ਹੁਣ ਪਤਾ ਨਹੀਂ, ਸ਼ਾਇਦ ਉਹਨਾਂ ਦਾ ਕਈ ਵਾਰੀ ਜਿੱਦਾਂ ਉਹ ਸਾਡਾ ਦੇਸੀਆਂ ਦਾ ਕਈ ਵਾਰੀ ਸਮਾਂ ਵੱਡਾ ਛੋਟਾ ਹੋ ਜਾਂਦਾ, ਪਰ ਉਹ ਸੁੱਖ ਦਾ ਸਾਹ ਜ਼ਰੂਰ ਲੈਣਗੇ। ਪਰ ਕਿਤੇ ਨਾ ਕਿਤੇ
ਜੇ ਓਵਰਆਲ ਦੇਖੀਏ ਨਾ ਜੀ, ਕਹਿੰਦੇ ਹੁੰਦੇ ਵੀ ਜੇ ਤੁਸੀਂ ਕਿਸੇ ਦੀ ਔਖੀ ਘੜੀ ਦੇ ਵਿੱਚ ਤੁਸੀਂ ਨਹੀਂ ਖੜਦੇ ਜਾਂ ਔਖੇ ਸਮੇਂ ਦੇ ਵਿੱਚ ਨਹੀਂ ਖੜਦੇ ਤੇ ਤੁਸੀਂ ਵੀ ਉਹਨਾਂ ਦੀ ਗਿਣਤੀ ਜਿਹੜੀ ਆ ਉਹ ਤੁਹਾਡੇ ਨਾਲ ਹੀ ਗਿਣੀ ਜਾਂਦੀ ਆ। ਵੀ ਜਿਹੜੇ ਚੁੱਪ ਰਹਿਣਗੇ ਨਾ ਜੀ, ਉਹ ਬੰਦੇ ਵੀ ਉਸੇ ਪਾਸੇ ਗਿਣੇ ਜਾਣੇ ਆ ਵੀ ਜੇ ਤੁਸੀਂ ਬੋਲਦੇ ਨਹੀਂ ਤਾਂ। ਧੰਨਵਾਦ ਜੀ, ਬਹੁਤ ਬਹੁਤ ਸ਼ੁਭ ਸ਼ਾਮਾਂ। ਸ਼ੁਕਰ ਹੈ ਵੀ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਗਗਨ ਸਿੰਘ ਦੱਸ ਰਹੇ ਸੀ ਵੀ ਜੀ ਮਹੀਨਾ ਜੁਲਾਈ ਦਾ ਪੂਰਾ ਦੇਤਸਤ ਅਗਸਤ ਦੇ ਪਹਿਲੇ ਹਫ਼ਤੇ ਤੋਂ ਇਹ ਜਿਹੜੀ 12 ਸਾਲ ਉਮਰ ਵਾਲੀ ਗੱਲ ਚੱਲ ਰਹੀ ਹੈ ਟਰੱਕਾਂ ਦੀ ਵੀ 2010 ਵਾਲੇ ਹੁਣ ਨਿਕਲਣਗੇ ਅਤੇ ਅਗਲੇ ਸਾਲ। ਸੋ ਉਹਨਾਂ 'ਚੋਂ ਕਹਿੰਦੇ ਤੰਗ ਹਾਂ ਅਸੀਂ, ਇਹਦੇ ਲਈ ਸਮਾਂ ਬਹੁਤ ਦਿੱਤਾ, ਗੱਲਾਂ ਬਾਤਾਂ ਬਹੁਤ ਚੱਲ ਰਹੀਆਂ ਨੇ। ਮੈਂ ਅਗਲਾ ਇੱਕ ਵਿਸ਼ਾ ਸ਼ੁਰੂ ਕਰਨਾ ਪਰ ਇੱਕ ਕਾਲਰ ਲੈ ਲਵਾਂ ਜੀ। ਸਿਕੰਦਰ ਗਿੱਲ ਜੀ, ਤੁਸੀਂ ਏਅਰ 'ਤੇ ਹੋ। ਫਰੇਜ਼ਰ ਵਿਊ ਮੀਟ ਸ਼ਾਪ ਦੀਆਂ ਜੀ 2 ਲੋਕੇਸ਼ਨਾਂ ਨਵੀਆਂ ਖੁੱਲ੍ਹੀਆਂ ਨੇ। 28040 ਫਰੇਜ਼ਰ ਹਾਈਵੇ, ਯੂਨਿਟ 140 ਐਲਡਰ ਗ੍ਰਿਵ ਅਤੇ ਐਬਸਫੋਰਡ ਦਾ ਬਾਰਡਰ ਆ ਅਤੇ ਦੋਨੇ ਸ਼ਹਿਰਾਂ ਲਈ। ਦੂਜੀ ਲੋਕੇਸ਼ਨ ਯੂਨਿਟ 102 331 6 ਸਟਰੀਟ, ਨਿਊ ਵੈਸਟਮਿੰਸਟਰ। ਫਰੇਜ਼ਰ ਵਿਊ ਮੀਟਸ ਵਨ ਸਟਾਪ ਮੀਟ ਸ਼ਾਪ ਆ। ਹਰ ਕਿਸਮ ਦਾ ਮੀਟ ਤੁਸੀਂ ਇੱਥੋਂ ਲੈ ਸਕਦੇ ਹੋ, ਮੈਰੀਨੇਟ ਕੀਤਾ ਰॉ ਮੀਟ, ਅਤੇ ਬਹੁਤ ਵੰਨਗੀ ਹੈ ਅਤੇ ਸਫਾਈ ਹੈ। ਫਰੇਜ਼ਰ ਵਿਊ ਮੀਟ ਸ਼ਾਪ। ਨੈਸ਼ਨਲ ਸ਼ੰਟ ਸਰਵਿਸ ਵਾਲਿਆਂ ਨੂੰ ਕਲਾਸ 1 ਡਰਾਈਵਰ ਚਾਹੀਦਾ ਹੈ। ਹਰ ਰਾਤ ਤੁਸੀਂ ਘਰੇ ਆਉਣਾ ਅਤੇ ਘੰਟਿਆਂ ਦੀ ਜਿਹੜੀ ਪੇ ਆ ਫਲੈਕਸੀਬਲ, ਜਿਹੜਾ ਬਹੁਤ ਸਕੈਜੂਲ ਆ। ਪੋਜੀਸ਼ਨ ਜਿਹੜੀ ਰਿਚਮੰਡ ਅਤੇ ਡੈਲਟਾ ਦੇ ਵਿੱਚ ਓਪਨ ਹੈ। 416 550 9184 416 550 9184। ਨੈਸ਼ਨਲ ਸ਼ੰਟ ਸਰਵਿਸ ਵਾਲਿਆਂ ਨੂੰ ਡਰਾਈਵਰ ਚਾਹੀਦਾ। ਗ੍ਰੇਟ ਕੈਨੇਡੀਅਨ ਆਇਲ ਚੇਂਜ 604 590 25 80 64 80 ਕਿੰਗ ਜਾਰਜ ਬੁਲੇਵਰਡ, ਜਿੱਥੇ ਤੁਸੀਂ ਵਰਬੋ ਲਾਈਨ ਦਾ ਖਾਸ ਆਇਲ ਉਹ ਵਰਤਦੇ ਨੇ, ਕੁਇਕ ਈਜ਼ੀ ਅਤੇ ਟਰਸਟਡ। ਗ੍ਰੇਟ ਕੈਨੇਡੀਅਨ ਆਇਲ ਚੇਂਜ 604 590 25 80 64 80 ਕਿੰਗ ਜਾਰਜ ਬੁਲੇਵਰਡ। 20 ਮਿੰਟ ਦੇ ਵਿੱਚ ਆਇਲ ਚੇਂਜ ਤੁਹਾਡੀ ਗੱਡੀ ਦਾ ਕਰ ਦਿੰਦੇ ਨੇ। ਮਰਸੀਡੀਜ਼ ਬੈਂਜ ਰਿਚਮੰਡ 604 776 9604। ਰਿਚਮੰਡ ਆਟੋ ਮਾਲ 5691 ਪਾਰਕਵੁੱਡ ਡਰਾਈਵ। ਐਸ ਕਲਾਸ, GLS, GLC ਅਤੇ GLE SUV ਜਿਹੜੇ ਨੇ ਉਹ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ ਮਰਸੀਡੀਜ਼ ਬੈਂਜ ਰਿਚਮੰਡ ਤੋਂ, ਮਰਸੀਡੀਜ਼ ਕਾਰਾਂ ਲਈ। ਰਾਇਲ ਲਾਈਟਿੰਗ ਨਵੀਂ ਮੈਨੇਜਮੈਂਟ ਥੱਲੇ ਆ। ਪੁਰਾਣਾ ਜਿਹੜਾ ਸਮਾਨ ਹੈ ਸਾਰਾ ਕਲੀਅਰ ਕੀਤਾ ਜਾ ਰਿਹਾ। ਨਵਾਂ ਜਿਹੜਾ ਲਾਈਟਸ ਨੇ, ਸ਼ੈਂਡਲੀਅਰ ਨੇ, ਵੈਨਿਟੀ ਲਾਈਟਸ ਨੇ ਪਹੁੰਚ ਰਹੀਆਂ ਨੇ। ਲਾਰਜੈਸਟ ਸਿਲੈਕਸ਼ਨ ਆ। ਇਹਨਾਂ ਨੂੰ ਸੇਲਸ ਪਰਸਨ ਵੀ ਚਾਹੀਦੇ ਨੇ, ਜਾਂ ਹੁਣ ਜਿਹੜਾ ਸਟਾਫ ਆ ਤੁਹਾਡੀ ਸਾਈਟ 'ਤੇ ਆ ਕੇ ਤੁਹਾਡੇ ਟਾਊਨ ਹਾਊਸ, ਕੌਂਡੋ ਜਾਂ ਘਰਾਂ ਦਾ ਪ੍ਰੋਜੈਕਟ ਆ ਜਾਂ ਰੈਨੋਵੇਸ਼ਨ, ਲਾਈਟਸ ਕਿਹੜੀਆਂ ਸੂਤ ਬਹਿੰਦੀਆਂ ਨੇ ਤੁਹਾਨੂੰ ਪ੍ਰੋਫੈਸ਼ਨਲੀ ਪੂਰੇ ਹੁਨਰ ਦੇ ਨਾਲ ਸਮਝਾਉਣਗੇ। ਯੂਨਿਟ 107 130 25 76 ਐਵਨਿਊ ਸਰੀ, 604 572 55 65। ਰਾਇਲ ਲਾਈਟਿੰਗ। ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨੀ ਹੈ, ਇੱਥੇ ਅਸੀਂ ਪਹਿਲੀ ਪੀੜ੍ਹੀ ਅਤੇ ਦੂਜੀ ਜਿਹੜੀ ਸਾਡੀ ਇੱਥੇ ਪੀੜ੍ਹੀ ਪੈਦਾ ਹੋਈ ਹੈ ਉਹਨਾਂ ਦੇ ਪਾਲਣ ਪੋਸ਼ਣ ਦੀ। ਪਾਲਣ ਪੋਸ਼ਣ ਜਿਹੜਾ ਜਵਾਕ ਦੀ ਸ਼ਖਸੀਅਤ ਦੇ ਵਿੱਚੋਂ ਜਿਹੜੀ ਚੀਜ਼ ਨਿਕਲਦੀ ਆ ਉਹ ਮਾਪਿਆਂ ਦੀ ਸ਼ਖਸੀਅਤ ਹੈ। ਬਹੁਤ ਕਈ ਵਾਰ ਦੁੱਖ ਹੁੰਦਾ ਹੈ ਜਵਾਕਾਂ ਨੂੰ, ਖਾਸ ਤੌਰ 'ਤੇ ਧਾਰਮਿਕ ਸਥਾਨਾਂ ਦੇ ਵਿੱਚ ਦੇਖ ਕੇ ਉਹਨਾਂ 'ਤੇ ਤਰਸ ਵੀ ਆਉਂਦਾ ਵੀ ਇਹਨਾਂ ਦੀ ਕੋਈ ਗਲਤੀ ਨਹੀਂ, ਇਹਨਾਂ ਨੂੰ ਦੱਸਿਆ ਨਹੀਂ ਕਿਸੇ ਨੇ ਬਈ ਪੁੱਤ ਕਿਵੇਂ ਬਹਿਣਾ, ਸਿਰ ਕਿਵੇਂ ਢਕਣਾ, ਬੈਠੀ ਦਾ ਕਿਵੇਂ ਆ ਗੁਰੂ ਦੇ ਹਜ਼ੂਰੀ। ਇਹ ਵਿਸ਼ਾ ਉਹਨਾਂ ਲਈ ਹੈ ਜਿਹੜੇ ਧਰਮ ਨੂੰ ਮੰਨਦੇ ਨੇ, ਜਿਹੜੇ ਧਰਮ ਦਾ ਨਾਲ ਜਿਨ੍ਹਾਂ ਦਾ ਸਰੋਕਾਰ ਕੋਈ ਨਹੀਂ। ਉਹਨਾਂ ਨੂੰ ਕਈ ਬਾਬੇ ਚੰਗੇ ਲੱਗਦੇ ਆ, ਫਿਰ ਬਹੁਤ ਜਿਹੜੇ ਤਰਕਸ਼ੀਲ ਬਾਬੇ ਨੇ ਨਾ ਅੱਜ ਕੱਲ੍ਹ ਦੇ, ਉਹ ਬੜੇ ਚੰਗੇ ਲੱਗਦੇ ਆ ਉਹਨਾਂ ਨੂੰ। ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਮੈਂ ਉਹ ਬੰਦਿਆਂ ਦੀ ਗੱਲ ਕਰਦਾ ਜਿਹੜੇ ਗੁਰੂ ਦੇ ਭੈ ਦੇ ਵਿੱਚ ਰਹਿ ਕੇ ਉਸ ਦੀ ਆਗਿਆ 'ਚ ਉਹਦੇ ਸਥਾਨਾਂ 'ਤੇ ਜਾਂਦੇ ਨੇ। ਮੈਂ ਇਕੱਲੇ ਸਿੱਖ ਧਰਮ ਦੀ ਨਹੀਂ ਗੱਲ ਕਰਦਾ, ਕਿਸੇ ਵੀ ਧਾਰਮਿਕ ਸਥਾਨ 'ਤੇ ਕਿਸੇ ਵੀ ਧਰਮ ਦਾ ਬੱਚਾ ਜਾਂਦਾ ਜਿਹੜਾ ਇੱਥੇ ਦਾ ਜੰਪ ਵਾਲਾ ਹੈ, ਉਹਨੂੰ ਜੇ ਸਿਖਾਇਆ ਜਾਵੇ ਬਈ ਉੱਥੇ ਬਹਿਣਾ ਕਿਵੇਂ, ਉਹ ਬਹੁਤ ਜ਼ਰੂਰੀ ਹੈ। ਖਾਸ ਤੌਰ 'ਤੇ ਆਨੰਦ ਕਾਰਜਾਂ 'ਤੇ ਜਾਂ ਜਵਾਕਾਂ ਨੂੰ, ਯੰਗ ਜਵਾਕਾਂ ਨੂੰ ਵੇਖੀ ਦਾ ਬਹੁਤ ਦੁੱਖ ਲੱਗਦਾ ਹੈ। ਉਹ ਇੱਕ ਤਾਂ ਲੱਤਾਂ ਨਹੀਂ ਇਕੱਠੀਆਂ ਕਰ ਸਕਦੇ, ਲੱਤਾਂ ਸਿੱਧੀਆਂ ਉਹ ਕਰੀ ਬੈਠੇ ਨੇ। ਇੱਕ ਤਾਂ ਵੱਡਾ ਆਪਣਾ ਪੂਰਾ ਨਾ ਜਿਹੜਾ ਗੋਡੇ ਜਿਨ੍ਹਾਂ ਦੇ ਮੁੜਦੇ ਨਹੀਂ, ਉਹ ਤਾਂ ਕੰਧ ਭਾਲਦੇ ਆ ਜਾ ਕੇ, ਉਹ ਵੀ ਲੱਤਾਂ ਨਸਾਲਦੇ ਆ। ਫਿਰ ਉਹਨਾਂ ਨੂੰ ਪਤਾ ਵੀ ਹੁਣ ਇੱਥੇ ਜਿਹੜਾ ਘੰਟਾ ਇਹ ਬਹਿਣਾ ਪੈਣਾ, ਬਸ ਇਹਦੇ ਬਿਨਾਂ ਦੁਪਹਿਰ ਦਾ ਪ੍ਰਸ਼ਾਦਾ ਜਿਹੜਾ ਇਹਦੇ ਬਾਅਦ ਹੀ ਮਿਲਣਾ। ਇਹ ਆਨੰਦ ਕਾਰਜਾਂ 'ਤੇ ਬਹਿਣਾ ਪੈਣਾ ਜਾਂ ਭੋਗ 'ਤੇ ਆਇਆ, ਹੁਣ ਔਖੇ ਸੌਖੇ ਬਹਿਣਾ ਪੈਣਾ। ਇੱਥੇ ਵਾਲੀ ਪੀੜ੍ਹੀ, ਉਹਨਾਂ ਨੂੰ ਇਹ ਨਹੀਂ ਪਤਾ, ਉਹਨਾਂ ਦੀ ਕੋਈ ਕਸੂਰ ਉਹਨਾਂ ਦਾ ਹੈ ਨਹੀਂ ਕਿ ਉਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਉਹ ਕਿਵੇਂ ਬਹਿਣਾ। ਉਹਨਾਂ ਨੇ
ਟੇਢਾ ਹੋ ਕੇ ਜਵਾਕ, ਜਿਵੇਂ ਆਪਾਂ ਸਿਰਹਾਣੇ ਨੂੰ ਦੇ ਉੱਪਰ ਬਾਂਹ ਰੱਖ ਕੇ ਨਹੀਂ ਬਹਿੰਦੇ, ਮਤਲਬ ਨਾ ਕੂਣੀ ਰੱਖ ਕੇ, ਜਾਂ ਟੇਢੇ ਮੰਜੇ 'ਤੇ ਆਪਾਂ ਅੱਧੇ ਕੁ ਬੈਠੇ ਹੁੰਦੇ ਆ, ਅੱਧੇ ਕੁ ਪਏ ਹੁੰਦੇ ਆ, ਕੂਣੀ ਦਾ ਸਹਾਰਾ ਲਿਆ ਹੁੰਦਾ। ਕੂਣੀ ਦਾ ਸਹਾਰਾ ਸੱਜੀ ਦਾ, ਟੇਢੇ ਹੋ ਕੇ ਲੰਮੀਆਂ ਲੱਤਾਂ, ਦੋਨੇ ਹੱਥਾਂ 'ਚ ਫੋਨ। ਉਹਨਾਂ ਨੂੰ ਪਤਾ ਹੀ ਨਹੀਂ ਬਈ ਇਹ ਲੱਤਾਂ ਮੁੜੀਆਂ ਵੀ ਜਾ ਸਕਦੀਆਂ, ਨਾਲੇ ਸਾਰੇ 20 ਸਾਲ ਤੋਂ ਥੱਲੇ ਨੇ। ਇਹਦਾ ਵੀ ਕਾਰਨ ਹੈ। ਇੱਕ ਗੱਲ ਇਹ ਹੈ, ਜੇ ਮਾਪੇ ਘਰੇ ਰਹਿਣਗੇ ਤਾਂ ਉਹਨਾਂ ਨੂੰ ਸਿੱਖਿਆ ਮਿਲੂਗੀ। ਜੇ ਬਜ਼ੁਰਗ ਘਰੇ ਹੈਗੇ ਤਾਂ ਬਜ਼ੁਰਗ ਕਿੰਨਾ ਕੁ ਉਹਨਾਂ ਨੂੰ ਸਿਖਾਉਂਦੇ ਨੇ, ਉਹ ਗੱਲ ਅਲੱਗ ਹੈ। ਪਰ ਮੇਰੇ ਖਿਆਲ ਦੇ ਵਿੱਚ ਸਭ ਤੋਂ ਜਿਹੜਾ ਟਫੈਸਟ ਪਾਰਟ ਆ ਹਾਊਸ ਹੋਲਡ ਦਾ, ਸਭ ਤੋਂ ਔਖਾ ਹੈ, ਉਹ ਘਰ ਦੀ ਸਵਾਣੀ ਦਾ। ਜਿਹਨੇ ਘਰ ਦਾ ਕੰਮ, ਜਵਾਕਾਂ ਦੀ ਸੰਭਾਲ ਤੇ ਨਾਲ ਹੀ ਬਾਹਰ ਨੌਕਰੀ ਕਰਨੀ ਆ, 3 ਚੀਜ਼ਾਂ ਜਦੋਂ ਕਰਦੀ ਹੈ ਫਿਰ ਉਹ ਬੜਾ ਔਖਾ ਹੈ। 7-8 ਵਜੇ ਜਿਨ੍ਹਾਂ ਨੇ ਕੰਮ 'ਤੇ ਲੰਘ ਜਾਣਾ ਹੈ ਅਤੇ 4 ਵਜੇ ਨੂੰ ਮੁੜਨਾ ਹੈ, ਉਹਦੇ ਬਾਅਦ ਸਾਰਾ ਘਰ ਦਾ ਕੰਮ ਹੈ। ਲਾਉਂਡਰੀ ਵੀ ਉਹਦੀ ਹੈ, ਕਲੀਨਿੰਗ ਵੀ ਉਹਦੀ ਹੈ, ਘਰ ਦੀ ਕੁਕਿੰਗ ਵੀ ਉਹਦੀ ਹੈ। ਅਤੇ ਫਿਰ ਜਵਾਕਾਂ ਜਿੰਨਾ ਸਮਾਂ ਉਹਨਾਂ ਨੂੰ ਇਹ ਚੀਜ਼ਾਂ ਦੱਸਣੀਆਂ, ਪੜ੍ਹਾਈ ਵੀ ਪਤਾ ਨਹੀਂ ਇਹ ਕਿੱਥੋਂ, ਜਿਹੜੀ ਇਹ ਟਰੈਡੀਸ਼ਨ ਹੀ ਆ, ਇੱਥੇ ਸਾਰੇ ਕੰਮ ਕਰਦੇ ਆ। ਬਹੁਤਾਤ 'ਚ ਇਸਤਰੀਆਂ ਕਈ ਵਾਰ ਆਪਣੇ ਤੌਰ 'ਤੇ ਕਈ ਦਿਨ ਵੀ ਉਹ ਕੰਮ ਕਰਨਾ ਚਾਹੁੰਦੀਆਂ ਨੇ, ਪਰ ਮੇਰੇ ਖਿਆਲ ਜੇ ਸਰਦਾ ਹੋਵੇ ਵੀ ਕੰਮ ਤੋਂ ਬਿਨਾਂ, ਉਹ ਘਰੇ ਰਹਿ ਕੇ ਵੀ ਖੁਸ਼ ਨੇ, ਕਿਉਂਕਿ ਘਰ ਦਾ ਬਹੁਤ ਕੰਮ ਹੈ, ਥੋੜ੍ਹਾ ਕੰਮ ਨਹੀਂ ਹੈ। ਫਿਰ ਉਦੋਂ ਜਦ ਅਗਲੀ ਪੀੜ੍ਹੀ ਖਿਸਕਦੀ ਹੈ ਹੱਥੋਂ, ਫਿਰ ਬੜਾ ਮਨ 'ਚ ਆਉਂਦਾ ਸਾਰਿਆਂ ਦੇ ਵੀ ਯਾਰ ਇਹ ਕੀ, ਹੁਣ ਕੀ ਕਰੀਏ। ਧਰਮ ਦਾ ਤਾਂ ਜਿਹੜੀ ਮੈਂ ਗੱਲ ਕਰਦਾ, ਉਹ ਹਰ ਇੱਕ ਦੇ ਪਰਿਵਾਰ ਦੀ ਆਪਣੀ ਓਰੀਐਂਟੇਸ਼ਨ ਹੈ ਬਈ ਉਹ ਧਰਮ ਨੂੰ ਆਪ ਜੇ ਮੰਨਦੇ ਆ ਜਾਂ ਮਖੌਲ ਕਰਦੇ ਆ, ਇਹ ਗੱਲਾਂ ਅਲੱਗ-ਅਲੱਗ ਨੇ। ਜੇ ਤਾਂ ਉਹ ਮੰਨਦੇ ਆ ਫਿਰ ਤਾਂ ਮੰਨਣ ਲਾ ਲੈਣਗੇ, ਸਮਝਾ ਦੇਣਗੇ। ਜੇ ਉਹਨਾਂ ਨੂੰ ਇਹ ਆ ਵੀ ਉਹ ਮਜ਼ਾਕ ਕਰਦੇ ਨੇ ਤਾਂ ਫਿਰ ਜਵਾਕਾਂ ਨੂੰ ਉਹਨਾਂ ਨੇ ਤਾਂ ਦੱਸਣਾ ਹੀ ਨਹੀਂ ਇਸ ਚੀਜ਼ ਵੱਲ। ਉਹਨਾਂ ਦਾ ਫਿਰ ਗਾਂ ਅਗਲੀ ਪੀੜ੍ਹੀ ਦਾ ਕਸੂਰ ਇਹ ਹੈ ਨਹੀਂ। ਇਹ ਬਹੁਤ ਵੱਡਾ ਵਿਸ਼ਾ ਹੈ, ਇੱਕ ਕਿਹਨੇ ਮੰਨਣਾ ਜਾਂ ਨਹੀਂ ਮੰਨਣਾ। ਪਰ ਮੰਨਣ ਵਾਲਿਆਂ ਨੂੰ ਫਿਰ ਜਦ ਉਹਨਾਂ ਜਗ੍ਹਾ 'ਤੇ ਕੁਛ ਇਹੋ ਜਿਹਾ ਲੱਗਦਾ ਵੀ ਗਲਤ ਹੋ ਰਿਹਾ, ਫਿਰ ਉਹਨਾਂ ਨੂੰ ਮਾੜਾ ਲੱਗਦਾ। ਕਿਸੇ ਦਾ ਤਜਰਬੇ ਜਿਹੜੇ ਨੇ, ਜਿਹੜੀ ਘਰ ਦੇ ਵਿੱਚ ਇਸਤਰੀਆਂ ਕੰਮ ਕਰਦੀਆਂ ਨੇ, ਜਿਹੜੀਆਂ ਹੁਣ ਬਹੁਤਾਤ 'ਚ ਮੈਨੂੰ ਲੱਗਦਾ 90% ਤੱਕ ਕੰਮ ਕਰਦੀਆਂ ਨੇ, 10% ਮੇਰਾ ਖਿਆਲ। ਜੇ ਸਾਡਾ ਇੱਥੇ 2 ਲੱਖ ਦੇ ਵਿੱਚੋਂ ਮੈਨੂੰ ਲੱਗਦਾ 20,000 ਘਰੇ ਹੋਣਗੀਆਂ, 1,80,000 ਕੰਮ ਕਰਦੀ ਹੋ, ਜੇ ਮਤਲਬ ਇੰਨੀ ਗਿਣਤੀ ਹੋਵੇ। 10% ਘਰੇ ਹੋ ਸਕਦਾ ਹੋਣ। ਅੱਛਾ, ਇਹਦਾ ਤੋੜ ਕੀ ਹੈ, ਕੀ ਕੀਤਾ ਜਾ ਸਕਦਾ? ਕੋਈ ਇਹੋ ਜਿਹਾ ਵੀ ਪਰਿਵਾਰ ਹੋਊਗਾ ਜਿਹੜਾ ਕਹਿੰਦਾ ਵੀ ਨਾ ਕੁਛ ਵੀ ਹੋ ਜਾਵੇ, ਘੱਟ ਖਾ ਲਾਂਗੇ, ਘੱਟ ਪਹਿਨ ਲਾਂਗੇ, ਛੋਟਾ ਘਰ ਲੈ ਲਾਂਗੇ, ਛੋਟੀ ਕਾਰ ਲੈ ਲਾਂਗੇ, ਮੈਂ ਆਪਣੀ ਸਵਾਣੀ ਜਵਾਕਾਂ ਦੀ ਖਿਆਲ ਲੈ ਰੱਖੀ ਆ, ਉਹ ਜਵਾਕਾਂ ਨੂੰ ਲੈ ਕੇ ਆਊ, ਗਰਮ ਖਾਣਾ ਪੀਣਾ ਦਊ, ਫਿਰ ਉਹ ਆਥਣੇ ਉਹਨੂੰ, ਉਹਦਾ ਹੀ ਕੰਮ ਹੈ ਆਥਣੇ ਉਸ ਨੂੰ ਉਹ ਸਪੋਰਟਸ 'ਚ ਲੈ ਕੇ ਜਾਊ। ਅਤੇ ਮੇਰੇ ਆਉਂਦੇ ਨੂੰ ਮੇਰਾ ਕੁੜਤਾ ਪਜਾਮਾ ਪ੍ਰੈਸ ਕਰਕੇ ਰੱਖਿਆ ਪਿਆ, ਨਹਾ ਕੇ ਮੈਂ ਪਾਉਣਾ ਅਤੇ ਚਾਹ ਮਿਲਣੀ ਹੈ ਅਤੇ ਗੱਲਾਂ ਕਰਨੀਆਂ ਨੇ, ਤੁਰਨ ਜਾਣਾ, ਅਤੇ ਬਸ। ਬਹੁਤਿਆਂ ਪਰਿਵਾਰਾਂ ਨੇ ਸਹੀ ਕੀਤਾ। ਬਹੁਤਿਆਂ 'ਚ ਇਹ ਆ ਬਈ ਉਹੀ ਸਮੇਂ ਨੂੰ ਦੋਨੇ ਹੀ ਇਕੱਠੇ ਨਿਕਲ ਜਾਂਦੇ ਆ, ਪਰ ਕਰ ਕੁਛ ਨਹੀਂ ਸਕਦੇ। ਮਜਬੂਰੀਆਂ ਲਾ ਲਾ ਜਾਂ ਕੰਮ ਦਾ ਲਾ ਲਾ। ਚਲੋ ਸਿੰਗਲ ਜਿਹੜੇ ਪਰਿਵਾਰ ਨੇ ਉਹ ਤਾਂ ਚਲੋ ਗੱਲਾਂ ਹੀ ਹੋਰ ਨੇ। ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਘੱਟ ਪਰਿਵਾਰ ਸੀ ਸਾਡੇ। ਹੁਣ ਇਕੱਲੀਆਂ ਜਿਹੜੀਆਂ ਕੁੜੀਆਂ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਜਿਹੜੀਆਂ ਨੇ ਉਹ ਟਰੱਕ ਦੂਰ ਤੱਕ ਲੈ ਕੇ ਜਾਂਦੀਆਂ ਨੇ, ਅਮਰੀਕਾ ਤੱਕ। ਹੁਣ ਜੇ ਇਸ ਨੂੰ ਕਹੇ ਵੀ ਉਹਨਾਂ ਦਾ ਸ਼ੌਕ ਹੈ, ਸ਼ੌਕ ਕਾਹਦਾ ਹੈ, ਕਾਹਦਾ ਸ਼ੌਕ ਹੈ? ਇਹ ਠੀਕ ਹੈ ਵੀ ਉਹ ਪੈਸੇ ਧੇਲੇ ਵਾਲੇ ਪਿੱਛੋਂ ਆਜ਼ਾਦ ਹੋ ਜਾਂਦੀਆਂ ਨੇ, ਉਹਨਾਂ ਕੋਲ 4 ਪੈਸੇ ਆਪਣੇ ਹੁੰਦੇ ਨੇ, ਪਰ ਜੇ ਇੱਕ ਘਰ ਦੇ ਵਿੱਚ ਇਨਕਮ ਆ ਰਹੀ ਹੈ, ਉਹ ਚਾਹੇ ਮਰਦ ਦੀ ਹੈ ਚਾਹੇ ਇਸਤਰੀ ਦੀ ਹੈ, ਘਰ ਇਕੱਠਾ, ਫਿਰ ਤੇਰੀ ਮੇਰੀ ਵਾਲੀ ਤਾਂ ਉਹ 'ਚ ਕੋਈ ਕਹਾਣੀ ਹੈ ਨਹੀਂ। ਉਹ ਤਾਂ ਹਾਊਸ ਹੋਲਡ ਇਨਕਮ ਆ। ਹਾਊਸ ਹੋਲਡ ਇਨਕਮ ਦੀ ਹੋਈ ਪਰਿਭਾਸ਼ਾ ਇੱਥੇ। ਇਸਤਰੀ ਦਾ ਘਰ ਦੀ ਸਵਾਣੀ ਦਾ ਕੰਮ ਕਰਨਾ ਜਾਂ ਨਾ ਕਰਨਾ, 604 204 0600 ਕਿੰਨਾ ਕੁ ਫਰਕ ਪੈਂਦਾ ਜੇ ਉਹ ਘਰ ਦੀ ਇਸਤਰੀ ਸਵਾਣੀ ਕੰਮ ਕਰਦੀ ਹੈ? ਕੀ ਉਹ ਕੰਮ ਤੋਂ ਬਾਅਦ ਸਾਰੇ ਘਰ ਦੀਆਂ ਚੀਜ਼ਾਂ ਕਰ ਲੈਂਦੀ ਹੈ?
ਇਹ ਗੱਲ ਅਲੱਗ ਹੈ ਕਿ ਬੰਦਾ ਜਿਹੜਾ ਹੈ ਉਸ ਦੀ ਮਦਦ ਕਰਦਾ ਹੈ, ਉਸ ਨੂੰ ਨਾਲ ਉਹਦੇ ਕੰਮ ਕਰਦਾ। ਬਹੁਤ ਵਾਰ ਇੱਕ ਆਪਾਂ ਡਿਸਕਸ਼ਨ ਕੀਤੀ ਹੈ, ਬਹੁਤ ਬੰਦੇ ਕਹਿੰਦੇ ਨੇ ਅਸੀਂ ਜੀ ਮੈਂ ਡਿਸ਼ ਵਾਸ਼ਿੰਗ ਵੀ ਕਰ ਲੈਂਦਾ, ਮੈਂ ਤੜਕਾ ਵਧੀਆ ਲਾ ਲੈਂਦਾ, ਜੇ ਮੈਂ ਪਹਿਲਾਂ ਆ ਜਾਵਾਂ, ਜੇ ਮੈਂ ਜਿਹੜਾ ਵੈਕਿਊਮ ਵੀ ਕਰ ਲੈਂਦਾ। ਬਹੁਤ ਕਹਿੰਦੇ ਨੇ ਇਹ ਗੱਲਾਂ, ਪਰ ਕੀ ਇਸ 'ਤੇ ਇਹ ਕੰਪਲੀਸ਼ਨ ਕਿਸੇ ਪਰਿਵਾਰ ਦੀ ਹੋ ਸਕਦੀ ਹੈ ਜਿਹੜੇ ਘਰ 'ਚ ਇਸਤਰੀ ਕੰਮ ਕਰਦੀ ਹੋਵੇ? ਸੁਹਾਣੀ ਸਰਦਾਰਨੀ ਸੁਖਦੀਪ ਕੌਰ ਮੰਡੇਰ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਹੁਣ ਪਤਾ ਨਹੀਂ ਗੱਲ ਕਿਸੇ ਨੂੰ ਚੰਗੀ ਲੱਗੂ ਮਾੜੀ ਲੱਗੂ, ਪਰ ਮੈਂ ਇੱਕ ਗੱਲ ਦੇਖੀ ਹੈ ਵੀ ਅਸੀਂ ਹੁਣੀ ਆਇਆ ਪਿੱਛੇ ਜੀ ਰਿਟਾਇਰਮੈਂਟ ਲੈ ਕੇ, ਮੈਂ 18 ਚ ਆਈ ਹਾਂ ਤੇ ਮੈਨੂੰ 20 ਸਾਲ ਮੈਂ ਉੱਥੇ ਵੀ ਗਵਰਨਮੈਂਟ ਜੌਬ ਤੇ ਸੀ, ਟੀਚਰ ਸੀ। ਮੇਰੇ ਹਸਬੈਂਡ ਸੀ ਟੈਲੀਫੋਨ ਡਿਪਾਰਟਮੈਂਟ ਚ SDO ਸੀ। ਅੱਛਾ ਜੀ। ਤੇ ਦੋਹਾਂ ਦੀ ਜੌਬ ਰਿਸਪੌਂਸਿਬਿਲਿਟੀ ਵਾਲੀ ਸੀ ਪ੍ਰੋਪਰ, ਤੇ ਦੋ ਹੀ ਸਵੇਰੇ ਜਾਂਦੇ ਸੀ 8 ਵਜੇ ਤੇ 9 ਵਜੇ, ਬੱਚੇ ਵੀ ਜਾਂਦੇ ਸੀ। ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਉਰੇ ਕਹਿੰਦੇ ਨੇ ਜੀ ਉਰੇ ਤਾਂ ਕੰਮ ਹੀ ਬਹੁਤ ਹੈ, ਘਰੇ ਆ ਕੇ ਕਰਨ ਨੂੰ ਕੰਮ ਨਹੀਂ ਕਰ ਸਕਦੇ, ਬੱਚੇ ਨਹੀਂ ਸਾਂਭ ਸਕਦੇ। ਸੇਮ ਉੱਥੇ ਵੀ ਮੇਰੀ ਮਦਰ ਵੀ ਕਰਦੀ ਸੀ, ਮੇਰੇ ਫਾਦਰ ਵੀ ਕਰਦੇ ਸੀ। ਮੈਨੂੰ ਇੱਥੇ ਵਾਲੇ ਕੰਮ ਸਮਝ ਨਹੀਂ ਆਏ ਵੀ ਕੀ ਇਹ ਜਿਹੇ ਕੰਮ ਨੇ ਵੀ ਆਪਾਂ ਬੱਚਿਆਂ ਨੂੰ ਟਾਈਮ ਨਹੀਂ ਦੇ ਸਕਦੇ। ਇਹ ਗਿੱਲ ਸਾਹਿਬ ਦੀਆਂ ਬਹੁਤ ਸਾਰੀਆਂ ਨਾ ਬਾਈ ਜੀ ਖੁਆਇਸ਼ਾਂ ਮਾਰਨੀਆਂ ਪੈਂਦੀਆਂ ਨੇ ਜੇ ਬੱਚੇ ਪਾਲਣੇ ਨੇ। ਬਹੁਤ ਕੁਛ ਸੈਕਰੀਫਾਈਸ ਕਰਨਾ ਪੈਂਦਾ ਮਾਂ ਪਿਓ ਨੂੰ, ਤਾਂ ਬੱਚੇ ਪਲਦੇ ਨੇ, ਤਾਂ ਉਹ ਤੁਹਾਨੂੰ ਸਹੀ ਮਾਇਨਿਆਂ 'ਚ ਮਾਂ-ਬਾਪ ਕਹਿਣਗੇ, ਨਹੀਂ ਤਾਂ ਫਿਰ ਇੱਥੇ ਦੇਖਿਆ ਹੀ ਹੈ। ਤੁਸੀਂ ਕਿਸ ਤਰ੍ਹਾਂ ਅਡਾਪਟ ਕੀਤਾ ਜੀ? ਉੱਥੇ ਬੱਚੇ ਵੱਡੇ ਹੋਏ, ਹੁਣ ਉਰੇ ਲੈ ਕੇ ਆਏ ਹੋ, ਫਿਰ ਕਿਸ ਤਰ੍ਹਾਂ ਕੀਤਾ ਜੀ ਐਡਜਸਟ? ਬਾਈ ਜੀ ਮੈਂ ਤਾਂ ਇਹ ਕਹਿੰਦੀ ਆ ਵੀ ਕੋਈ ਮੇਰੇ ਬੱਚਿਆਂ ਨੂੰ ਕਰਕੇ ਦੇਖ ਲਓ, ਕਹਿੰਦੇ ਨੇ ਵੀ ਮਾਂ ਅਸੀਂ ਤੇਰਾ ਦੇਣ ਨਹੀਂ ਦੇ ਸਕਦੇ ਤੁਹਾਡਾ, ਵੀ ਇੱਥੇ ਦੇਖ ਕੇ ਵੀ ਜਿਸ ਹਿਸਾਬ ਨਾਲ ਤੁਸੀਂ ਪਾਲਿਆ। ਪਹਿਲਾਂ 4 ਵਜੇ ਉੱਠਦੇ ਸੀ ਜੀ ਸਵੇਰੇ। ਹਾਂ ਠੀਕ ਹੈ ਵੀ ਉੱਥੇ ਝਾੜੂ ਪੋਛੇ ਵਾਲਾ ਜ਼ਰੂਰ ਲਾਉਣਾ ਪੈਂਦਾ ਕਿਉਂਕਿ ਆਪਣੇ ਘਰ ਥੋੜੇ ਵੱਡੇ ਹੁੰਦੇ ਨੇ। ਸਾਰਾ ਦੁਪਹਿਰ ਤੱਕ ਦੀ ਕੁਕਿੰਗ ਕਰਕੇ, ਕਿਉਂਕਿ ਆਪ ਵੀ ਖਾਣਾ ਲਿਜਾਣਾ, ਹਸਬੈਂਡ ਨੇ ਵੀ ਲਿਜਾਣਾ, ਬੱਚਿਆਂ ਨੇ ਵੀ ਲਿਜਾਣਾ। ਰਾਤ ਨੂੰ ਉਹਨਾਂ ਦੇ 10-11 ਵਜੇ ਸਾਰੀ ਯੂਨੀਫਾਰਮ ਪ੍ਰੈਸ ਕਰਕੇ ਰੱਖਣੀ, ਆਪਦੇ ਕੱਪੜੇ ਹਸਬੈਂਡ ਦੇ ਨਾਲ। ਉਹ ਥੋੜਾ ਬਹੁਤ ਕਰਾਉਂਦੇ ਸੀ, ਮੈਂ ਵੀ ਕਹਾਂ ਉਹਨਾਂ ਨੇ ਪੂਰੀ ਹੈਲਪ ਕੀਤੀ ਹੈ ਨਾਲ, ਹੁਣ ਵੀ ਕਰਦੇ ਨੇ ਜੀ। ਤੇ ਸਾਰਾ ਕਰਕੇ ਪੈਣਾ। ਫਿਰ ਆਉਂਦਿਆਂ ਨੂੰ ਮੈਂ ਆਉਂਦੀ ਸੀਗੀ, ਜਿੱਦਾਂ 8 ਵਜੇ ਜਾਣਾ ਤਾਂ 2-2:30 ਵਜੇ ਆ ਜਾਂਦੇ ਸੀ ਜੀ। ਤੇ ਆਉਣ ਸਾਰ 4-5 ਵਜੇ ਉਹਨਾਂ ਦੀ ਸਕੇਟਿੰਗ ਹੁੰਦੀ ਸੀ। ਦੋਹਾਂ ਨੂੰ ਸਕੂਟਰੀ ਤੇ ਲੱਦ ਕੇ ਸਕੇਟਿੰਗ ਤੇ ਲੈ ਕੇ ਜਾਣਾ, ਉੱਥੇ 2 ਘੰਟੇ ਬੈਠਣਾ ਕਿਉਂਕਿ ਬੱਚੇ ਛੱਡ ਵੀ ਨਹੀਂ ਸਕਦੇ ਜੀ। ਤੇ ਸ਼ਾਮ ਨੂੰ ਲੈ ਕੇ ਆਉਣਾ ਤੇ ਆ ਕੇ ਸਾਰਾ ਰੋਟੀ ਪਾਣੀ ਕਰਨਾ। ਰਾਤ ਦੇ ਉਹੀ 11 ਵੱਜ ਜਾਂਦੇ ਸੀ ਜੀ, ਪਰ ਕਰਕੇ ਦਿੱਤਾ, ਇਸ ਤਰ੍ਹਾਂ ਹੀ ਕੀਤਾ। ਹਾਂਜੀ ਹਾਂ ਬਿਲਕੁਲ। ਤੇ ਬੱਚੇ ਇੰਨੇ ਇੰਡੀਪੈਂਡੈਂਟ ਨੇ ਆਪਣੇ ਤੇ ਸਾਰਾ ਕੁਛ ਹਰ ਇੱਕ ਕੰਮ ਆਉਂਦਾ ਉਹਨਾਂ ਨੂੰ, ਨਿੱਕੇ ਤੋਂ ਨਿੱਕੋ ਸੂਈ ਧਾਗੇ ਦਾ ਕੰਮ ਵੀ ਬੇਟੇ ਨੂੰ ਵੀ ਆਉਂਦਾ। ਵੈਰੀ ਗੁੱਡ। ਤੇ ਬੇਟਾ ਉਰੇ ਮੇਰਾ ਆਰਮੀ 'ਚ ਚਲਿਆ ਗਿਆ ਜੀ, ਤੇ ਬੇਟੀ ਮੇਰੀ MSc ਕਰਦੀ ਹੈ ਤੇ ਹੁਣ ਉਹ ਇੰਡੀਆ ਵਾਪਸ ਜਾ ਰਹੀ ਹੈ। ਮੈਂ ਤੁਹਾਨੂੰ ਸ਼ਾਇਦ ਪਹਿਲਾਂ ਵੀ ਦੱਸਿਆ ਜੀ ਤੁਸੀਂ। ਹਾਂਜੀ, ਉਹ ਉੱਥੇ ਕਹਿੰਦੀ ਮੈਂ ਉੱਥੇ ਡਾਕਟਰੀ ਕਰਨੀ, ਉੱਥੇ ਰਹਿਣਾ ਵੀ ਮੈਂ ਆਪਦੇ ਬੱਚੇ ਉਰੇ ਨਹੀਂ ਪਾਲ ਸਕਦੀ ਜੇ ਕੱਲ ਨੂੰ ਮੇਰੇ ਬੱਚੇ ਹੋਣਗੇ। ਵਾਹ। ਉਹ ਕਹਿੰਦੀ ਵੀ ਮੈਂ ਨਹੀਂ ਚਾਹੁੰਦੀ ਜੋ ਕੁਛ ਤੁਸੀਂ ਸਾਨੂੰ ਦਿੱਤਾ ਮੈਂ ਉਹਦੇ ਬੱਚਿਆਂ ਨੂੰ ਸੇਮ ਦੇਣਾ ਚਾਹੁੰਦੀ ਹਾਂ। ਕਹਿੰਦੀ ਮੈਂ ਨਹੀਂ ਚਾਹੁੰਦੀ ਮੇਰੇ ਬੱਚੇ ਉਰੇ ਪਲ ਕੇ ਵੱਡੇ ਹੋਣ। ਧੰਨਵਾਦ ਜੀ, ਬਹੁਤ ਬਹੁਤ ਥੈਂਕ ਯੂ। ਹਾਂ ਬਾਈ ਜੀ ਆਪਣੇ ਧੀ ਹੈ। ਬਿਲਕੁਲ, ਥੈਂਕ ਯੂ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਸੁਖਦੇਵ ਸਿੰਘ ਜੀ, ਲਾਈਨ ਨੰਬਰ 2। ਹੈਲੋ ਜੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਇਹ ਕਹਿਣਾ ਸੀ ਜੀ, ਇਹਨਾਂ ਜਿੱਦਾਂ ਭੈਣ ਜੀ ਉਹਨਾਂ ਨੇ ਦੱਸੀ ਨਾ ਸਾਰੀ ਗੱਲ, ਇਹ ਬਹੁਤ ਵਧੀਆ ਗੱਲ ਹੈ ਨਾ, ਬਹੁਤ ਸਟਰੈਂਥ ਆ ਉਹਨਾਂ ਦੇ ਵਿੱਚ ਜਿੱਦਾਂ ਉਹਨਾਂ ਨੇ ਦੱਸਿਆ ਸਾਰਾ ਕੁਛ। ਬਿਲਕੁਲ। ਤੇ ਅਸਲ ਦੇ ਵਿੱਚ ਇਹ ਮਤਲਬ ਇਹ ਐਪਰੀਸ਼ੀਏਟ ਕਰਨਾ ਚਾਹੀਦਾ ਇਸ ਚੀਜ਼ ਨੂੰ ਕਿ ਉਹਨਾਂ ਨੇ ਇੰਨਾ ਜ਼ਿਆਦਾ ਹੈ ਨਾ ਹੈਂਡਲ ਕੀਤਾ। ਪਰ ਇੱਕ ਗੱਲ ਮੈਂ ਇਹ ਮੰਨਦਾ ਵਾਂ ਕਿ ਜਦੋਂ ਹਸਬੈਂਡ ਵਾਈਫ ਦੋਨਾਂ ਦੀ ਗੱਲ ਆਉਂਦੀ ਆ ਤੇ ਉਹਦੇ ਵਿੱਚ ਨਾ ਵਾਈਫ ਜਦੋਂ ਕੰਮ ਤੇ ਜਾਂਦੇ ਆ ਨਾਲ ਹੈ ਨਾ, ਉਹਦੇ ਲਈ ਮਤਲਬ ਘਰੇ ਆ ਕੇ ਸਾਰਾ ਕੁਛ ਨਾਲ ਹੈਂਡਲ ਕਰਨਾ ਬਹੁਤ ਔਖਾ ਹੋ ਜਾਂਦਾ। ਬਿਲਕੁਲ ਠੀਕ। ਮਤਲਬ ਕਿ ਕਿਉਂਕਿ ਆਪਾਂ ਨਾ ਕਈ ਚੀਜ਼ਾਂ ਇਹ ਸੋਚ ਦਿੰਦੇ ਆ ਕਿ ਇਹ ਜਨਾਨੀ ਦਾ ਹੀ ਕੰਮ ਆ। ਹਾਂ, ਮਤਲਬ ਆਪਾਂ ਬੰਦੇ ਕੰਮ ਹੈਲਪ ਕਰਦੇ ਤੇ ਹੈਗੇ ਉਹਨਾਂ ਦੇ ਕੰਮ ਦੇ ਵਿੱਚ, ਪਰ ਕੁਝ ਜ਼ਿੰਮੇਵਾਰੀਆਂ ਜਿਹੜੀਆਂ ਆਪਾਂ ਏਦਾਂ ਦੀਆਂ ਛੱਡੀਆਂ ਹੁੰਦੀਆਂ ਜਿਹੜੀਆਂ ਵਾਈਫ ਨੂੰ ਕਿਵੇਂ ਕਹਿਣੀਆਂ ਹੁੰਦੀਆਂ ਵੀ ਇਹਨਾਂ ਨੇ ਕਰਨੀਆਂ ਇਹ ਚੀਜ਼ਾਂ। ਤੇ ਉਹਦੇ ਵਿੱਚ ਕੀ ਹੁੰਦਾ ਵਾ ਵੀ ਵਾਈਫ ਨੂੰ ਘਰ ਵੀ ਵੇਖਣਾ ਪੈਂਦਾ, ਤੇ ਜਦੋਂ ਬਾਹਰੋਂ ਕੰਮ ਤੋਂ ਥੱਕੀ ਆਉਂਦੀ ਹੈ ਨਾ ਫਿਰ ਡਿਸਟਰਬੈਂਸ ਹੋ ਜਾਂਦੀ ਆ, ਕਈ ਵਾਰੀ ਬੰਦਾ ਅਪਸੈਟ ਵੀ ਹੋ ਜਾਂਦਾ ਹੈ ਨਾ। ਫਿਰ ਆਪਾਂ ਕਹਿੰਦੇ ਆ ਕਿ ਇਹ ਨਹੀਂ ਯਾਰ ਆਪਣੇ ਘਰੇ ਕਲੇਸ਼ ਹੁੰਦਾ। ਅਸਲ ਦੇ ਵਿੱਚ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਵਾ ਵੀ ਜਦੋਂ ਆਪਾਂ ਬੰਦੇ ਤੇ ਵਾਈਫ ਦੀ ਗੱਲ ਕਰਦੇ ਆ ਨਾ, ਤੇ ਜੇ ਵਾਈਫ ਕੰਮ ਨਹੀਂ ਵੀ ਕਰਦੀ, ਬੰਦਾ ਖੁਦ ਇਕੱਲਾ ਕੰਮ ਕਰ ਦਿੰਦਾ ਤੇ
ਇੱਕ ਚੀਜ਼ ਮੈਂ ਬੜੀ ਗਲਤ ਸੋਚੀ ਹੈ ਇੱਥੇ ਦੇਖੀ ਆ, ਮਤਲਬ ਕਹਿੰਦੇ ਬੰਦਾ ਜਨਾਨੀ ਬਰਾਬਰ ਆ, ਜਨਾਨੀ ਕੰਮ ਕਿਉਂ ਨਹੀਂ ਕਰ ਸਕਦੀ? ਕਿ ਜੇ ਜਨਾਨੀ ਘਰੇ ਰਹਿੰਦੀ ਆ ਉਹ ਕੰਮ ਨਹੀਂ ਹੁੰਦਾ? ਉਹ ਵੀ ਤੇ ਕੰਮ ਹੀ ਹੁੰਦਾ। ਫਿਰ ਆਪਾਂ ਜਨਾਨੀ ਨੂੰ ਆਪਾਂ ਮਾੜਾ ਨੀਵਾਂ ਥੋੜੀ ਕਹਿਣ ਦੇ ਆ। ਜੇ ਕੋਈ ਬੰਦਾ ਇਹ ਗੱਲ ਕਹਿੰਦਾ ਵਾ ਵੀ ਭਾਈ ਤੂੰ ਘਰ ਰਹਿ ਤੇ ਮੈਂ ਬਾਹਰ ਦਾ ਕੰਮ ਕਰਦਾ, ਤੇ ਮਤਲਬ ਇੱਥੇ ਏਦਾਂ ਕਿਉਂ ਕਹਿ ਦਿੰਦੇ ਆ ਕਿ ਨਹੀਂ ਤੂੰ ਜਨਾਨੀ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਵਾ? ਏਦਾਂ ਦੀ ਸੋਚ ਰੱਖਦੀ ਆ। ਮਤਲਬ ਮੇਰੇ ਹਿਸਾਬ ਨਾਲ ਇਹ ਆ ਕਿ ਜੇ ਜਨਾਨੀ ਘਰ ਦਾ ਕੰਮ ਕਰਦੀ ਆ ਤੇ ਉਹ ਫੁੱਲ ਟਾਈਮ ਹੋ ਸਕਦਾ ਬਾਹਰ ਵਾਲੀ ਜੋਬ ਨਾਲੋਂ ਜ਼ਿਆਦਾ ਟਫ ਹੋਵੇ। ਬਿਲਕੁਲ ਜੀ, ਫੁੱਲ ਟਾਈਮ ਜੋਬ ਹੈ। ਬਿਲਕੁਲ, ਥੈਂਕ ਯੂ। ਹਾਂਜੀ, ਥੈਂਕ ਯੂ। ਗਗਨ ਨਾਹਲ ਹੋਗੇ ਵਕੀਲ, ਕ੍ਰਿਮੀਨਲ ਲਾਇਰ ਨੇ ਜੀ। ਯੂਨਿਟ 202 66 25 152 A ਸਟਰੀਟ, 604 527 47 69। ਤੁਸੀਂ ਕਿਸੇ ਕ੍ਰਿਮੀਨਲ ਕੇਸ 'ਚ ਚਾਰਜਸ ਤੁਹਾਡੇ 'ਤੇ ਲੱਗ ਗਏ ਨੇ, ਹਲੇ ਕੇਸ ਚੱਲਣਾ ਹੈ, ਤਾਂ ਫਿਰ ਤਜਰਬੇਕਾਰ ਵਕੀਲ ਚਾਹੀਦਾ ਖੁੱਬੀ ਕੱਢਣ ਵਾਲਾ। ਬਹੁਤ ਤਜਰਬੇਕਾਰ ਨੇ ਗਗਨ ਨਾਹਲ ਹੋਣੀ। ਕੋਈ ਅਸੌਲਟ ਦੇ ਤੋਂ ਡਰਾਈਵਿੰਗ ਅਫੈਂਸ ਨੇ, ਕੋਈ ਡਰੱਗ ਚਾਰਜਸ ਨੇ, ਵੈਪਨ ਅਫੈਂਸ ਹੈ, ਫਰਾਡ ਹੈ, ਹਰਾਸਮੈਂਟ ਹੈ, ਕਿਡਨੈਪਿੰਗ ਹੈ। ਤਾਂ 604 527 47 69 4 ਸੂਬਿਆਂ 'ਚ ਗਗਨ ਨਾਹਲ ਨੇ ਸਰਵ ਕੀਤਾ। ਉੱਘੇ ਵਕੀਲ ਗਗਨ ਨਾਹਲ। ਪੀਲ ਫਾਈਨੈਂਸ਼ੀਅਲ ਕੁਲਦੀਪ ਸਿੰਘ ਗਿੱਲ ਰੂਮੀ ਨੇ ਮੈਸੇਜ ਕਰਕੇ ਕਿਹਾ ਵੀ ਨਵੇਂ ਟਰੱਕ ਵੀ ਵਿਕਣ ਆਏ ਨੇ, ਨਵੇਂ ਟ੍ਰੇਲਰ ਵੀ ਵਿਕਣ ਆਏ ਨੇ, ਯੂਜ਼ਡ ਟਰੱਕ ਤੇ ਯੂਜ਼ਡ ਟ੍ਰੇਲਰ। ਆਪਣੀ ਲੋਟ ਦੇ ਵਿੱਚ ਪੀਲ ਫਾਈਨੈਂਸ਼ੀਅਲ ਨੇ ਲੋਟ ਆਪਣੀ ਸੈੱਟ ਕੀਤੀ ਹੈ ਸਕਾਟ ਰੋਡ 'ਤੇ, ਉੱਥੇ ਟਰੱਕ ਖੜ੍ਹੇ ਨੇ, ਤੁਸੀਂ ਜਾ ਕੇ ਵੇਖ ਸਕਦੇ ਹੋ। 604 503 69 69 peelfinancial.ca 6045036969। 4 ਲੋਕੇਸ਼ਨਾਂ ਨੇ ਸਰੀ, ਵਿਨੀਪੈਗ, ਬਰੈਂਪਟਨ ਅਤੇ ਸੈਸਕਟੂਨ ਦੇ ਵਿੱਚ। ਅਤੇ ਬਹੁਤ ਲੰਬੇ ਸਮੇਂ ਤੋਂ ਪੀਲ ਰੀਜਨ ਤੋਂ ਸ਼ੁਰੂ ਹੋਈ ਕੰਪਨੀ ਇਹ ਸਰੀ ਦੇ ਵਿੱਚ ਵੀ ਆਲਮੋਸਟ 12-13 ਸਾਲ ਹੋ ਗਏ। ਪੀਲ ਫਾਈਨੈਂਸ਼ੀਅਲ, ਕੁਲਦੀਪ ਸਿੰਘ ਗਿੱਲ, ਗੁਰਜੋਤ ਸਿੰਘ ਗਿੱਲ। 604 503 69 69। ਰਣਜੀਤ ਕੌਰ ਜੀ, ਲਾਈਨ ਨੰਬਰ 3। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜਿਹੜਾ ਤੁਸੀਂ ਸਵਾਲ ਇਹ ਕੀਤਾ ਹੈਗਾ, ਜਦੋਂ ਆਪਾਂ ਇੰਡੀਆ ਹੁੰਦੇ ਸੀ ਉਦੋਂ ਜਿਹੜੀਆਂ ਲੇਡੀਜ਼ ਹੁੰਦੀਆਂ ਸੀ ਉਹ ਆਪਣੇ ਆਪ ਹੀ ਸਾਰਾ ਕੰਮ ਕਰਦੀਆਂ ਸੀ, ਤੇ ਆਦਮੀਆਂ ਨੂੰ, ਬੰਦਿਆਂ ਨੂੰ ਨਹੀਂ ਸੀ ਕਹਿੰਦੀਆਂ। ਜੀ ਜੀ। ਉਹ ਕਰਦੇ ਵੀ ਨਹੀਂ ਸੀ, ਤੇ ਬੱਚਿਆਂ ਨੂੰ ਸਿਖਾਉਂਦੀਆਂ ਸੀ, ਕੋਸ਼ਿਸ਼ ਕਰਦੀਆਂ ਸੀ ਸਿੱਖ ਜੋ ਜੀ। ਕਈ ਤਾਂ ਕੁੜੀਆਂ ਸਿੱਖ ਜਾਂਦੀਆਂ ਸੀ, ਦਾਦੀਆਂ, ਨਾਨੀਆਂ, ਮਾਵਾਂ ਤੋਂ ਸਿੱਖ ਜਾਂਦੀਆਂ ਸੀ ਸਾਰਾ ਕੁਛ। ਕਈ ਨਹੀਂ ਸਿੱਖਦੀਆਂ ਸੀ, ਕਹਿੰਦੀਆਂ ਸੀ ਉੱਥੇ ਨੌਕਰ ਹੋਣਗੇ, ਜਦੋਂ ਵਿਆਹ ਤੋਂ ਬਾਅਦ ਆਪੇ ਕਰ ਲਾਂਗੇ, ਆਪੇ ਸਿੱਖ ਲਾਂਗੇ। ਜਿਹੜਾ ਉਧਰਲੇ ਮੁਲਕ ਦਾ ਮਾਹੌਲ ਸੀ ਵੀ ਸਾਨੂੰ ਆਏ ਗਏ ਨੂੰ ਵੀ ਸਾਂਭਣਾ ਪੈਂਦਾ ਸੀ, ਸਾਡੇ ਡੰਗਰ ਪਸ਼ੂਆਂ ਨੂੰ ਵੀ, ਨੌਕਰਾਂ ਚਾਕਰਾਂ ਨੂੰ ਵੀ, ਹੋਰ ਜਿਹੜੇ ਸਾਰੇ ਹੁੰਦੇ ਸੀ ਅਫਸਰਸ਼ਾਹੀ ਦੇ ਬੰਦੇ ਸਾਰੇ ਘਰ ਜਿਵੇਂ ਆਪਦੇ ਘਰਦਿਆਂ ਦੇ ਸੀ ਆ ਜਾਂਦੇ, ਉਹਨਾਂ ਨੂੰ ਵੀ ਸਾਰਾ ਕੁਛ ਅਟੈਂਡ ਕਰਦੇ ਸੀ। ਇੱਥੇ ਆ ਕੇ ਜੇ ਆਪਾਂ ਕਹਿੰਦੇ ਇੱਕ ਜਣਾ ਕਮਾਉਂਦਾ, ਇੱਕ ਜਣਾ ਘਰੇ ਰਹਿੰਦਾ, ਫਾਈਨੈਂਸ਼ੀਅਲੀ ਥੋੜ੍ਹੀ ਜਿਹੀ ਤਕਲੀਫ ਹੁੰਦੀ ਹੈ, ਤੰਗੀ ਆਉਂਦੀ ਆ। ਦੋਨਾਂ ਜਣਿਆਂ ਨੂੰ ਕੰਮ ਕਰਨਾ ਪੈਂਦਾ। ਜੇ ਦੋਨਾਂ ਨੂੰ ਕੰਮ ਕਰਨਾ ਪੈਂਦਾ, ਬੱਚੇ ਵੀ ਦੋਨਾਂ ਨੂੰ ਰਲ ਕੇ ਸੰਭਾਲਣੇ ਪੈਂਦੇ ਆ, ਸਾਰਾ ਘਰ ਵੀ ਥੋੜਾ, ਸਾਰਾ ਕੰਮ ਵੀ ਥੋੜਾ ਬਹੁਤਾ ਸਾਥ ਦੇਣਾ ਪੈਂਦਾ। ਜੀ ਜੀ। ਕਈ ਤਾਂ ਸਾਥ ਦਿੰਦੇ ਨੇ, ਕਈ ਨਹੀਂ ਦਿੰਦੇ, ਆਪਣੀ ਹੈਂਕੜ ਆਕੜ ਰੱਖਦੇ ਵੀ ਅਸੀਂ ਉੱਥੇ ਨਹੀਂ ਸੀ ਕਰਦੇ ਜਾਂ ਕਰਦੀਆਂ, ਇੱਥੇ ਅਸੀਂ ਕਿਉਂ ਕਰੀਏ। ਫਿਰ ਉਹ ਉਹਨਾਂ 'ਚ ਇਹ ਹੁੰਦਾ, ਥੱਕੇ ਤਾਂ ਸਾਰੇ ਹੀ ਹੁੰਦੇ ਨੇ, ਜਾਂ ਫਿਰ ਲੜਾਈ ਹੁੰਦੀ ਆ ਪੈਸੇ ਪਿੱਛੇ ਜਾਂ ਕੰਮ ਪਿੱਛੇ। ਫਿਰ ਉਹਨਾਂ ਦੇ ਤੂੰ ਮੈਂ ਹੁੰਦੀ ਰਹਿੰਦੀ ਆ ਆਪਣੇ ਆਪ ਹੀ। ਫਿਰ ਉਹ ਅੱਕ ਕੇ, ਜੇ ਤਾਂ ਹੁਣ ਖੁਸ਼ੀ ਨਾਲ ਕੋਈ ਕੰਮ ਕਰੇ, ਰੋਟੀ ਚੱਕ ਕੇ ਵੀ ਖਾ ਲਵੇ, ਜਾਂ ਆਪਣਾ ਕੱਪੜਾ ਚੱਕ ਕੇ ਥਾਂ ਸਿਰ ਧਰ ਦੇਵੇ, ਥਾਂ ਸਿਰ ਆਪਣਾ ਲੈ ਕੇ ਚਲੇ ਜਾਵੇ, ਸਾਰਾ ਕੁਛ ਰੋਟੀ ਸਾਰਾ ਕੁਛ ਕਰੇ, ਉਹ ਹੋਰ ਗੱਲ ਹੁੰਦੀ ਆ। ਜੇ ਇੱਕ ਸਿਰ ਤੇ ਬੋਝ ਹੁੰਦਾ, ਉਹਨੇ ਫਿਰ ਗਲ ਪੈ ਢੋਲ ਵਜਾਉਣਾ ਤਾਂ ਹੁੰਦਾ ਹੀ ਆ, ਤੇ ਉਹ ਨਾ ਉਹ ਆਪਣਾ ਫਿਰ ਜ਼ਿੰਮੇਵਾਰੀ ਜਾਂ ਕੁਛ ਕਹਿ ਲਓ ਕਰਦੀ ਰਹਿੰਦੀ ਆ। ਪਰ ਬੱਚੇ ਇੱਥੇ ਨਹੀਂ ਆਖੇ ਲੱਗਦੇ, ਉਹਨੇ ਮਰਜ਼ੀ ਕਰਦੇ ਆ। ਥੈਂਕ ਯੂ ਭੈਣ ਜੀ, ਧੰਨਵਾਦ। ਸ਼ਾਹ ਅਵਤਾਰ ਸਿੰਘ, ਲਾਈਨ ਨੰਬਰ 4। ਸਤਿ ਸ਼੍ਰੀ ਅਕਾਲ ਭਾਈ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਪ੍ਰੋਗਰਾਮ ਹੈ ਜੀ ਅੱਜ। ਮੈਂ ਵੀ ਜਾਣਦੇ ਨੇ, ਤੇ ਮੈਂ ਤਾਂ ਬੱਚੇ ਮੇਰੇ ਥੋੜੇ ਜਿਹੇ ਵੱਡੇ ਹੋ ਗਏ, ਇੰਡੀਆ ਤੋਂ ਆਏ ਸੀਗੇ। ਬੇਟੀ 4th 'ਚ ਪੜ੍ਹਦੀ ਸੀ, ਬੇਟਾ 6th 'ਚ ਆਏ ਸੀ, ਇੱਥੇ ਲਾਏ ਸੀਗੇ। ਤੇ ਸਿੰਘਣੀ ਨੇ ਵਿਚਾਰੀ ਨੇ ਆਪ ਸਕੂਲ ਜਾਣ ਤੋਂ ਬਾਅਦ ਉਹਨਾਂ ਦੇ ਮੇਰੇ ਨਾਲ ਸਾਡਾ ਆਪਣਾ ਕੰਮ ਸੀ, ਤੋਰ ਲਿਆ ਹੋਇਆ ਸੀ, ਤੇ ਆਉਣਾ ਤੇ ਉਹਨਾਂ ਦੇ ਜਾਣ ਤੇ ਪਹਿਲਾਂ ਅਸੀਂ ਰਿਸ਼ਤੇਦਾਰੀ ਦੇ ਘਰੇ ਹੋਣਾ। ਅਸੀਂ ਮੈਂ ਬੱਚਿਆਂ ਨੂੰ ਇਹ ਚੀਜ਼ ਰੱਖੀ ਵੀ ਉਹ ਬੱਚੇ ਘਰੇ ਆਉਣ ਤੋਂ ਪਹਿਲਾਂ ਸਾਰਨੀ ਘਰੇ ਚਾਹੀਦੀ ਹੈ। ਬਸ ਇੰਨੀ ਦੇਰ ਉਹ ਕੰਮ ਕਰਦੀ ਸੀ ਸਟੋਰ ਤੇ। ਬਾਕੀ ਟਾਈਮ ਮੈਂ ਔਖਾ ਰਹਾ ਸੌਖਾ ਰਹਾ, ਮੈਂ ਆਪ ਚੱਲਦਾ ਸੀਗਾ ਤੇ ਵਧੀਆ ਬੱਚੇ ਪੜ੍ਹਾਏ। ਬੇਟੀ ਨੇ ਯੂਨੀਵਰਸਿਟੀ ਤੋਂ ਟਾਪ ਕੀਤਾ ਸੀ, ਬੇਟਾ ਗ੍ਰੈਜੂਏਟ ਹੋਇਆ ਤਾਂ ਯੂਨੀਵਰਸਿਟੀ ਤੋਂ, ਉਹ ਆਪਣਾ ਕੰਮ ਕਰਦਾ, ਘਰ ਦੇ ਨਾਲ ਹੀ ਸਾਡੇ। ਬਹੁਤ ਵਧੀਆ, ਬਹੁਤ ਖੁਸ਼ ਹੈ।
ਥੈਂਕ ਯੂ। ਚਰਨਜੀਤ ਕੌਰ ਜੀ। ਹੈਲੋ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ੍ਰੀ ਅਕਾਲ ਜੀ। ਜੀ ਅੱਜ ਵੀਰ ਜੀ ਵਿਸ਼ਾ ਤੁਹਾਡਾ ਬਹੁਤ ਵਧੀਆ ਹੈ। ਧੰਨਵਾਦ ਜੀ। ਹਾਂਜੀ ਦੇਖੋ ਜੀ, ਜਿਹੜਾ ਕੰਮ ਹੈ ਨਾ, ਆਪਾਂ ਕਿਤੇ ਵੀ ਆ, ਜਾਂ ਪੰਜਾਬ 'ਚ ਜਾਂ ਇੱਥੇ ਆ, ਆਪਾਂ ਨੂੰ ਆਪਣੇ ਘਰ ਦਾ ਦੇਖਣਾ ਚਾਹੀਦਾ। ਜੇ ਆਪਾਂ ਇਕੱਲੇ ਵੀ ਘਰ ਦੇ ਵਿੱਚ ਹੈਗੇ ਨਾ, ਤਾਂ ਵੀ ਆਪਣਾ ਜਿਹੜਾ ਕੰਮ ਹੈ ਸਾਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਕਰਨਾ ਚਾਹੀਦਾ। ਪੰਜਾਬ 'ਚ ਤਾਂ ਕਹਿੰਦੇ ਸੀ ਬੰਦਾ ਬਾਹਰੋਂ ਕਮਾ ਕੇ ਲਿਆਊਗਾ, ਤੇ ਜਿਹੜੀ ਜਨਾਨੀ ਆ ਉਹ ਘਰ ਇਸ ਤਰ੍ਹਾਂ ਸਾਂਭਦੀ, ਜਿਸ ਤਰ੍ਹਾਂ ਕਹਿੰਦੇ ਹੁੰਦੇ ਨਾ ਸਿਆਣੇ, ਕਿ ਸੂਈ ਦੇ ਨੱਕੇ ਥਾਣੀ ਵੀ ਜਨਾਨੀ ਘਰ ਨਿਭਾਉਂਦੀ ਹੈ, ਤੇ ਘਰ ਤਾਂ ਵੀ ਵਸ ਜਾਂਦਾ ਆ। ਜੇ ਆਦਮੀ ਕਹੀ ਨਾ ਜਾੜੇ ਉਹ ਤਾਂ ਵੀ ਉੱਜੜ ਜਾਂਦਾ ਹੈ। ਸੋ ਇਸ ਕਰਕੇ ਸਿਆਣਪ ਬਹੁਤ ਹੈ। ਸਾਨੂੰ ਏਕਤਾ ਰੱਖਣਾ ਚਾਹੀਦਾ ਆ ਕਿ ਆਪਾਂ ਮਿਲ ਕੇ ਕੰਮ ਕਰੀਏ, ਕਿਤੇ ਵੀ, ਜਾਂ ਪੰਜਾਬ 'ਚ ਜਾਂ ਇੱਥੇ ਆ। ਪੰਜਾਬ ਦੀ ਜ਼ਿੰਦਗੀ ਕੁਛ ਹੋਰ ਸੀ, ਇੱਥੇ ਦੀ ਹੋਰ ਹੈ। ਜੇ ਇੱਥੇ ਆਪਾਂ ਘਰ ਦੇ ਵਿੱਚ ਜੇ ਇੱਕ ਬੰਦਾ, ਦੋ ਬੰਦੇ, ਜੇ ਹੁਣ ਸਾਡੇ ਨੌਵਾਂ ਲੜਕਾ ਆ, ਉਹ ਬਾਹਰ ਕੰਮ ਕਰ ਸਕਦੀ, ਜੇ ਮੈਂ ਘਰ ਹੈ, ਮੈਂ ਉਹਨਾਂ ਦੇ ਬੱਚੇ ਸਾਂਭੂਗੀ, ਘਰ ਦਾ ਵੀ ਸਾਰਾ ਕੰਮ ਕਰੂੰਗੀ ਆਉਂਦਿਆਂ ਨੂੰ, ਤੇ ਉਹ ਬਹੁਤ ਚੰਗੀ ਗੱਲ। ਜੇ ਮੈਂ ਐਵੇਂ ਅੜੀ ਕਰਾਂਗੀ, ਮੈਂ ਵੀ ਕੰਮ ਤੇ ਜਾਣਾ, ਤਾਂ ਫਿਰ ਬੱਚੇ ਕੌਣ ਘਰ 'ਚ ਸਾਂਭੂਗਾ? ਅਸੀਂ ਐਡੀ ਦੂਰੋਂ ਆਏ ਹਾਂ ਬੱਚਿਆਂ ਦੀ ਖਾਤਰ। ਜੇ ਅਸੀਂ ਉਹਨਾਂ ਦੇ ਘਰ ਬੱਚੇ, ਮੈਂ ਬਹੁਤ ਫੈਮਲੀਆਂ ਏਦਾਂ ਦੇਖੀਆਂ ਹਨ, ਤੇ ਉਹ ਕਹਿਣਗੇ ਨਹੀਂ ਅਸੀਂ ਵੀ ਕੰਮ ਤੇ ਜਾਣਾ ਹੈ, ਤੇ ਜੇ ਉਹ ਵੀ ਕਹਿਣਗੇ ਸਾਡੇ ਵਰਗੇ ਅਸੀਂ ਕੰਮ ਤੇ ਜਾਣਾ, ਤੇ ਬੱਚੇ ਕੌਣ ਸਾਂਭੂਗਾ, ਤੇ ਰੋਟੀ ਪਾਣੀ ਕੌਣ ਕਰੂਗਾ? ਮੈਂ ਤੇ ਇਹ ਕਹੂੰਗੀ ਵੀ ਠੀਕ ਹੈ, ਸਾਡੀਆਂ ਨੌਹਾਂ ਧੀਆਂ ਜਾਂਦੀਆਂ ਕੰਮ ਤੇ ਜਾਣ, ਜੇ ਅਸੀਂ ਉਹਨਾਂ ਦੇ ਬੱਚਿਆਂ ਨੂੰ ਸਾਂਭ ਸਕਦੇ ਹਾਂ ਨਾ, ਤੇ ਪਰ ਘਰ ਦੇ ਵਿੱਚ ਬਹੁਤ ਚੰਗੇ ਤਰੀਕੇ ਦੇ ਨਾਲ ਸਾਂਭੀਏ। ਨਾਲੇ ਤਾਂ ਅਸੀਂ ਆਪਣੀ ਉਹਨਾਂ ਨੂੰ ਬੋਲੀ ਸਿਖਾਵਾਂਗੇ ਪੰਜਾਬੀ, ਨਾਲੇ ਉਹਨਾਂ ਦੇ ਪਿਆਰ ਕਰਾਂਗੇ, ਉਹ ਸਾਡੇ ਨਾਲ ਪਿਆਰ ਕਰਨਗੇ। ਜਾਂ ਕਹਿਣਗੇ ਮੇਰੀ ਦਾਦੀ ਹੈ ਜਾਂ ਮੇਰੀ ਨਾਨੀ ਆ, ਆਪਾਂ ਨੂੰ ਪਿਆਰ ਦੇ ਅਸੀਂ ਭੁੱਖੇ ਹਾਂ, ਡਾਲਰਾਂ ਦੇ ਭੁੱਖੇ ਨਹੀਂਗੇ। ਜੇ ਅਸੀਂ ਇਸ ਪਿਆਰ ਨੂੰ ਜਿੱਤ ਗਏ ਨਾ, ਅਸੀਂ ਸਾਰਾ ਕੁਛ ਹੀ ਲੈ ਲਵਾਂਗੇ। ਵਾਹ, ਆਨੰਦ ਲਿਆ ਤਾਂ ਗੱਲ ਕਰਕੇ। ਦਵਿੰਦਰ ਕੌਰ ਭੱਟੀ ਜੀ, ਲਾਈਨ ਨੰਬਰ 3। ਦਵਿੰਦਰ ਕੌਰ ਭੱਟੀ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਤੁਹਾਡੇ ਨਾਲ ਅੱਜ ਪਹਿਲੇ ਜਿਹੜੀ ਗੱਲ ਕਰ ਰਹੀ ਸੁਣਦੀ ਨਹੀਂ ਸੀ ਮੈਂ। ਬਹੁਤ ਵਧੀਆ ਗੱਲਾਂ ਤੁਸੀਂ ਕਰਦੇ ਆ। ਮੈਂ ਤੁਹਾਨੂੰ ਦੱਸਣਾ ਸੀ ਕਿ ਜਿਵੇਂ ਇੱਥੇ ਕਹਿੰਦੇ ਹਸਬੈਂਡ ਵਾਈਫ ਦੋਨੇ ਕੰਮ ਕਰਦੇ ਨਾ, ਫੇਰ ਵੀ ਘਰਾਂ ਦੇ ਵਿੱਚ ਲੜਾਈਆਂ, ਬੱਚੇ ਇੱਥੇ ਖਰਾਬ ਹੋ ਜਾਂਦੇ ਆ, ਕਿਉਂਕਿ ਪੇਰੈਂਟਸ ਕੋਲ ਟਾਈਮ ਹੀ ਨਹੀਂ ਹੈਗਾ। ਇੱਕ ਹਸਬੈਂਡ ਉਹਦਾ ਤੇ ਵਾਈਫ ਚਲ ਜਾਂਦੀ ਆ, ਵਾਈਫ ਚਲ ਹਸਬੈਂਡ ਆਉਂਦਾ ਨਾ ਬੜਾ। ਪਰ ਵੇਲੋਂ ਇੰਡੀਆ ਦੇ ਵਿੱਚ ਵੀ, ਆਪਾਂ ਇੰਡੀਆ ਤੋਂ ਆਏ, ਸਾਨੂੰ 16 ਸਾਲ ਹੋ ਗਏ ਨੂੰ। ਮੇਰੇ ਹਸਬੈਂਡ ਪੁਲਿਸ 'ਚ ਸੀਗੇ, 24 ਘੰਟੇ ਜੋਬ ਸੀ ਇਹਨਾਂ ਦੀ। ਮੇਰੇ ਬੱਚੇ ਛੋਟੇ ਸੀ, ਮੈਂ ਇਹਨਾਂ ਨੂੰ ਛੱਡ ਕੇ ਆਉਣਾ, ਲੈ ਕੇ ਆਉਣਾ ਨਾ, ਘਰ ਦਾ ਕੰਮ ਵੀ ਕਰਨਾ, ਬੜੀ ਸ਼ੌਂਕੀਆ ਤੌਰ ਤੇ ਕਰਨਾ। ਕਈ ਵਾਰੀ ਮੇਰਾ ਦਿਲ ਕਰਨਾ ਮੈਂ ਕੰਮ ਕਰ ਲੈਣਾ ਨਾ। ਪਰ ਇੱਥੇ ਦਾ ਮੈਂ ਸਿਸਟਮ ਵੇਖਦੀ ਹਾਂ, ਇੱਥੇ ਬੱਚੇ ਜਿਹੜੇ ਆ, ਜਿਹੜੇ ਖਾਸ ਕਰ ਜਿਹੜੇ ਆਪਾਂ ਨੂੰ, ਮੈਂ ਵੀ ਸੀਨੀਅਰ ਆ, ਇਹਨਾਂ ਦੀ ਸੀਨੀਅਰ ਦੇ ਵਾਸਤੇ ਬਹੁਤ ਔਖਾ ਆ, ਕਿਉਂਕਿ ਨਿਆਣੇ ਜਿਹੜੇ ਆ ਅੱਜ ਕੱਲ੍ਹ ਬੱਚੇ ਦੇ ਕਰਦੇ ਆਪਣੀ ਮਰਜ਼ੀ। ਪਰ ਜਿਹੜੇ ਇੱਥੇ ਹਸਬੈਂਡ ਵਾਈਫ ਕੰਮ ਕਰਦੇ ਆ ਨਾ, ਮੈਂ ਅਜੇ ਇਹੀ ਅੰਦਾਜ਼ਾ ਲਾਉਣੀ ਕਿ ਇੰਡੀਆ ਵਿੱਚ ਸਰਦਾ ਸੀ, ਇੱਕ ਬੰਦਾ ਕੰਮ ਕਰਦਾ ਸੀ, ਸਾਰੀ ਫੈਮਿਲੀ ਪਲਦੀ ਸੀ। ਇੱਥੇ ਜਿੰਨੇ ਜਾਣੇ ਆਪਾਂ ਕੰਮ ਕਰਦੇ ਆ, ਉਨੀ ਘਰ ਦੇ ਵਿੱਚ ਜ਼ਿਆਦਾ। ਮੈਂ ਤੇ ਇਹ ਕਹਿੰਦੀ ਕਿ ਕਈਆਂ ਘਰਾਂ 'ਚ ਬਹੁਤ ਪ੍ਰੋਬਲਮ ਪੈਂਦੀ ਆ ਕੰਮਾਂ ਤੋਂ। ਵਾਈਫ ਕਹਿੰਦੀ ਮੈਂ ਕੰਮ ਕਰਦੀ ਹਾਂ, ਹਸਬੈਂਡ ਕਹਿੰਦਾ ਮੈਂ ਕਰਦਾ, ਇੱਕ ਦੂਜੇ ਨੂੰ ਤੂੰ ਮੈਂ ਇੱਥੇ ਜ਼ਿਆਦਾ ਆ। ਇੰਡੀਆ ਦੇ ਵਿੱਚ ਤੇ ਬਹੁਤ ਵਧੀਆ ਜੀ, ਕੋਈ ਕੰਮ ਨਹੀਂ ਸੀ ਕਰਦਾ, ਸਾਰੀਆਂ ਲੇਡੀਜ਼ ਘਰੇ ਰਹਿੰਦੀਆਂ ਸੀ। ਲੇਡੀਜ਼ ਘਰੋਂ ਬਾਹਰ ਬਹੁਤ ਘੱਟ ਜਾਂਦੀਆਂ, ਆਪਣੇ ਘਰ ਦਾ ਕੰਮ ਕਰਨਾ, ਘਰੇ ਬਿਜ਼ੀ ਰਹਿਣਾ, ਹਸਬੈਂਡ ਦੀ ਰਿਸਪੈਕਟ ਕਰਨੀ, ਆਇਆ ਨੂੰ ਸਾਰਾ ਕੁਛ ਹੈ ਨਾ, ਇਸ ਤਰ੍ਹਾਂ ਸੀਗਾ। ਹਾਂਜੀ, ਬਹੁਤ ਵਧੀਆ ਮੈਨੂੰ ਲੱਗਾ ਤੁਹਾਡਾ। ਮੈਂ ਵੀ ਚਾਹੁੰਦੀ ਸੀ ਤੁਹਾਡੇ ਨਾਲ ਗੱਲ ਕਰਨੀ ਸੀ। ਥੈਂਕ ਯੂ ਵੈਰੀ ਮਚ। ਥੈਂਕ ਯੂ ਜੀ, ਥੈਂਕ ਯੂ। ਓਕੇ ਜੀ, ਸਤਿ ਸ਼੍ਰੀ ਅਕਾਲ। ਜਿਹੜਾ ਅਸੀਂ ਕਹਿੰਦੇ ਆ ਨਾ, ਬੀਬੀਆਂ ਪਾਰਟੀਸਪੇਟ ਨਹੀਂ ਕਰਦੀਆਂ, ਸਾਡੇ ਵਿਸ਼ੇ ਉਹਨਾਂ ਦੇ ਨਾਲ ਦੇ ਹੁਣ ਫਿਰ ਪਾਰਟੀਸਪੇਟ ਕਰਦੀਆਂ ਨੇ। ਬਹੁਤ ਵਧੀਆ ਤਜਰਬਾ ਅੱਜ ਦਾ। ਹੋਰ ਵੀ ਵਿਸ਼ੇ ਲੈ ਕੇ ਆਇਆ ਕਰਾਂਗਾ। ਕਾਲਰ ਨੇ ਜਿਹੜੇ ਗੱਲਬਾਤ ਕਰਨੀ ਚਾਹੁੰਦੇ ਨੇ। ਅਮਰਜੀਤ ਔਜਲਾ ਜੀ। ਸਤਿ ਸ਼੍ਰੀ ਅਕਾਲ ਭਾਜੀ। ਜੀ ਸਤਿ ਸ਼੍ਰੀ ਅਕਾਲ ਔਜਲਾ ਸਾਹਿਬ। ਭਾਜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਦੇਖ, ਮੇਰੇ 3 ਬੱਚੇ ਆ ਜੀ। ਵੱਡੀ ਲਾਇਰ, ਵਾਹ, ਛੋਟੀ ਅਕਾਊਂਟੈਂਟ, ਛੋਟਾ ਕੰਪਿਊਟਰ ਇੰਜੀਨੀਅਰ। ਮੈਂ ਗੱਲ ਹੀ ਨਹੀਂ ਸਮਝ ਸਕਿਆ ਵੀ ਮੈਂ ਪੜ੍ਹਾ ਕਿੱਦਾਂ ਦਿੱਤੇ। ਮੈਨੂੰ ਇਹ ਨਹੀਂ ਸਮਝ ਆਈ। ਬਹੁਤ ਸਾਰੀਆਂ ਗੱਲਾਂ ਕਰਨ ਡਏ ਆ ਤੂੰ, ਜਿਵੇਂ ਮੈਂ ਪੜ੍ਹਾ ਕਿੱਦਾਂ ਦਿੱਤੇ। ਬਸ ਜੀ, ਰੱਬ ਫਿਰ ਮਦਦ ਕਰ ਦਿੰਦਾ। ਅਮਰਜੀਤ ਸੰਧੂ ਜੀ, ਲਾਈਨ ਨੰਬਰ 4। ਹਾਂਜੀ, ਸਰਦਾਰ ਹਰਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਇਸ ਤਰ੍ਹਾਂ ਵੇਖਦਾ, ਦੇਖੋ ਜਿਹੜੀ ਗੱਲ, ਜਿਹੜੀਆਂ ਭੈਣਾਂ, ਬੀਬੀਆਂ, ਬੱਚੀਆਂ ਜਿਹੜੀਆਂ ਆਉਂਦੀਆਂ ਇੰਡੀਆ ਤੋਂ, ਉਹਨਾਂ ਦੀ ਤੇ ਮੈਂ ਗੱਲ ਕਰਾਂਗਾ ਕੋਈ 1-2% ਛੱਡ ਕੇ, ਵੀ ਉਹ ਤੇ ਸੋਨੇ ਤੇ ਸੁਹਾਗਾ ਨੇ, ਸੋਨਾ ਹੀ ਮੈਂ ਕਹਾਂਗਾ, ਕਿਉਂਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਮੈਂ ਗੱਲ ਕਰਾਂਗਾ ਇੱਥੋਂ ਦੀਆਂ ਕੁਛ ਲੜਕੀਆਂ ਦੀ, ਕੁਛ ਪਰਸੈਂਟੇਜ। ਜਦੋਂ ਤੁਸੀਂ ਜਾਂ ਕੋਈ ਵੀ ਹੋਵੇ,
ਜਦੋਂ ਤੁਸੀਂ ਮਨ ਵਿੱਚ ਇਹ ਗੱਲ ਬਿਠਾ ਲੈਂਦੇ ਹੋ, ਦੇਖੋ ਭਾਵੇਂ ਆਦਮੀ ਆ ਭਾਵੇਂ ਲੇਡੀ ਆ, ਦੋਨੇ ਕੰਮ ਕਰਦੇ ਨੇ, ਜੇ ਤੁਸੀਂ ਇਹ ਮਨ 'ਚ ਬਿਠਾ ਲਓ ਨਾ ਕਿ ਇਹ ਤਾਂ ਬਰਾਬਰਤਾ, ਜਦੋਂ ਤੁਸੀਂ ਬਰਾਬਰਤਾ ਦੀ ਮਨ ਬਿਠਾ ਲਓਗੇ ਨਾ ਉਦੋਂ ਉੱਥੇ ਰੌਲਾ ਹੀ ਪਏਗਾ। ਜੇ ਤੁਹਾਨੂੰ ਵੇਖਦਾ ਕਿ ਤੁਹਾਡੀ ਵਾਈਫ ਥੋੜੀ ਠੀਕ ਨਹੀਂ, ਬਿਮਾਰ ਆ, ਜਾਂ ਦੇਖੋ ਜਿਹੜੀ ਲੇਡੀਜ਼ ਆ ਨਾ, ਮੈਂ ਲੇਡੀਜ਼ ਨੂੰ ਵੇਖਦਾ, ਉਹਦਾ ਦੇਖੋ ਉਹਦਾ ਕੁਦਰਤੀ ਰੱਬ ਵੱਲੋਂ ਇਹ ਗੱਲ ਹੈਗੀ ਆ, ਉਹਨੇ ਕਿਚਨ 'ਚ ਨੂੰ ਜਾਣਾ। ਬਿਲਕੁਲ ਜੀ, ਉਹ ਜਨਨੀ ਆ ਬਾਈ ਜੀ, ਉਹ ਜਨਨੀ ਆ। ਹੁਣ ਆਪਾਂ 60 50 ਸਾਲਾਂ ਦੇ, ਉਹਨੇ ਮਾਂ ਫੇਰ ਵੀ ਕਹਿੰਦੀ ਆ ਜਾ ਪੁੱਤ ਰੋਟੀ ਖਿਲਾਵਾਂ, ਨਾਲੇ ਆਪਣੇ ਗਾਂ ਜਵਾਕਾਂ ਦੇ ਜਵਾਕ ਹੋਣ ਲੱਗੇ। ਬਿਲਕੁਲ, ਦੇਖੋ ਉਹਨੇ ਆ ਕੇ ਫ੍ਰਿਜ ਵੀ ਖੋਲਣੀ ਆ, ਵੇਖਣਾ। ਤੇ ਜੇ ਆਪਾਂ ਇਹ ਗੱਲ ਕਹਿ ਦਈਏ ਕਿ ਆ ਕੇ ਲੇਡੀ ਜਿਹੜੀ ਆ ਕੇ ਕਹਿ ਦੇਵੇ ਵੀ ਮੈਂ ਤੇ ਆ ਕੇ ਸੋਫੇ ਤੇ ਬਹਿ ਗਈ ਤੇ ਭਾਈ ਤੂੰ ਵੇਖਾ ਉੱਥੇ, ਜਿੱਦ ਇਹ ਰੱਖ ਲੈ ਜਿੱਦ ਬਈ ਬਰਾਬਰਤਾ, ਉਹ ਘਰ ਨਹੀਂ ਚੱਲਦੇ। ਜਿੱਦ ਨਾਲ ਨਹੀਂ ਜੀ ਹੋ ਸਕਦਾ, ਜਿੱਦ ਨਾਲ ਕਦ ਨਹੀਂ ਚੱਲਦੇ। ਜਿਹੜਾ ਬੰਦਾ ਵਾ, ਜੇ ਇਹ ਚੱਲੇ ਕਿ ਬੰਦੇ ਨੇ ਸਾਰੇ ਕੰਮ ਬਾਹਰ ਦੇ, ਹੁਣ ਦੇਖੋ ਸਪੋਜ਼ ਕਰੋ ਮੈਂ ਹੀ ਆਪਣੇ ਤੇ ਗੱਲ ਲੈ ਲੈਣਾ, ਮੈਂ ਬਾਹਰੋਂ ਆਇਆ, ਘਾਹ ਦਾ ਫਿਕਰ ਮੈਨੂੰ ਹੋਣਾ ਚਾਹੀਦਾ, ਮੇਰੀ ਵਾਈਫ ਨੂੰ ਨਹੀਂ ਹੋਣਾ ਚਾਹੀਦਾ। ਬਿਲਕੁਲ ਠੀਕ ਹੈ, ਇਹ ਨਹੀਂ ਹੋਣਾ ਚਾਹੀਦਾ ਵੀ ਲਿਆ ਮੈਂ ਤੇ ਪੈਗ ਪਾਣਾ, ਮੈਂ ਤੇ ਕੰਮ ਤੋਂ ਆਇਆ ਥੱਕਿਆ ਤੇ ਘਾਹ ਤੂੰ ਕੱਟਣ ਲੱਗ ਜਾ। ਮੈਂ ਅੱਜ ਤੱਕ ਆਪਣੀ ਵਾਈਫ ਨੂੰ ਮਸ਼ੀਨ ਨਹੀਂ ਫੜਨ ਦਿੱਤੀ। ਮੈਂ ਮਹਿਸੂਸ ਕਰਦਾ ਇਹ ਕੰਮ ਉਹਦਾ ਨਹੀਂ, ਭਾਵੇਂ ਇੱਥੇ ਲੜਕੀਆਂ ਬਰਾਬਰ ਕਰਦੀਆਂ ਨੇ, ਕੱਟਦੀਆਂ ਵੀ ਨੇ, ਪਰ ਮੈਂ ਇਹ ਕਹਿਣਾ ਕਿ ਉਹਨੂੰ ਘਰ ਵਿੱਚ ਹੀ ਕੰਮ ਬਹੁਤ ਹੈਗਾ। ਬਹੁਤ ਵਧੀਆ ਗੱਲ ਕੀਤੀ ਬਾਈ ਜੀ ਸੰਧੂ ਸਾਹਿਬ। ਸਮਾਂ ਮੇਰੇ ਕੋਲ ਘੱਟ ਗਿਆ। ਬਿਲਕੁਲ, ਜਿਹੜੇ ਤੁਹਾਡੇ ਕਰਨ ਵਾਲੇ ਨੇ, ਕਈ ਕਹਿੰਦੇ ਨਾ ਮਰਦਾਨਗੀ ਘਟ ਜਾਂਦੀ ਹੈ ਜੇ ਵੈਕਿਊਮ ਕਰ ਲਓ। ਮਰਦਾਨਗੀ ਵੈਕਿਊਮ ਕਰਨ ਨਹੀਂ ਘਟਦੀ, ਮਰਦਾਨਗੀ ਦਿਮਾਗ ਦੇ ਖੋਖਣੇ ਪਲ ਨਾਲ ਘਟਦੀ ਹੈ, ਤੇ ਰਹਿੰਦੇ ਪੱਲੇ ਕੱਖ ਨਹੀਂ ਹੁੰਦਾ। ਉਈਓ ਬਸ ਫੂੰ ਕਰੀ ਜਾਣਾ, ਪਤਾ ਹੁੰਦਾ ਮੇਰੇ ਪੱਲੇ ਕੱਖ ਨਹੀਂ, ਖਿੱਲਰ ਜਾਂਦਾ ਸਾਰਾ ਕੁਛ। ਸੋ ਬਰਾਬਰ ਦੀ ਧਿਰਾ ਇਹ ਵਿਸ਼ਾ ਹੋਰ ਖੋਲ੍ਹਣ ਵਾਲਾ। ਇੱਕ ਜਿਹੜੀ ਮੈਂ ਘਰੇਲੂ ਹਿੰਸਾ ਦੀ ਗੱਲ ਕਰਨੀ ਇੱਕ ਵਾਰ ਸ਼ੁਰੂ ਕੀਤੀ ਸੀ, ਉਹ ਵੀਰਵਾਰ ਫਿਰ ਵਿਸ਼ਾ ਸ਼ੁਰੂ ਕਰਾਂਗੇ। ਲਓ ਜੀ, ਕੱਲ੍ਹ ਨੂੰ ਫੇਰ ਮੁੜਦੇ ਹਾਂ। ਰੱਬ ਰਾਖਾ, ਚੜ੍ਹਦੀ ਕਲਾ।